ਆਏ, ਚੰਦਰ ਬਿੰਬ ਮੰਗਲਨ ਸੁਹਾਏ। ਸਰਸ ਬਾਨ ਓ ਆਹੇ ਬਿਨੋਦਾ, ਗਾਵਹਿ ਸਰਸ ਬਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੇ ਸਵਾਰੀ, ਪੁਨ ਆਈ ਦੀਪਕ ਕੀ ਬਾਰੀ। ਕਸ਼ੇਲੀ ਪਟ ਮੰਜਰੀ, ਟੋਡੀ ਕਹੀ ਆਲਾਪ। ਕਾਮੋਦੀ ਓ ਗੂਜਰੀ, ਸੰਗ ਦੀਪਕ ਕੇ ਥਾਪ। ਕਾ ਲੰਕਾ ਕੁੰਤਲ ਓ ਰਾਮਾ, ਕਮਲ ਕੁਸਮ ਚੰਪਕ ਕੇ ਨਾਮਾ। ਗੌਰਾ ਓ ਕਾਨਰਾ ਕਲਿਆਣਾ, ਅਸ਼ਟ ਪੁੱਤਰ ਦੀਪਕ ਕੇ ਜਾਨਾ। ਸਾਬ ਮਿਲ ਸ੍ਰੀ ਰਾਗਵੈ ਗਾਵਹਿ, ਪਾਂਚੋ ਸੰਗ ਬਰੰਗਨ ਲਾਵਹਿ। ਬੈਰਾਰੀ ਕਰਨਾਟੀ, ਧਰੀ ਗਵਰੀ, ਗਾਵਹਿ ਆਸਾਵਰੀ। ਤੇਹ ਪਾਸ਼ੈ ਸਿੰਧਵੀ ਆਲਾਪੀ, ਸ੍ਰੀ ਰਾਗ ਸਿਉ ਪਾਂਚੋ ਥਾਪੀ। ਸਾਲੂ ਸਾਰਗ ਸਾਗਰਾ, ਔਰ ਗੋਂਡ ਗੰਭੀਰ। ਅਸ਼ਟ ਪੁੱਤਰ ਸ੍ਰੀ ਰਾਗ ਕੇ, ਗੋਂਡ ਕੁੰਭ ਹਮੀਰ। ਖਸਟਮ ਮੇਘ ਰਾਗ ਵੈ ਗਾਵਹਿ, ਪਾਂਚੋ ਸੰਗ ਬਰੰਗਨ ਲਾਵਹਿ। ਸੋਰਠ ਗੋਂਡ ਮਲਾਰੀ ਧੁਨੀ, ਪੁਨ ਗਾਵਹਿ ਆਸਾ ਗੁਣ ਗੁਨੀ। ਊਚੈ ਸੁਰ ਸੂਹੋ ਪੁਨ ਕੀਨੀ, ਮੇਘ ਰਾਗ ਸਿਉ ਪਾਂਚੋ ਚੀਨੀ। ਬੈਰਾ ਧਾਰ ਗਜ ਧਾਰ ਕੇਦਾਰਾ, ਜਾਬਲੀ ਧਾਰ ਨਟ ਓ ਜਲ ਧਾਰਾ। ਪੁਨ ਗਾਵਹਿ ਸ਼ੰਕਰ ਓ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਖਸਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੇ ਪੁੱਤਰ ਰਾਗਨ ਕੇ, 18 10 20। ਖਸਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ, 18 10 20। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ। ਅਕਾਲ ਮੂਰਤ ਅਜੂਨੀ ਸੈਭੰ, ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ। ਚੁਪੈ ਚੁਪ ਨ ਹੋਵਈ, ਜੇ ਲਾਏ ਰਹਾ ਲਿਵਤਾਰ। ਭੁਖਿਆ ਭੁਖ ਨ ਉਤਰੀ, ਜੇ ਬੰਨਾ ਪੁਰੀਆ ਭਾਰ। ਸਹਿਸ ਸਿਆਣਪਾ ਲੱਖ ਹੋਏ, ਤਾਂ ਇੱਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀਅ, ਹੁਕਮ ਮਿਲੇ ਵਡਿਆਈ। ਹੁਕਮੀ ਉਤਮ ਨੀਚ, ਹੁਕਮ ਲੇਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੇ ਜੇ ਬੁੱਝੈ, ਤਾਂ ਹਉਮੈ ਕਹੇ ਨਾ ਕੋਇ। ਗਾਵੈ ਕੋ ਤਾਣ, ਹੋਵੈ ਕਿਸੈ ਤਾਣ। ਗਾਵੈ ਕੋ ਦਾਤ, ਜਾਣੈ ਨੀਸਾਨ। ਗਾਵੈ ਕੋ ਗੁਣ ਵਡਿਆਈਆਂ ਚਾਰ। ਗਾਵੈ ਕੋ ਵਿਦਿਆ ਵਿਖਮ ਵੀਚਾਰ। ਗਾਵੈ ਕੋ ਸਾਜ ਕਰੇ ਤਨ ਖੇਹ। ਗਾਵੈ ਕੋ ਜੀਅ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ। ਗਾਵੈ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨ ਆਵੈ ਟੋਟ, ਕਾਥ ਕਾਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਵੇ ਪਰਵਾਹੋ।
ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਆਖੇ ਮੰਗਹਿ ਦੇਹ ਦੇਹ, ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰੱਖੀਐ, ਜਿਤ ਦਿਸੈ ਦਰਬਾਰ। ਮਹੌ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਕਰਮੀ ਆਵੇ ਕੱਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ, ਭਾਉ ਦੁਖ ਪਰ ਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ, ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾਂ, ਨਾਹੀ ਕਹਿਣਾ ਕਥਨ ਨਾ ਜਾਈ। ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ। ਸੋ ਮੈਂ ਵਿਸਰ ਨਾ ਜਾਈ। ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ। ਸੋ ਮੈਂ ਵਿਸਰ ਨਾ ਜਾਈ। ਸ਼ਲੋਕ। ਪਾਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ, ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ, ਸਹਿਜ ਸਿਧ ਪਾਵਨ ਵਜੀਆਂ ਵਾਧਾਈਆਂ। ਰਾਗ ਪਰਵਾਰ ਭਰੀਆਂ, ਸਤਿ ਗਾਵਣ ਆਈਆਂ। ਸਬਦੋ ਹਰੀ ਕੇਰਾ, ਮਨ ਜਿਨ ਵਸਾਇਆ। ਕਹੇ ਨਾਮ ਆਨੰਦ ਹੋਆ, ਸਤ ਮੈਂ ਪਾਇਆ। ਏ ਮਨ ਮੇਰਿਆ ਸਦਾ ਹਾਲੇ। ਹਰ ਹਰ ਮਨ ਮੇਰੇ, ਸਤ ਸੰਸਾਰਾ। ਅੰਗੀਕਾਰ ਕਰੇ ਤੇਰਾ ਪਿਆਰ, ਸਤ ਵਿਸ਼ਵਾਸ। ਸਭਨਾ ਗੱਲਾਂ ਸਮਰੱਥ, ਸੁਆਮੀ ਸੋ ਜੋ ਮਨ ਵਿਸਾਰੇ। ਕਹੇ ਨਾਨਕ ਮਨ ਮੇਰੇ, ਸਦਾ ਹਾਲੇ। ਸਾਚੇ ਸਾਹਿਬ ਗਿਆਨ ਘਰ ਤੇਰੇ, ਘਰ ਤਾਂ ਤੇਰਾ ਸਭ ਦੇਸ਼ ਹੈ। ਜਿਸ ਜੇ ਸੋ ਪਾਵੈ, ਸਦਾ ਸਿਰ ਸਿਰ ਸਦਾ ਤੇਰੀ। ਨਾਮ ਨਾਮ ਵਸਾਵੈ, ਨਾਮ ਕੈ ਮਨ ਵਸਿਆ। ਵਾਜੇ ਸਭ ਕਲੀਰੇ, ਕਹੇ ਨਾਨਕ ਸੱਚੇ ਸਾਹਿਬ ਗਿਆਨ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰ, ਸਾਚਾ ਨਾਮ ਆਧਾਰ ਮੇਰਾ। ਤੁਖਾਂ ਸਭ ਗਵਾਈਆਂ, ਕਰ ਸਾਧ ਸੁਖ ਮਨ ਆਏ ਵਸਿਆ। ਇੱਛਾ ਸਭ ਜਾਈਆਂ, ਸਦਾ ਕੁਰਬਾਨ ਕੀਤਾ। ਵਿਕੋ ਜਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸਭ ਧਰੋ ਪਿਆਰ। ਸਾਚਾ ਨਾਮ ਮੇਰਾ ਆਧਾਰ,
ਵਾਜੇ ਪੰਜ ਸਬਦ ਤਿਤ ਘਰ ਸੁਭਾਗੈ ਘਰ ਸੁਭਾਗੈ ਸਭ ਰਾਜੇ ਘਰ ਹਾਰੀਆ ਪੰਜ ਦੂਤ ਤੁਧ ਵਾਸਤੇ ਕਾਲ ਕੰਠਕ ਮਾਰਿਆ ਤੁਰ ਕਰਮ ਪਾਇਆ ਤੁਰ ਜਿਨ ਸੇ ਨਾਮ ਕਹਿ ਲਾਗੇ ਕਹਿ ਨਾਮ ਕਹਿ ਸੁਆ ਇਤ ਕਰ ਹਰਿ ਵਾਜੇ ਅਨੰਦ ਸੁਖ ਵਡਭਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਸੁਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸਚੀ ਬਾਣੀ ਸੰਤ ਸਾਜਨ ਪੈ ਸਰਸੇ ਪੂਰੇ ਗੁਰ ਤੇ ਜਾਣੀ ਸੁਣ ਤੇ ਪੁਨੀਤ ਕਹਿਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ ਬਿਨ ਨਾਮ ਗੁਰ ਚਰਨ ਲਾਗੇ ਵਾਜੇ ਅਨੰਦ ਪੂਰੇ ਸੁਣ ਤੇ ਪੁਨੀਤ ਕਹਿਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ ਤੇਰੀ ਤੁਮਰੀ ਕਿਰਪਾ ਮਹਿ ਸੁਖ ਕਨੇਰੇ ਕੋਈ ਨ ਜਾਣੈ ਤੁਮਰਾ ਅੰਤ ਉੱਚੇ ਤੇ ਉੱਚਾ ਭਗਵੰਤ ਸਗਲ ਸਮਗਰੀ ਤੁਮਰੇ ਸੂਤਰ ਤਾਰੀ ਤੁਮ ਤੇ ਹੋਏ ਸੋ ਆਗਿਆਕਾਰੀ ਤੁਮਰੀ ਗਤ ਮਿਤ ਤੁਮ ਹੀ ਜਾਣੀ ਨਾਨਕ ਦਾਸ ਸਦਾ ਗੁਰਬਾਣੀ ਤੁਝੇ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ ਕੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੁਇ ਕਰ ਜੋੜ ਕਰੋ ਅਰਦਾਸ ਤੁਧ ਭਾਵੈ ਤਾਣੈ ਰਾਸ। ਅਰਦਾਸ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੇਂ ਪ੍ਰਥਮ ਭਗਵਤੀ ਸ੍ਰੀ ਕੈ ਗੁਰੂ ਨਾਨਕ ਲਈ ਧਿਆਇ ਫਿਰ ਅੰਗਦ ਗੁਰ ਤੇ ਅਰਦਾਸ ਦਸਨ ਸਹਾਇ ਅਰਜਨ ਹਰਗੋਬਿੰਦ ਸਿਮਰਨ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਗਿਆ ਜਿਸ ਪਿਠੇ ਸਭ ਦੁਖ ਜਾਏ ਤੇਗ ਬਹਾਦਰ ਸਿਮਰਿਆ ਕਰਨਾ ਲਿਦਾਵੈ ਧਾਈ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜ ਪਿਆਰੇ ਚਾਰ ਸਾਹਿਬਜ਼ਾਦੇ ਚਾਲੀ ਮੁਕਤੇ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਗ ਚਲਾਈ ਤੇਗ ਵਾਈ ਦੇਖ ਕੇ ਅੰਡਿਠ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੀ ਸੀਸ ਦਿੱਤੇ ਬਾਬਾ ਕਟਾਏ ਖੋਪੜੀਆਂ ਲਾਈਆਂ ਚਰਖੜੀਆਂ ਤੋਂ ਚੜੇ ਤਾਰਾਇਆਂ ਨਾਲ ਕਰਾਏ ਗੁਰਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮੀ ਹਾਰੇ ਸਿੱਖੀ ਕਿਸਾ ਸਾਸਾਂ ਨਾਲ ਲਗਾਈ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਚਿਤ ਪਾਵਨ ਕਾ ਸਰਕਾ ਸਰਬ ਸੁਖ ਹੋਈ ਨਾਮ ਖਾਲਸਾ ਜੀ ਸਾਹਿਬ ਤਾਂ ਰਚਿਆ ਰਿਆਇਤ ਦੇਤੀ ਫਤਿਹ ਬਿਰਦ ਕੀ ਹੈ ਪੰਥ ਜੀ ਸ੍ਰੀ ਸਾਹਿਬ ਜੀ ਸਾਹਿਬ ਖਾਲਸਾ ਜੀ ਦੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾ ਕੇਸ ਦਾ ਰਹਿਤ ਦਾ ਵਿਵੇਕ ਦਾ ਵਿਸਾਉ ਦਾ ਭਰੋਸਾ ਦਾ ਦਾਨਾ ਸਿਰਦਾਮ ਨਾਮ ਦਾ ਸ੍ਰੀ ਅੰਮ੍ਰਿਤਸਰ ਜੀ ਦਰਸ਼ਨ ਇਸ਼ਨਾਨ ਚੌਕੀਆਂ ਚੱਲੇ ਗੁੰਗੇ ਜੁਗੋ ਜੋਗ ਵਟਾਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਾਨੀਵਾ ਮਤ ਉੱਚੀ ਮਤ ਪੱਕਾ ਕਾ ਵਾਹਿਗੁਰੂ ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਾਈ ਦਾਤਾ ਜੀ ਸ੍ਰੀ ਨਨਕਾਣਾ ਸਾਹਿਬ ਇਹ ਗੁਰਦੁਆਰੇ ਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋਲੀ ਹੈ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਡਿਊਟੀਆਂ ਦੀ ਓਟ ਲਿਆਸਰਿਆਂ ਦੇ ਆਸਰਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਪਵਿੱਤਰ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ ਕਿ ਉਦਮ ਮਤ ਪ੍ਰਭ ਅੰਤਰਜਾਮੀ ਜਿਉ ਪ੍ਰੇਰਿ ਤਿਉ ਕਰਨਾ ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੁਹਿਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਜੀ ਮਹਾਂਵਾਕਾ ਸਾਹਿਬ ਪਾਤਸ਼ਾਹ ਜੀ ਆਪ ਜੀ ਵੱਲੋਂ ਸਜਾਏ ਖਾਲਸਾ ਸਾਧਨਾ ਦੇ ਸ਼ੁਰੂ ਮਨਾਉਂਦੇ ਆਪ ਜੀ ਦੇ ਹਰਦੂ ਪਰਸੋਂ ਰੋਲ ਤੋਂ ਤੁਰਕੀ ਬਾਣੀ ਆਈ ਤੇ ਸੰਗੀਤ ਚਿੰਤ ਬੇਟਾ ਜੀ ਦੇ ਸ੍ਰੀ ਅਖੰਡ ਸਾਹਿਬ ਪ੍ਰਾਰੰਭ ਹੋਏ ਸਨ ਆਪ ਜੀ ਦੀ ਅਪਾਰ ਬਖਸ਼ਿਸ਼ ਮਹਿਰਾਂ ਸਰਕਾ ਬਾਣੀ ਆਪ ਤੋਂ ਮਾਤੋ ਸੰਪੂਰਨ ਭੋਗ ਪਏ ਹਨ ਜੀ ਆਪ ਜੀ ਦਾ ਕੋਟਾਂ ਕੋ ਸ਼ੁਕਰ ਹੈ ਕੋਟਾਂ ਕੋ ਸ਼ੁਕਰ ਹੈ ਕੋਟਾਂ ਕੋ ਸ਼ੁਕਰ ਹੈ ਜੀ ਬਾਣੀ ਪੜ੍ਹਦੇ ਹਾਂ ਪਾਠੀ ਸਿੰਘਾਂ ਤੋਂ ਸੇਵਕਾਂ ਤੋਂ ਸੇਵਾ ਕਰਦਿਆਂ ਬਾਣੀ ਸਰਵ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ ਜੀ ਅੱਗੇ ਸਮਾਤ ਬਖਸ਼ੀ ਪੜ੍ਹੀ ਸੁਣੀ ਬਾਣੀ ਦਾ ਭਾਵ ਸਦਾ ਸੰਗਤ ਦੇ ਹਿਰਦਿਆਂ ਤੋਂ ਸੋਣਾ ਜੀ ਸਦਾ ਸੰਗਤ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਦਾ ਪ੍ਰਵਾਨ ਕਰਨੀਆਂ ਕਦਮ ਕਦਮ ਲਿਖੇ ਲਾਉਣਾ ਆਪਣੇ ਦਮ ਗਰਮ ਸਿੱਖੀ ਸਿਰ ਭਰੋਸਾ ਨਾਮ ਦਾ ਬਖਸ਼ਣਾ ਜੀ ਪਵਿੱਤਰ ਨਾਮ ਬਾਣੀ ਦਾ ਓਟਾ ਸਭ ਬਖਸ਼ੇ ਘਰ ਸੁਖ ਸ਼ਾਂਤੀ ਤੰਦਰੁਸਤੀ ਖੁਸ਼ਹਾਲੀ ਚੜ੍ਹਦੀ ਕਲਾ ਬਖਸ਼ਣੀ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ ਸ਼ੁਭ ਕਾਰਜ ਰਾਸ ਕਰਨੀ ਜੀ ਪਾਤਸ਼ਾਹ ਜੀ ਜਿਹਨਾਂ ਮਨ ਭਾਵਨਾਵਾਂ ਲੈ ਕਰਕੇ ਸਦਾ ਸਿੱਖ ਸੰਗਤਾਂ ਨੇ ਪਰਸੋਂ ਰੋਜ਼ ਤੋਂ ਤੁਰਕੀ ਬਾਣੀ ਆਈ ਤੇ ਸੰਗਤ ਚਿਤ ਬੇਟਾ ਜੀ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਦੇ ਸੰਗਤ ਆਪ ਜੀ ਦੇ ਪਾਵਨ ਚਰਨ ਪਰਸੇ ਮਨ ਕਰਕੇ ਆਪ ਜੀ ਦੇ ਦਰ ਕਰਦੀਆਂ ਸੇਵਾਵਾਂ ਹੋ ਰਹੀਆਂ ਸੋ ਮਨ ਭਾਵਨਾਵਾਂ ਅੰਮ੍ਰਿਤ ਨਾਮ ਪਵਿੱਤਰ ਬਾਣੀ ਦੇ ਉਪਾਸੇ ਸਦਕਾ ਸਾਧ ਸੰਗਤ ਜੀ ਦੀ ਸੇਵਾ ਦੇ ਉਪਾਸੇ ਸਦਕਾ ਸੰਪੂਰਨ ਕਰਨੀਆਂ ਸਭ ਨੂੰ ਆਪਣੇ ਦਰ ਕਰ ਤੋਂ ਚੜ੍ਹਦੀ ਕਲਾ ਦੀਆਂ ਦਾਤਾਂ ਚੜ੍ਹਦੀ ਕਲਾ ਦੀਆਂ ਅਸੀਸਾਂ ਬਖਸ਼ਿਸ਼ ਕਰਨੀਆਂ ਜੀ ਘਰ ਪਰਿਵਾਰ ਸੁਖ ਵਰਤਾਵਾ ਕਿਰਤ ਕਮਾਈਆਂ ਚੁਗਲਤਾਂ ਪਾਉਣੀਆਂ ਬੱਚਿਆਂ ਦੇ ਸਿਰਾਂ ਤੇ ਪੈਰ ਹੱਥ ਰੱਖਣਾ ਲੰਮੀ ਆ ਜਾ ਗੁਰੂ ਸਿੱਖੀ ਜੀਵਨ ਮਾਤਾ ਪਿਤਾ ਦੇ ਆਗਿਆਕਾਰ ਸਿੱਖ ਕੌਮ ਦੇ ਸੇਵਾਦਾਰ ਹੋਣ ਦੀਆਂ ਅਸੀਸਾਂ ਬਖਸ਼ਣੀਆਂ ਵਿਦਿਆ ਦੀਆਂ ਦਾਤਾਂ ਜੀਵਨ ਚ ਅੰਗ ਸੰਗ ਸਹਾਈ ਹੋਣਾ ਬਾਤ ਕਾਟ ਰੱਖਿਆ ਕਰਨੀ ਦੇਸ਼ ਪ੍ਰਦੇਸ਼ ਸਹਾਇਤਾ ਕਰਨੀ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਦੇਵ ਹੈ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ ਵਿਣ ਬੋਲਿਆ ਸਭ ਕਿਛ ਜਾਣਦਾ ਕਿਸ ਆਗਿਆ ਕੀਚੈ ਅਰਦਾਸ ਦੇ ਮਹਾਂਵਾਕਾਂ ਅਨੁਸਾਰ ਸਭ ਨੂੰ ਨਾਮ ਸੇਵਾ ਸਿਮਰਨ ਬੰਦਗੀ ਨਾਲ ਜੋੜ ਕਰਕੇ ਆਪਣੇ ਦਰ ਘਰ ਤੋਂ ਖੁਸ਼ੀਆਂ ਖੇੜੇ ਆਨੰਦ ਪ੍ਰਸੰਨਤਾ ਦੀਆਂ ਦਾਤਾਂ ਨਾਲ ਨਿਵਾਜ ਕੇ ਆਪਣੇ ਚਰਨਾਂ ਨਾਲ ਜੋੜ ਕਰਕੇ ਰੱਖਣਾ ਜੀ। ਇਹਨਾਂ ਹੀ ਖੁਸ਼ੀਆਂ ਵਿੱਚ ਆਪ ਜੀ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਸਭ ਸੰਗਤ ਵੱਲੋਂ ਆਪ ਜੀ ਨੂੰ ਸੁੰਦਰ ਬਾਲਾ ਸਾਹਿਬ ਅਰਪਣ ਕੀਤੇ ਗਏ ਹਨ ਜੀ। ਆਪ ਜੀ ਨੇ ਅੰਗੀਕਾਰ ਕਰਨ ਸੇਵਕਾਂ ਦੀ ਇੱਜ਼ਤ ਪਾਤ ਰੱਖਣੀ ਲੋਕ ਪਰ ਲੋਕ ਪੜ੍ਹਦੇ ਕਰਨੀ ਪਾਤਸ਼ਾਹ ਜੀ ਬੱਚਾ ਵਿਖੜਾ ਪ੍ਰਸ਼ਾਦੀ ਦੇ ਸਰ ਕੇ ਆਪ ਜੀ ਦੇ ਹਰਮਨ ਹਾਜ਼ਰ ਹੈ।
ਆਪ ਜੀ ਦੀ ਸਾਰੀ ਜਵਾਜੀ ਸਾਧ ਸੰਗਤ ਜੀ ਦੀ ਸੇਵਾ ਲਈ ਲੰਗਰ ਪ੍ਰਸ਼ਾਦ ਤਿਆਰ ਕਰਕੇ ਹਾਜ਼ਰ ਹੈ। ਆਪ ਜੀ ਭੋਗ ਲਾਓ ਆਪ ਜੀ ਕਾ ਸੀ ਪ੍ਰਸ਼ਾਦ ਸਾਧ ਸੰਗਤ ਚ ਵਰਤੇ ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੇ ਦੀ ਕਿਰਪਾ ਕਰੋ। ਸਰਬੱਤ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਸਰਬੱਤ ਨੂੰ ਆਪਣੇ ਚਰਨਾਂ ਨਾਲ ਜੋੜੋ। ਸਰਬੱਤ ਦੇ ਕਾਰਜ ਰਾਸ ਕਰੋ ਜੀ। ਆਪਣੀ ਪਾਵਨ ਪਵਿੱਤਰ ਆਸੀਸ ਸ੍ਰੀ ਮੁਖਵਾਕ ਬਖਸ਼ ਕੇ ਸਰਬੱਤ ਸੰਗਤਾਂ ਨੂੰ ਨਦਰੋ ਨਦਰ ਨਿਹਾਲ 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 ਕਰੋ ਜੀ। ਸਹੀ ਪਿਆਰੇ ਮਿਲ ਲੋ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਪਹਿਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਤਿ ਸ੍ਰੀ ਅਕਾਲ ਕੋ ਮੈਂ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ ਜੋ ਪ੍ਰਭ ਕੋ ਮਿਲ ਬੋਚੈ ਖੋਜ ਸ਼ਬਦ ਮੈਂ ਲੈ ਰਾਜ ਕਰੇਗਾ ਖਾਲਸਾ ਆਕੀ ਰਹਿ ਨ ਖੁਆਰ ਹੋਏ ਸਭ ਮਿਲਣਗੇ ਬਚੇ ਸੰਜੋਏ। ਵਾਹਿਗੁਰੂ ਨਾਮ ਰਾਗੈ ਚੜੇ ਸੁਤਰੇ ਮਾਰ ਜੋ ਸ਼ਬਦ ਲਾਗੈ ਸੇਵ ਦੇ ਗੁਰ ਪਾਰ ਪਾਰਨਾਰ ਖੜਾ ਲਾਗੇ ਹੱਥ ਹੈ ਕਲਗੀ ਸੋਏ ਸੋ ਅਮਰੀ ਰਚਿਆ ਕਰੇ ਗੁਰੂ ਕਲਗੀ ਧਰ ਜਗਦੀਸ਼। ਸੋ ਅਮਰੀ ਰਚਿਆ ਕਰੇ ਗੁਰੂ ਕਲਗੀ ਧਰ ਜਗਦੀਸ਼। ਬੋਲੇ ਸੋਨਿਹਾਲ ਬੋਲੇ ਸੋਨਿਹਾਲ ਜੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਵੈ ਪ੍ਰਗਟਿਓ ਮਰਦ ਅਗਮੜਾ ਵਰਿਆ ਅਕੀਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰਬਾਣੀ ਤਿਨਾ ਗੁਰ ਸਿਖਾ ਭਾਉ ਭਗਤ ਗੁਰ ਪੁਰਬ ਕਰਨ ਦੇ ਗੁਰ ਸੇਵਾ ਫਲ ਸੁਫਲ ਫਲਨ ਦੇ। ਕੋਈ ਪੁੱਤ ਸਿੱਖ ਸੇਵਾ ਕਰੇ ਸਤਿਗੁਰੂ ਕੀ ਤਿਸ ਕਾਰਜ ਸਭ ਸਵਾਰੇ। ਜੋ ਇਛੈ ਸੋ ਫਲ ਪਾਏ ਸੀ ਪੁੱਤ ਧਨ ਲਖਮੀ ਖੜ ਮੇਲੇ ਹਰ ਨਿਸਤਾਰੇ। ਸੁਕਉ ਤਲ ਗੁਰ ਸੇਵੀਐ ਐ ਇਸ ਸਹਿਜ ਸੁਭਾਅ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ।
ਸ਼ਬਦ ਰਤੇ ਵਡ ਹੰਸ ਹੈ, ਸਚ ਨਾਮ ਔਰ ਧਾਰ। ਸਚ ਸੰਗ੍ਰਹਿ ਸਾਧ ਸਚ ਰਹੈ, ਸਚੈ ਨਾਮ ਪਿਆਰ। ਸ਼ਬਦ ਰਤੇ ਵਡ ਹੰਸ ਹੈ, ਸਚ ਨਾਮ ਔਰ ਧਾਰ। ਸਚ ਸੰਗ੍ਰਹਿ ਸਾਧ ਸਚ ਰਹੈ, ਸਚੈ ਨਾਮ ਪਿਆਰ। ਸਦਾ ਨਿਰਮਲ ਮੈਲ ਨ ਲੱਗਈ, ਨਦਰ ਕੀਤੀ ਕਰਤਾਰ। ਨਾਨਕ ਹਉ ਤਿਨ ਕੈ ਬਲਿਹਾਰਣੈ, ਜੋ ਅਨ ਦਿਨ ਜਪੈ ਮੁਰਾਰ। ਮਹੱਲਾ ਤੀਜਾ। ਮੈਂ ਜਾਣਿਆ ਵਡ ਹੰਸ ਹੈ, ਤਾ ਮੈਂ ਕੀਆ ਸੰਗ। ਜੇ ਜਾਣਾ ਬਗ ਬਪੜਾ, ਤਾ ਜਨਮ ਨਾ ਦੇਦੀ ਅੰਗ। ਮਹੱਲਾ ਤੀਜਾ। ਹੰਸਾ ਵੇਖ ਤਰੰਦਿਆ, ਬਗਾ ਪਿਆਇਆ ਚਾਚਾ। ਡੁੱਬ ਮੋਏ ਬਗ ਬਪੜੇ, ਸਿਰ ਤਲ ਉੱਪਰ ਪਾਉੜੀ। ਤੂੰ ਆਪੇ ਆਪ ਹੈ, ਆਪ ਕਾਰਣ ਕੀਆ। ਤੂੰ ਆਪੇ ਆਪ ਨਿਰੰਕਾਰ ਹੈ, ਕੋ ਅਵਰ ਨਾ ਵੀਆ। ਤੂੰ ਕਰਣ ਕਾਰਣ ਸਮਰੱਥ ਹੈ, ਤੂੰ ਕਰੈ ਸੋ ਥੀਆ। ਤੂੰ ਅਣ ਮੰਗਿਆ ਦਾਨ ਦੇਵਣਾ, ਸਭਨਾ ਜੀਆ। ਸਭ ਆਖੋ ਸਤਿਗੁਰ ਵਾਹੁ, ਜਿਨ ਦਾਨ ਹਰ ਨਾਮ ਮੁਖ ਦੀਆ। ਤੂੰ ਅਣ ਮੰਗਿਆ ਦਾਨ ਦੇਵਣਾ, ਸਭਨਾ ਜੀਆ। ਸਭ ਆਖੋ ਸਤਿਗੁਰ ਵਾਹੁ, ਜਿਨ ਦਾਨ ਹਰ ਨਾਮ ਮੁਖ ਦੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਬਾਗ ਵਿਰਾਮਤ ਹੋ ਰਹੀ ਹੈ। ਖਾਲਸਾ ਸਾਧਨਾ ਪਰਮ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ
ਉਪਕਾਰਾਂ ਨੂੰ ਯਾਦ ਕਰ ਪਰਸੋਂ ਰੋਜ਼ ਕੀ ਬਾਣੀਆਂ ਤਿੰਨ ਸਗਲੀ ਚਿੰਤ ਮਿਟਾਈ ਜਿੰਦ ਸ੍ਰੀ ਅਖੰਡ ਪਾਠ ਸਾਹਿਬ ਸਭਾ ਸੰਗਤਾਂ ਵੱਲੋਂ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਪ੍ਰਾਰੰਭ ਹੋਏ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੋਈ ਹੈ। ਬਾਣੀ ਆਦਿ ਤੋਂ ਵੱਧ ਸੰਪੂਰਨ ਹੋ ਪਏ ਹਨ। ਗੁਰੂ ਚਰਨਾਂ ਵਿੱਚ ਅਰਦਾਸ ਹੋਈ ਹੈ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਪੱਲੇ ਅਮਰਦਾਸ ਤੇਰੀ ਤੋਏ ਬਾਣਾਵੇ ਸਤਿਨਾਮ ਸ੍ਰੀ ਸਤਿਗੁਰੂ ਅਮਰਦਾਸ ਸਾਹਿਬ ਮਹਾਰਾਜ ਤੀਸਰੀ ਪਾਤਸ਼ਾਹੀ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨ ਸਵਾਰਿਆ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਾਵਨ ਸ਼ੁਭ ਆਸੀਸ ਕੋਸ਼ਿਸ਼ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸ਼ਬਦ ਰਤੇ ਵਡਹੰਸ ਹੈ ਸਚ ਨਾਮ ਕਿ ਗੁਰੂ ਕੇ ਬਖਸ਼ੇ ਉਪਦੇਸ਼ ਕੇ ਉਪਦੇਸ਼ ਕੇ ਜਿਹੜਾ ਜੀਵਨ ਉਹ ਸਫਲਾ ਹੈ ਸਕਾਰਤਾ ਹੈ ਤੇ ਸੁਖਮਈ ਆਨੰਦਮਈ ਹੈ। ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਨ ਕਿ ਤੂੰ ਬਣ ਮੰਗਿਆ ਦਾਨ ਸਭ ਆਖੋ ਸਤਿਗੁਰੂ ਵਾਹਿਗੁਰੂ ਹਰ ਨਾਮ ਦਾਨ ਹਰ ਨਾਮ ਮੁਖ ਦੀ ਸਤਿਗੁਰਾਂ ਨੂੰ ਸਦਾ ਹੀ ਵਾਹੋ ਸਤਿਗੁਰੂ ਸਿਫਤ ਸਲਾਹ ਕਰਦੇ ਰਹੀਏ। ਤਾਂ ਹੀ ਜੋ ਸਤਿਗੁਰਾਂ ਸਾਡੇ ਉਪਕਾਰ ਹਨ ਉਹਨਾਂ ਨੂੰ ਅਸੀਂ ਆਪਣੇ ਜੀਵਨ ਵਿੱਚ ਅਪਣਾ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਦੇ ਪਾਤਰ ਬਣ ਸਕਾਂਗੇ। ਸੋ ਆਪ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਭ ਨੂੰ ਮੁਬਾਰਕਾਂ। ਜੋ ਵੀ ਸੰਗਤ ਪਰਸੋਂ ਰੋਜ਼ ਤੋਂ ਤਨ ਮਨ ਧਨ ਕਰਕੇ ਗੁਰੂ ਦਰਬਾਰ ਵਿੱਚ ਗੁਰੂ ਘਰ ਵਿੱਚ ਸੇਵਾਵਾਂ ਕਰ ਰਹੀ ਹੈ, ਸਤਿਗੁਰੂ ਸਭ ਦੀਆਂ ਸੇਵਾਵਾਂ ਦਰ ਥਾਂ ਪਾਉਣ, ਸਭ ਨੂੰ ਆਪਣੇ ਦਰ ਘਰ ਤੋਂ ਖੁਸ਼ੀਆਂ ਬਖਸ਼ਿਸ਼ ਕਰਨ, ਘਰ ਪਰਿਵਾਰਾਂ 'ਚ ਸੁੱਖ ਵਰਤਾਉਣ, ਨਾਮ ਸੇਵਾ ਸਿਮਰਨ ਬੰਦਗੀ ਦੀਆਂ ਦਾਤਾਂ ਬਖਸ਼ਿਸ਼ ਕਰਨ, ਬੱਚਿਆਂ ਦੇ ਸਿਰਾਂ 'ਤੇ ਮਿਹਰ ਭਰਿਆ ਹੱਥ ਰੱਖਣ, ਕਿਰਤ ਕਮਾਈਆਂ ਵਿੱਚ ਸਤਿਗੁਰੂ ਸਭ ਦੇ ਬਰਕਤਾਂ ਪਾਉਣ। ਆਓ ਹੁਣ ਸਤਿਗੁਰਾਂ ਦੇ ਪਾਵਨ ਸਰੂਪ ਸੁਖਾਸਨ ਸੇਵਾ ਕਰੀਏ। ਉਸ ਤੋਂ ਉਪਰੰਤ ਦੀਵਾਨ ਹਾਲ ਵਿਖੇ ਕੀਰਤਨ ਕਥਾ ਦੀਵਾਨ ਸ਼ੁਰੂ ਕਰੀਏ ਜੀ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ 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 ਵਾਹਿਗੁਰੂ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਰਿਆ ਗਏ ਅਰਦਾਸ ਹਮਾਰੀ ਜੀਓ ਪਿੰਡ ਸਭ ਤੇਰਾ ਵਾਹਿਗੁਰੂ ਕਹੁ ਨਾਨਕ ਸਭ ਤੇਰੀ ਵਡਿਆਈ ਕੋਈ ਨਾ ਜਾਣੈ ਮੇਰਾ ਵਾਹਿਗੁਰੂ ਜੀ ਵਾਹਿਗੁਰੂ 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 ਅਰਦਾਸ ਓਮਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ ਵਾਸਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿੱਧ ਕੈ ਗੁਰੂ ਨਾਨਕ ਲਈ ਧਿਆਇ ਤਨ ਕਰ ਗੁਰੂ ਤੇ ਅਮਰਦਾਸ ਰਾਮਦਾਸ ਤੇ ਮਨੀ ਸਹਾਇ ਕਾਜ ਨਾਲ ਗੋਬਿੰਦ ਨੂੰ ਸਿਰੋ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿ ਡਿਠੇ ਸ਼ਬਦ ਖਜਾਏ ਤੇਗ ਬਹਾਦਰ ਸਿਮਰਿਆ ਘਰ ਨੂਣ ਦੇ ਆਵੇ ਧਾਏ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀ ਜਾਗਦੀ ਜੋਤ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
इन माणियां दे मान नी ताणियां दे ताने ताने हो गया नियोग सतगुरु धन धन श्री गुरु नानक देव निरंकार सच्चे पिता वाहिगुरु जी धन धन गुरु गोबिंद सिंह कलगीधर दसमें पिता जी धन धन सत श्री गुरु ग्रंथ ਸਾਹਿਬ महाराज ऐश्वर्य आप जी के हजूर आप जी के सोहने सुंदर स्वरूपां दे सेवा सुखासन जी की अरदास है जी सतनाम श्री वाहिगुरु जी के जाप की अरदास है जी कृपा करो आप जी प्रकाश नाम तो अपने निजी स्थापना ते चल के विराजमान हो उपरंत बाहर दीवान हाल में दीवान सजान की आज्ञा बख्शो जी इस वेले की अरदास आप जी के पवित्र चरण कमल पास संगतां पढ़दे सुनदे सगत लाहेवंद होण श्री गुरु नानक नाम चढ़ती तेरे वाहिगुरु जी का खालसा वाहिगुरु जी की फतेह। बोले सो निहाल। वाहिगुरु जी का खालसा वाहिगुरु जी की फतेह। सतनाम वाहिगुरु सतनाम वाहिगुरु सतनाम वाहिगुरु सतनाम वाहिगुरु सतनाम सतनाम वाहिगुरु सतनाम वाहिगुरु सतनाम सतनाम वाहेगुरु सतनाम वाहेगुरु सतनाम वाहिगुरु सतनाम वाहिगुरु सतनाम वाहिगुरु सतनाम वाहेगुरु। बोले सो निहाल। सत श्री अकाल। वाहिगुरु जी का खालसा वाहिगुरु जी की फतेह। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਗੁਰੂ ਰੂਪੀ ਗੁਰੂ ਕੀ ਸਾਜੀ ਨਮਾਜੀ ਸਾਧ ਸੰਗਤ ਜੀ, ਗੁਰੂ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੁੱਚੀ ਸਾਧ ਸੰਗਤ ਨੂੰ ਖਾਲਸਾ ਪੰਥ ਦੇ ਸਾਜਨਾ ਦਿਵਸ ਤੇ ਵਿਸਾਖੀ ਦੇ ਪਵਿੱਤਰ ਦਿਹਾੜੇ ਦੀਆਂ ਕੋਟ ਵਧਾਈਆਂ। ਜੋ ਵੀ ਸਾਧ ਸੰਗਤ ਗੁਰੂ ਚਰਨਾਂ ਵਿੱਚ ਹਾਜ਼ਰ ਹੋਣ ਪਹੁੰਚੀ ਹੈ, ਸਾਰਿਆਂ ਨੂੰ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ। ਜੋ ਅੱਜ ਦੇ ਸਮਾਗਮ ਦੀ ਸਾਧ ਸੰਗਤ ਵੱਲੋਂ ਪਿਛਲੇ ਤਿੰਨਾਂ ਦਿਨਾਂ ਤੋਂ ਧੁਰਕੀ ਬਾਣੀ ਆਈ ਸ੍ਰੀ ਅਨੰਦਪੁਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਖੰਡ ਪ੍ਰਕਾਸ਼ ਕੀਤੇ ਗਏ ਸਨ ਤੇ ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਹਨ। ਸਾਰੀ ਸਾਧ ਸੰਗਤ ਦਾ ਬਹੁਤ ਧੰਨਵਾਦ। ਵਾਹਿਗੁਰੂ ਸਾਰੀ ਸਾਧ ਸੰਗਤ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਨਾਮ ਸਾਥੀ ਸਤਿਗੁਰੂ ਸਲਾਮ ਬਖਸ਼ੇ। ਜੋ ਅੱਜ ਦੇ ਵਿਸਾਖੀ ਦੇ ਪਵਿੱਤਰ ਦਿਹਾੜੇ ਖਾਲਸਾ ਪੰਥ ਦਾ ਸਾਜਨਾ ਦਿਵਸ ਦੇ ਮੌਕੇ ਜੋ ਸਮਾਗਮ ਚੱਲ ਰਹੇ ਹਨ, ਸਮੁੱਚੀ ਸਾਧ ਸੰਗਤ ਦੇ ਸਹਿਯੋਗ ਨਾਲ ਚੱਲ ਰਹੇ ਹਨ। ਇਹ ਸਾਲਾਨਾ ਸਮਾਗਮ ਬਹੁਤ ਹੀ ਚੜ੍ਹਦੀ ਕਲਾ ਅਤੇ ਉਤਸ਼ਾਹ ਦੇ ਨਾਲ ਗੁਰਦੁਆਰਾ ਸਾਹਿਬ ਮੋਡੈਸਟੋ ਸੀਸ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਮਨਾਏ ਜਾਂਦੇ ਹਨ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਆ। ਜਿੰਨੀ ਵੀ ਸਾਧ ਸੰਗਤ ਨੇ ਲੰਗਰਾਂ ਦੀ ਸੇਵਾ ਕੀਤੀ ਆ, ਬਾਹਰ ਵੀ ਸਟਾਲ ਆਏ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਨਾਮਦਾਨ ਸਿੱਖੀ ਸਿਦਕ ਭਰੋਸਾ ਦਾਨ ਬਖਸ਼ੇ। ਜਿੰਨੇ ਵੀ ਸੇਵਾਦਾਰ ਆ, ਸਾਰੇ ਨੌਜਵਾਨ ਆਪਣੀਆਂ ਜ਼ਿੰਮੇਵਾਰੀਆਂ ਨੂੰ ਚੜ੍ਹਦੀ ਕਲਾ ਅਤੇ ਨਾਲ ਨਿਭਾ ਰਹੇ ਹਨ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਆਉਣ ਵਾਲੇ ਹਫ਼ਤੇ ਦੇ ਪ੍ਰੋਗਰਾਮ ਹਨ, ਉਹਨਾਂ ਦੇ ਸੋਮਵਾਰ, ਮੰਗਲਵਾਰ, ਬੁੱਧਵਾਰ ਅਤੇ ਵੀਰਵਾਰ ਦਾ ਦਿਨ ਖਾਲੀ ਆ। ਜੋ ਵੀ ਸਾਧ ਸੰਗਤ ਸੇਵਾ ਲੈਣਾ ਚਾਹੁੰਦੀ ਆ, ਪ੍ਰਬੰਧਕਾਂ ਪਾਸ ਨਾਮ ਲਿਖਾ ਸਕਦੇ ਹਨ। ਦਿਨ ਸ਼ੁੱਕਰਵਾਰ ਨੂੰ ਬਿਲਕਾ ਨਗਰ ਦੀ ਸੰਗਤ ਵੱਲੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਪਾਠ ਪ੍ਰਕਾਸ਼ ਹੋਣਗੇ। ਇਹਨਾਂ ਦੇ ਭੋਗ ਪਾਏ ਜਾਣਗੇ। ਸਾਧ ਸੰਗਤ ਨੇ ਪਰਿਵਾਰਾਂ ਸਮੇਤ ਗੁਰੂ ਮਹਾਰਾਜ ਨੇ ਖੁਸ਼ੀਆਂ ਪ੍ਰਾਪਤ ਕਰਨੀਆਂ।
ਇਹ ਸਮਾਗਮ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਪ੍ਰਕਾਸ਼ ਦੇ ਸਮਰਪਿਤ ਹਨ। ਸਾਰੀ ਸਾਧ ਸੰਗਤ ਸਾਰੀ ਸਾਧਨ ਵਿੱਚ ਪਹੁੰਚੇ ਗੁਰਕਾਰ ਗੁਰੂ ਦਾ ਸਾਮਣ ਕਰਨ ਦੇ ਲੱਗਾ ਸਵਾਗਤ ਕਰਨੀਆਂ। ਸਾਰਿਆਂ ਜ਼ਰੂਰ ਪਹੁੰਚਣ ਦੀ ਸਾਰਿਆਂ ਨੂੰ ਪਹੁੰਚਣ ਦੀ ਕਿਰਪਾਲਤਾ ਕਰਨੀ। ਦਿਨ ਸ਼ਨੀਵਾਰ ਨੂੰ ਸਹੀ ਪਾਠ ਦੇ ਪੂਰ ਕੀਰਤਨ ਦੇ ਦਿਨ ਸਭਾਵਾਂ ਭਾਈ ਜੰਦਰ ਸਿੰਘ ਸਮਰਾਜ ਵੱਲੋਂ ਲਈਆਂ ਗਈਆਂ ਆਰੰਭ ਲਈਆਂ ਸਾਰੀ ਸਾਧਨ ਦੇ ਪਹੁੰਚਣ ਦੀ ਕਿਰਪਾਲਤਾ ਕਰਨੀ। ਜੋ ਅੱਜ ਦੇ ਸਮਾਗਮ ਸਮਾਗਮਾਂ ਉਹਨਾਂ ਵਿੱਚ ਹੁਣ ਭਾਈ ਪ੍ਰਤੀਪਾਲ ਸਿੰਘ ਜੀ ਗੁਰੂ ਘਰ ਦੇ ਹਿੰਦੂ ਲਾਗੀ 11 ਵਜੇ ਕਾਨੂੰਨ ਚੱਕ ਸੰਗਤਾਂ ਨੂੰ ਅੰਦਰ ਭੇਜ ਕੇ ਸੰਗਤ ਕਰਵਾਉਣਗੇ। ਉਸ ਤੋਂ ਉਪਰੰਤ ਭਾਈ ਸਾਹਿਬ ਕਸ਼ਮੀਰ ਸਿੰਘ ਜੀ 11 ਵਜੇ 5 ਮਿੰਟ ਤੋਂ 12 ਵਜੇ 11 ਵਜੇ 45 ਮਿੰਟ ਤੱਕ ਸੰਗਤਾਂ ਨੂੰ ਕਥਾ ਕੀਰਤਨ ਨਾਲ ਜੋੜਦੇ। ਉਸ ਤੋਂ ਉਪਰੰਤ ਭਾਈ ਸਾਹਿਬ ਪਰਮਾਲ ਸਿੰਘ ਹਿੰਦੂ ਲਾਗੀ ਦਰਬਾਰ ਸਾਹਿਬ ਸਭਾ 11 ਵਜੇ ਸੰਗਤਾਂ ਨੂੰ ਕੀਰਤਨ ਸਾਧਨ ਕਰਵਾਉਣਗੇ। ਉਸ ਤੋਂ ਉਪਰੰਤ ਪ੍ਰਸਿੱਧ ਕਥਾਵਾਚਕ ਪ੍ਰਸਿੱਧ ਪ੍ਰਧਾਨ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਆਏ ਸਭਾ 12 ਤੋਂ ਲੈ ਕੇ 1 ਵਜੇ ਤੱਕ ਰਾਜੀਆਂ ਕਰਨਗੇ। ਉਸ ਤੋਂ ਉਪਰੰਤ ਸਾਹਿਬ ਜੀ ਦੇ ਪਾਠ ਹੋਣਗੇ। ਗੁਰੂ ਮਹਾਰਾਜ ਦੇ ਅਰਦਾਸ ਬੇਨਤੀ ਹੋਣਗੇ। ਹੁਕਮਨਾਮੇ ਹੋਣਗੇ। ਸਾਧ ਸੰਗਤ ਨੇ ਹੁਕਮਨਾਮਾ ਸਾਹਿਬ ਗੁਰੂ ਮਹਾਰਾਜ ਜੀ ਨੂੰ ਸਰਵਣ ਕਰਕੇ ਜਾਣੇ। ਜੋ ਬਾਹਰ ਆਪਣੀ ਸ਼ੇਰ ਸੱਜੀਆਂ ਹੈ ਉਸੇ ਵਿੱਚ ਪ੍ਰਸਿੱਧ ਢਾਡੀ ਜਥਾ ਸੁਰਿੰਦਰ ਸਿੰਘ ਦਰਿਆਲ ਸੰਗਤਾਂ ਨੂੰ ਸੱਕੀਦਾ ਨਾਲ ਜੋੜਨਗੇ। ਸੰਗਤਾਂ ਨੂੰ ਬੇਨਤੀ ਆ ਜੋ ਸਾਧ ਸੰਗਤ ਦੇ ਗੁਰੂ ਮਹਾਰਾਜ ਦੇ ਕੀਰਤਨ ਸਰਵਣ ਕਰਾਉਣਾ ਕਰਨਾ ਚਾਹੀਦਾ। ਅੰਦਰ ਦਰਬਾਰ ਸਾਹਿਬ ਦੇਖ ਕੇ ਕਥਾ ਸਰਵਣ ਕਰ ਜੋ ਸਾਧ ਸੰਗਤ ਬਾਅਦ ਅੰਦਰ ਸ਼ਾਮੀ ਗੁਰੂ ਦੇ ਵਿੱਚ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਾ ਕੇ ਸਰਵਣ ਕਰੇ ਜਾਂ ਸਰਵਣ ਕਰਨਾ। ਜਿਹੜੀ ਸਾਧ ਸੰਗਤ ਨੇ ਬਾਹਰ ਸ਼ਰਧਾ ਨਾਲ ਪਾਣੀ ਛਕਿਆ ਬਾਹਰ ਸ਼ੀਰ ਦੇ ਸਾਹਮਣੇ ਆਪਣੇ ਆਪ ਬੈਠਾ ਹੈ। ਬਹੁਤ ਹੀ ਸ਼ਾਂਤੀ ਦੇ ਨਾਲ ਆਪਾਂ ਗੁਰੂ ਮਹਾਰਾਜ ਦੇ ਕੀਤੇ ਜਾ ਸਰਵਣ ਕਰਨਾ ਜਾਂ ਸਰਵਣ ਕਰਨਾ ਵਾ। ਹੋਰ ਸਾਧ ਸੰਗਤ ਚੈਨਲ ਤੇ ਬੇਨਤੀ ਆ ਜੀ ਪਾਠ ਆਪਾਂ ਵਧੀਆ ਤਰੀਕੇ ਨਾਲ ਲਾਉਣੀ ਹੈ। ਜਿਹੜੇ ਪਾਠ ਕਰਨੇ ਰਾਜਾ ਪ੍ਰਸਾਦ ਦੇ ਨਾਲ ਆਈ ਬੇਟੇ ਦਾ ਉਹਦੇ ਤੇਰੀ ਨਾਸੀ ਵਾਲੀ ਪਾਠ ਉੱਥੇ ਵੀ ਆਪਾਂ ਜਿਹੜੀਆਂ ਹੋਈਆਂ ਕੋਈ ਵੀ ਹੋਵੇ ਉਹਦੇ ਨਾਲ ਕੀਤਾ ਹੋਵੇ ਕਰਨਾ ਹੈ। ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਆ। ਸਾਧ ਸੰਗਤ ਨੇ ਆਪਾਂ ਆਪਣੀ ਜ਼ਿੰਮੇਵਾਰੀ ਨੂੰ ਸਮਝਣਾ। ਜਿਹਨੇ ਪ੍ਰਸਾਦਾ ਪਾਣੀ ਛਕ ਲਿਆ ਆਪਾਂ ਘਰ ਬੇ ਇਹਨੂੰ ਘਰ ਬੈ ਸਕਦੇ ਆ ਬੈਗ ਰੱਖਿਆ ਉਹਨਾਂ ਵਿੱਚ ਥੋੜਾ ਸਫਾਈ ਦਾ ਪੂਰਾ ਕਰ ਲੈਣਾ। ਇਹ ਸਾਰੇ ਸਮਾਗਮ ਸਾਧ ਸੰਗਤ ਦੇ ਸਹਿਯੋਗ ਨਾਲ ਹੀ ਸ਼ੁਰੂ ਹੋਣੇ ਆ। ਸਾਰਿਆਂ ਨੂੰ ਮੇਰਾ ਸਾਥ ਦੇਣਾਗਾ। ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸਾਰੀ ਸਾਧ ਸੰਗਤ ਚੜ੍ਹਦੀ ਕਲਾ ਵਿੱਚ ਰੱਖੇ। ਨਾਮ ਦਾ ਸੰਕੀ ਦਾ ਉਹ ਸਰਖੇ ਨਾਮ ਬਖਸ਼ੇ। ਅਸੀਂ ਵੀ ਆਪ ਜਿਹੜੇ ਰੁੱਜੇ ਸਿਆੜ ਵਿੱਚ ਧੰਨਵਾਦ ਜੋ ਸੁਣਕੀ ਨਹੀਂ ਹੈ ਤੇ ਮੌਕੇ ਲਾਇਕ ਕਰਨ ਦਾ ਮੇਰੀ ਆਸ ਕਰਨ ਵਾਸਤੇ ਆਸਾ ਪਹੁੰਚਦੀ ਹੈ। ਵਿਖਵਾ ਪਰਮਾਤਮਾ ਦੀ ਬੇਟੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਹੁਣ ਭਾਈ ਸਾਹਿਬ ਭਾਈ ਪ੍ਰਤੀਪਾਲ ਸਿੰਘ ਜੀ 11 ਵਜੇ ਪਰਮਾਤਮਾ ਸੰਗਤਾਂ ਨੂੰ ਉਪਰਨੇ ਕੀ ਸਾਥ ਕਰਵਾਉਣਗੇ। ਇਸ ਦਾ ਇੱਕ ਮਿੰਟ ਹੀ ਹੋ ਰਿਹਾ। ਇਹਦਾ ਫੋਨ ਰਹਿ ਗਿਆ। ਫੋਨ ਲੈ ਜਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਗੁਰਪੂਰਾ ਆਰਾਧੇ ਕਾਰਜ ਸਗਲੇ ਸਾਧੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ ਗੁਰ ਜੈਸਾ ਨਾਹੀ ਕੋ ਦੇਵ ਜਿਸ ਮਸਤਕ ਭਾਗ ਸੋ ਲਗ ਸੇ
ਜਿਸ ਮਸਤਕ ਸੋ ਲਾਗਾ ਸੇ। ਸਭ ਫਲ ਪਾਏ ਗੁਰੂ ਧਿਆਏ, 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 ਸਭ ਫਲ ਪਾਏ ਗੁਰੂ ਧਿਆਏ। ਸੁਖ ਪਾਇਆ ਸਤਿਗੁਰੂ ਮਨਾਏ, ਸੁਖ ਪਾਇਆ ਸਤਿਗੁਰੂ ਮਨਾਏ, ਸਭ ਫਲ ਪਾਏ ਗੁਰੂ ਧਿਆਏ, ਸਭ ਫਲ ਪਾਏ ਗੁਰੂ ਧਿਆਏ। ਸੁਖ ਪਾਇਆ ਸਤਿਗੁਰੂ ਮਨਾਏ, ਸੁਖ ਪਾਇਆ ਸਤਿਗੁਰੂ ਮਨਾਏ, ਸਭ ਫਲ ਪਾਏ ਗੁਰੂ ਧਿਆਏ, ਸਭ ਫਲ ਪਾਏ ਗੁਰੂ ਧਿਆਏ, ਸਭ ਫਲ ਪਾਏ ਗੁਰੂ ਧਿਆਏ। ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ, ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ। ਹਮ ਅਪਰਾਧੀ ਤੁਮ ਬਖਸ਼ਾਤੇ, हम अपराधी तुम बख्शाते। जिस पापी को मिले न कोई, जिस पापी को मिले न कोई, शरण आवे निर्मल होई। शरण आवे ता निर्मल होई, शरण आवे ता निर्मल होई। शरण आवे ता निर्मल होई, सब फल पाए गुरु ਧਿਆਏ, सब फल पाए गुरु ਧਿਆਏ। सुख पाया सतगुरु मनाए, सुख पाया सतगुरु मनाए। सब फल पाए गुरु ਧਿਆਏ, सब फल पाए गुरु ਧਿਆਏ। पार ब्रह्म सतगुर आदेश, सतगुर आदेश
ਆਦੇਸ ਤਿਸੈ ਆਦੇ ਆਦ ਨੀਲ ਨਾਦ ਨਾਤ ਜੁਗ ਜੁਗ ਏਕੋ ਵੇ। ਆਦੇਸ ਬਾਬਾ ਆਦੇਸ ਆਦ ਪੁਰਖ ਤੇਰਾ ਅੰਤ ਨ ਪਾਇਆ। ਕਰ ਕਰ ਦੇਖੈ ਵੇ ਪਾਰ ਬ੍ਰਹਮ ਸਤਿਗੁਰ ਆਦੇਸ। ਮਨ ਤਨ ਤੇਰਾ ਸਭ ਤੇਰਾ ਦੇ। ਮਨ ਤਨ ਤੇਰਾ ਸਭ ਤੇਰਾ ਦੇ। ਚੁੱਕਾ ਪੜਦਾ ਤਾਂ ਨਜ਼ਰੀਆ। ਚੁੱਕਾ ਪੜਦਾ ਤਾਂ ਨਜ਼ਰੀਆ। ਖਸਮ ਤੂੰ ਐ ਸਭਨਾ ਕੇਰਾ। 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 ਸਭ ਫਲ ਪਾਏ ਗੁਰੂ ਤੇ ਆਏ। ਸਭ ਫਲ ਪਾਏ ਗੁਰੂ ਤੇ ਆਏ। ਸੁਖ ਪਾਇਆ ਸਤਿਗੁਰੂ ਮਨਾਏ। ਸੁਖ ਪਾਇਆ ਸਤਿਗੁਰੂ ਮਨਾਏ। ਸਭ ਫਲ ਪਾਏ ਗੁਰੂ ਤੇ ਆਏ। ਸਭ ਫਲ ਪਾਏ ਗੁਰੂ ਤੇ ਆਏ। ਤਿਸ ਬਹਾਨਾ ਸੁਕੇ ਕਾਸਟ ਹਰਿਆ। ਸੁਕੇ ਹਰੇ ਕੀ ਏਕ ਨੁਮਾਇ। ਅੰਮ੍ਰਿਤ ਦ੍ਰਿਸ਼ਟ ਸੰਤ ਜੀਵਾ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ। ਸੁਕੇ ਕਾਸ਼ਟ ਹਰਿਆ। ਸੁਕੇ ਕਾਸ਼ਟ ਹਰਿਆ। ਤਿਸ ਬਾਣਾ ਸੁਕੇ ਕਾਸ਼ਟ ਹਰਿਆ। ਤਿਸ ਬਾਣਾ ਤਾਂ ਥਲ ਸਿਰ ਸਰਿਆ। ਤਿਸ ਬਾਣਾ ਤਾਂ ਥਲ ਸਿਰ ਸਰਿਆ। ਤਿਸ ਬਾਣਾ ਤਾਂ ਸਭ ਫਲ ਪਾਏ। ਬਾਣਾ ਤਾਂ ਸਭ ਫਲ ਪਾਏ। ਚਿੰਤ ਗਈ ਲਗ ਸਤ ਗੁਰ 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 ਪਾਏ। ਸਭ ਫਲ ਪਾਏ ਗੁਰੂ ਤੇ ਆਏ। ਸਭ ਫਲ ਪਾਏ ਗੁਰੂ
ਸੁਖ ਪਾਇਆ ਸਤਿਗੁਰੂ ਮਨਾਏ। ਸੁਖ ਪਾਇਆ ਸਤਿਗੁਰੂ ਮਨਾਏ। ਸਭ ਫਲ ਪਾਏ ਗੁਰੂ ਤੇ ਆਏ, ਸਭ ਫਲ ਪਾਏ ਗੁਰੂ ਤੇ ਆਏ। ਹਰਾਮ ਖੋਰ ਨਿਰਗੁਣ ਕੋ ਤੂਠਾ, ਮੈਂ ਕੀਤਾ ਨਾ ਜਾਤਾ, ਤੇਰਾ ਕੀਤਾ ਜਾਤੋ ਨਾਈ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣ ਆਰੇ ਕੋ ਗੁਣ ਨਾਈ, ਆਪੇ ਤਰਸ ਪਇਓ। ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੋਹ ਦੇਸਾਂ ਦੁਸ਼ਟ ਚੋਰ। ਗੁਨਹਗਾਰ ਲੂਣ ਅਰਾਮੀ, ਬਾਣ ਨਾਮ ਨ ਪਾਰ ਗਰਾਮੀ। ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲੈ ਹੋ ਪ੍ਰਭ ਅੰਤਰ ਜਾਮੀ। ਹਰਾਮ ਖੋਰ ਨਿਰਗੁਣ ਕੋ ਤੂਠਾ, ਮਨ ਤਨ ਸੀਤਲ ਮਨ ਅੰਮ੍ਰਿਤ ਬੂਠਾ। ਮਨ ਤਨ ਸੀਤਲ ਮਨ ਅੰਮ੍ਰਿਤ ਬੂਠਾ। ਪਾਰ ਬ੍ਰਹਮ ਗੁਰ ਭੈ ਦਇਆਲਾ, ਪਾਰ ਬ੍ਰਹਮ ਗੁਰ ਭੈ ਦਇਆਲਾ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚਲ, ਸਤ ਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਏਕ ਬਾਰ ਸਤ ਗੁਰ ਮੰਤਰ ਸਿਮਰਨ, ਮਾਤਰ ਸਿਮਰਨ ਤਾਏ ਬਾਰੰਬਾਰ ਗੁਰ ਹਿਤ। ਭਾਵਨੀ ਭਗਤ ਭਾਏ ਕੋਟੀ ਅਗਰ ਭਾਗ ਰੱਖੇ, ਤਾਹੇ ਗੁਰ ਸਰਬ ਨਿਦਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਗਾਤ ਬੋਧ, ਨਮੋ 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 ਨੀਤ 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 ਹੈ। ਗੁਰ ਨਾਨਕ ਜਾ ਕੋ ਭਇਆ ਦਿਆਲਾ, ਸੋ ਜਨ ਹੋਆ ਸਦਾ ਨਿਹਾਲਾ ਸਦਾ ਨਿਹਾਲਾ। ਪਾਰ ਬ੍ਰਹਮ ਗੁਰ ਭੈ ਦਇਆਲਾ, ਪਾਰ ਬ੍ਰਹਮ ਗੁਰ ਭੈ ਦਇਆਲਾ। ਨਾਨਕ ਦਾਸ ਦੇਖ ਭੈ ਨਿਹਾਲਾ। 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 ਸਭ ਫਲ ਪਾਏ ਗੁਰੂ ਤੇ ਆਏ, ਸਭ ਫਲ ਪਾਏ ਗੁਰੂ ਤੇ ਆਏ। ਸੁਖ ਪਾਇਆ ਸਤਿਗੁਰੂ ਮਨਾਏ। ਸੁਖ ਪਾਇਆ ਸਤਿਗੁਰੂ ਮਨਾਏ। ਸਭ ਫਲ ਪਾਏ ਗੁਰੂ ਤੇ ਆਏ, ਸਭ ਫਲ ਪਾਏ, ਸਭ ਫਲ ਪਾਏ, ਸਭ ਫਲ ਪਾਏ ਗੁਰੂ ਤੇ ਆਏ।
ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ। ਵਾਹੁ ਵਾਹੁ ਗੋਬਿੰਦ ਸਿੰਘ ਆਪੇ ਗੁਰ ਚੇਲਾ। ਖਾਲਸਾ ਸਾਜਨਾ ਦਿਵਸ ਪ੍ਰਗਟ ਦਿਵਸ ਨੂੰ ਮਨਾਉਂਦੇ ਹਾਂ, ਸਤਿਗੁਰਾਂ ਦੇ ਉਪਕਾਰਾਂ ਨੂੰ ਯਾਦ ਕਰਦੇ ਹਾਂ ਤੇ ਵਿਸਾਖੀ ਦੇ ਪੁਰਬ ਨੂੰ ਮਨਾਉਂਦੇ ਹਾਂ। ਅੱਜ ਦੇ ਵਿਸ਼ੇਸ਼ ਦੀਵਾਨ ਜੋ ਕਿ ਪਰਸੋਂ ਰੋਜ਼ ਤੋਂ ਸਮਾਗਮ ਪ੍ਰਾਰੰਭ ਹਨ। ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ। ਆਦਿ ਤੋਂ ਮੱਧ, ਮੱਧ ਤੋਂ ਅੰਤ ਸੰਪੂਰਨ ਭੋਗ ਪਏ ਉਪਰੰਤ ਦੀਵਾਨ ਸਜ ਰਹੇ ਹਨ। ਸਤਿਗੁਰਾਂ ਦਾ ਸ਼ਬਦ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ 'ਚੋਂ ਸਰਵਣ ਕੀਤਾ ਕਿ ਸੁਖ ਪਾਇਆ ਸਤਿਗੁਰੂ ਮਨਾਏ, ਸਭ ਫਲ ਪਾਏ ਗੁਰੂ ਧਿਆਏ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿ ਉਹਨਾਂ ਮਨੁੱਖਾਂ ਨੇ ਸਦਾ ਹੀ ਸੁੱਖ ਨੂੰ ਪ੍ਰਾਪਤ ਕੀਤਾ ਹੈ ਜਿਨ੍ਹਾਂ ਨੇ ਆਪਣੇ ਇਸ਼ਟ ਨੂੰ, ਆਪਣੇ ਗੁਰੂ ਨੂੰ ਸਦਾ ਚੇਤੇ ਰੱਖਿਆ, ਉਸ ਦੀ ਸੇਵਾ ਕੀਤੀ ਹੈ, ਉਸ ਨੂੰ ਸਿਮਰਿਆ ਹੈ, ਉਸ ਦੇ ਬਚਨਾਂ ਨੂੰ ਬਾਰ-ਬਾਰ ਜਪਿਆ ਹੈ ਤੇ ਉਸ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਅਪਣਾਇਆ ਹੈ। ਤੇ ਸਾਰੇ ਫਲ ਉਹਨਾਂ ਨੂੰ ਸਤਿਗੁਰਾਂ ਦੀ ਸਿੱਖਿਆ ਤੇ ਅੰਮ੍ਰਿਤ ਬਾਣੀ ਦੀ ਬਰਕਤ ਤੇ ਨਾਮ ਦੀ ਬਰਕਤ ਦੁਆਰਾ ਸਦਾ ਪ੍ਰਾਪਤ ਹੋਏ ਹਨ। ਆਓ ਇੱਕ ਹੋਰ ਸ਼ਬਦ ਦੁਆਰਾ ਗੁਰੂ ਕੇ ਚਰਨ ਪਰਸੀਏ। ਵੈਸਾਖ ਭਲਾ ਸਾਖਾ ਵੇਸ ਕਰੇ, ਤਨ ਦੇਖੈ ਹਰ ਦੁਆਰ, ਆਵੋ ਦਇਆ ਕਰੇ। ਵੈਸਾਖ ਪਹਿਲਾ, ਵੈਸਾਖ ਪਹਿਲਾ, ਵੈਸਾਖ ਪਹਿਲਾ, ਵੈਸਾਖ ਪਹਿਲਾ। ਵੈਸਾਖ ਪਹਿਲਾ, ਵੈਸਾਖ ਪਹਿਲਾ, ਸਾਖਾ ਵੇਸ ਕਰੇ। ਸਾਖਾ ਵੇਸ ਕਰੇ। ਵੈਸਾਖ ਪਹਿਲਾ, ਵੈਸਾਖ ਪਹਿਲਾ, ਵੈਸਾਖ ਪਹਿਲਾ, ਵੈਸਾਖ ਪਹਿਲਾ, ਸਾਖਾ ਵੇਸ ਕਰੇ। ਸਾਖਾ ਵੇਸ ਕਰੇ। ਵੈਸਾਖ ਪਹਿਲਾ, ਵੈਸਾਖ ਪਹਿਲਾ, ਵੈਸਾਖ ਪਹਿਲਾ। ਧਨ ਦੇਖੈ ਹਰ ਦੁਆਰ, ਆਵੋ ਦਇਆ ਕਰੇ। ਧਨ ਦੇਖੈ ਹਰ ਦੁਆਰ, ਆਵੋ ਦਇਆ ਕਰੇ, ਆਵੋ ਦਇਆ ਕਰੇ। ਆਵੋ ਦਇਆ ਕਰੇ। ਵੈਸਾਖ ਪਹਿਲਾ, ਵੈਸਾਖ
ਭਲਾ ਬੈਸਾਖ ਭਲਾ ਬੈਸਾਖ ਭਲਾ ਸਾਖਾ ਵੇਸ ਕਰੇ ਸਾਖਾ ਵੇਸ ਕਰੇ ਬੈਸਾਖ ਭਲਾ ਬੈਸਾਖ ਭਲਾ ਬੈਸਾਖ ਭਲਾ ਘਰ ਆਓ ਪਿਆਰੇ ਦੁੱਤਰ ਤਾਰੇ ਤੁਧ ਬਿਨ ਅਡ ਨਾ ਮੋਲ ਘਰ ਆਓ ਪਿਆਰੇ ਦੁੱਤਰ ਤਾਰੇ ਤੁਧ ਬਿਨ ਅਡ ਨਾ ਮੋਲ ਕੀਮਤ ਕੌਣ ਕਰੇ ਤੁਧ ਬਾਵਾ ਦੇਖ ਦਿਖਾਵੇ ਢੋਲ ਕੀਮਤ ਕੌਣ ਕਰੇ ਤੁਧ ਬਾਵਾ ਦੇਖ ਦਿਖਾਵੇ ਢੋਲੋ ਦੇਖ ਦਿਖਾਵੇ ਢੋਲੋ ਦੇਖ ਦਿਖਾਵੇ ਢੋਲੋ ਵੈਸਾਖ ਭਲਾ ਵੈਸਾਖ ਭਲਾ ਵੈਸਾਖ ਭਲਾ ਵੈਸਾਖ ਭਲਾ ਸਾਖਾ ਵੇਸ ਕਰੇ ਸਾਖਾ ਵੇਸ ਕਰੇ ਬੈਸਾਖ ਭਲਾ ਬੈਸਾਖ ਭਲਾ ਬੈਸਾਖ ਭਲਾ ਬੈਸਾਖ ਭਲਾ दूर न जाना अंतर माना हर का मैल बचाना
दूर न जाना अंतर माना, हर का मैल पछाना। नानक वैसाखी प्रभ पावे, सुरत शब्द मन माना। नानक वैसाखी प्रभ पावे, सुरत शब्द मन मान, सुरत शब्द मन माना। सुरत शब्द मन माना। वैसाख भला वैसाख भला, वैसाख भला वैसाख भला। साखा वेश करे, साखा वेश करे। वैसाख भला वैसाख भला वैसाख भला वैसाख भला। वैसाख वैसाख भला वैसाख भला वैसाख भला वैसाख भला भला भला। गज के आखो सतनाम श्री वाहिगुरु। वैसाख ਦਾ ਮਹੀਨਾ ਸਤਿਗੁਰੂ ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਿ ਬਹੁਤ ਚੰਗਾ ਬਹੁਤ ਸੋਹਣਾ, ਜਿਸ ਦੇ ਵਿੱਚ ਜਿਹੜੀ ਰੁੱਤ ਹੈ ਬਨਸਪਤੀ ਨੂੰ ਅੱਗੇ ਵਧਾਉਂਦੀ ਹੈ। ਬਨਸਪਤੀ ਦੀਆਂ ਸ਼ਾਖਾਵਾਂ ਜਿਹੜੀਆਂ ਹਨ ਉਹ ਖਿਲਦੀਆਂ ਹਨ, ਫੁੱਲ ਖਿਲਦੇ ਹਨ, ਫਲ ਲੱਗਦੇ ਹਨ, ਰੁੱਖ ਜਿਹੜੇ ਹਨ ਵੱਧਦੇ ਫੁੱਲਦੇ ਨੇ। ਅਤੇ ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਵਿਸਾਖ ਦਾ ਮਹੀਨਾ ਸਾਡੇ ਵਾਸਤੇ ਤਾਂ ਹੀ ਚੰਗਾ ਹੈ ਕਿ ਸਾਡਾ ਵੀ ਜੀਵਨ ਗੁਰੂ ਦੇ ਬਖਸ਼ੇ ਉਪਦੇਸ਼ਾਂ ਅਨੁਸਾਰ ਜਿੱਥੇ ਅਸੀਂ ਰੁਕੇ ਹਾਂ ਉਸ ਤੋਂ ਅੱਗੇ ਤੁਰੀਏ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਭਾਵ ਕਿ ਜੇ ਕੇਸ ਨਹੀਂ ਰੱਖੇ ਤਾਂ ਕੇਸ ਰੱਖ ਲਈਏ। ਜਿਨ੍ਹਾਂ ਨੇ ਕੇਸ ਧਾਰਨ ਕੀਤੇ ਹੋਏ ਹਨ ਉਹ ਅੰਮ੍ਰਿਤ ਛਕ ਕੇ ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਵਾਲੇ ਬਣ ਜਾਣ। ਜਿਹੜੇ ਗੁਰੂ ਵਾਲੇ ਬਣੇ ਹੋਏ ਹਨ ਉਹ ਰਹਿਤ ਬਹਿਤ ਵਿੱਚ ਪਰਪੱਕ ਹੋ ਜਾਣ। ਜਿਹੜੇ ਰਹਿਤ ਬਹਿਤ ਵਿੱਚ ਪਰਪੱਕ ਹਨ ਉਹਨਾਂ ਨੂੰ ਸਤਿਗੁਰੂ ਹੋਰ ਆਪਣੇ ਦਰ ਘਰ ਤੋਂ ਵੱਡੀਆਂ ਬਖਸ਼ਾਂ ਦੇ ਨਾਲ ਨਿਵਾਜਦੇ ਹਨ। ਭਾਵ ਕਿ ਸਤਿਗੁਰੂ ਸਾਨੂੰ ਲੁੱਕ ਫਾਰਵਰਡ ਕਰਨ ਵਾਸਤੇ, ਅੱਗੇ ਵਧਣ ਵਾਸਤੇ ਹਾਲਾਸ਼ੇਰੀ ਮੋਟੀਵੇਟ ਕਰ ਰਹੇ ਹਨ। ਅਤੇ ਆਓ ਖਾਲਸਾ ਸਾਜਨਾ ਪ੍ਰਗਟ ਦਿਵਸ 'ਤੇ ਜਿਵੇਂ ਆਪਾਂ ਜਦੋਂ ਸਾਡੇ ਘਰਾਂ ਦੇ ਵਿੱਚ ਸਾਡੇ ਬੱਚਿਆਂ ਦੇ ਜਨਮ ਦਿਨ ਹੁੰਦੇ ਤਾਂ ਆਪਾਂ ਇਹ ਸ਼ਬਦ ਜ਼ਰੂਰ ਪੜ੍ਹਦੇ ਹਾਂ, ਪੂਤਾ ਮਾਤਾ ਕੀ ਆਸੀਸ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਸੋ ਆਪਾਂ ਸਾਰਿਆਂ ਲਈ, ਸਾਰੇ ਖਾਲਸਾ ਜੀ ਲਈ, ਜਿਸ ਨੂੰ ਅਰਦਾਸ ਵਿੱਚ ਆਪਾਂ ਚੇਤੇ ਕਰਦੇ ਹਨ ਕਿ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਤੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਆਓ ਸਤਿਗੁਰੂ ਦੀ ਅਸੀਸ ਪ੍ਰਾਪਤ ਕਰੀਏ। ਪੂਤਾ ਮਾਤਾ
ਮਾਤਾ ਕੀ ਅਸੀਸ, ਪੂਤਾ ਮਾਤਾ ਕੀ ਅਸੀਸ, ਪੂਤਾ ਮਾਤਾ ਕੀ ਅਸੀਸ, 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 ਅਸੀਸ। ਅਸੀਸ, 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 ਪੂਤਾ ਮਾਤਾ ਕੀ ਅਸੀਸ, ਪੂਤਾ ਮਾਤਾ ਕੀ ਅਸੀਸ। ਨਿਮਖ ਨਾ ਬਿਸਰੋ ਤੁਮਕੋ ਹਰ ਹਰ, ਨਿਮਕ ਨਾ ਬਿਸਰੋ, ਨਿਮਕ ਨਾ ਬਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਸਦਾ ਭਜੋ ਜਗਦੀਸ਼, ਪੂਤਾ ਮਾਤਾ ਕੀ ਅਸੀਸ, ਪੂਤਾ ਮਾਤਾ ਕੀ ਅਸੀਸ। ਜਿਸ ਸਿਮਰਤ ਸਭ ਕਿਲ ਵੇਖ ਨਾਸੈ, ਪਿਤਰੀ ਹੋਏ ਉਦਾਰੋ। ਜਿਸ ਸਿਮਰਤ ਸਭ ਕਿਲ ਵੇਖ ਨਾਸੈ, ਪਿਤਰੀ ਹੋਏ ਉਦਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾਂ ਕਾ ਅੰਤ ਨਾ ਪਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾਂ ਕਾ ਅੰਤ ਨਾ ਪਾਰੋ। ਪੂਤਾ ਮਾਤਾ ਕੀ ਅਸੀਸ, ਪੂਤਾ ਮਾਤਾ ਕੀ ਅਸੀਸ। ਸਤਿਗੁਰ ਤੁਮਕੋ ਹੋਏ ਦਇਆਲਾ, ਸੰਤ ਸੰਗ ਤੇਰੀ ਪ੍ਰੀਤ। ਸਤਿਗੁਰ ਤੁਮਕੋ ਹੋਏ ਦਇਆਲਾ, ਸੰਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਪੂਤਾ ਮਾਤਾ ਕੀ ਅਸੀਸ, ਪੂਤਾ ਮਾਤਾ ਕੀ ਅਸੀਸ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਰੰਗ ਤਮਾਸਾ ਪੂਰਨ ਆਸਾ, ਕਬੈ ਨ ਵਿਆਪੈ ਚਿੰਤਾ।
ਏ ਮਨੋ ਹਰ ਚਰਨਾਓ ਕੋ ਨਾਨਕ ਦਾਸ ਓਨ ਸੰਗ ਲਪਟਾਇਓ ਜੋ ਬੁੰਦੈ ਚਾਤ੍ਰਿਕ ਮੋਲਾ ਪੂਤਾ ਮਾਤਾ ਕੀ ਅਸੀਸ ਪੂਤਾ ਮਾਤਾ ਕੀ ਅਸੀਸ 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 ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਇਹ ਪਾਵਨ ਅਸੀਸ ਸਾਡੀ ਸਭ ਦੀ ਝੋਲੀ ਵਿੱਚ ਪਾਉਣ ਅਤੇ ਆਪਣਾ ਪਵਿੱਤਰ ਨਾਮ ਸਾਨੂੰ ਸਭ ਨੂੰ ਬਖਸ਼ਿਸ਼ ਕਰਕੇ ਆਪਣੇ ਚਰਨਾਂ ਨਾਲ ਜੋੜ ਕੇ ਸਭ ਨੂੰ ਆਪਣੇ ਦਰ ਘਰ ਤੋਂ ਖੁਸ਼ੀਆਂ ਬਖਸ਼ਿਸ਼ ਕਰਨ। ਸਰਬੱਤ ਸੰਗਤਾਂ ਨੂੰ ਵਿਸਾਖੀ ਦੀਆਂ ਅਤੇ ਖਾਲਸਾ ਸਾਜਨਾ ਪ੍ਰਗਟ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਆਓ ਹੁਣ ਅੱਜ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਭਾਈ ਸਾਹਿਬ ਭਾਈ ਕਸ਼ਮੀਰ ਸਿੰਘ ਜੀ ਹੋਰਾਂ ਤੋਂ ਗੁਰਬਾਣੀ ਕੀਰਤਨ ਗੁਰਮਤਿ ਵਿਚਾਰਾਂ ਰਾਹੀਂ ਗੁਰੂ ਚਰਨਾਂ ਨਾਲ ਜੁੜੀਏ। ਦਾਸਿਆਂ ਨੂੰ ਬੁਲਾਓ ਫਤਿਹ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਨ ਮੈਂ ਤੂੰ ਰਾਜਾ ਕਹੀਐ, ਭੂਮਨ ਮੈਂ ਭੂਮਾ, ਠਾकुर ਮੈਂ ਤੇਰੀ ਠਕਰਾਈ, ਕੋਮਨ ਸਿਰ ਸਭ ਆਖੋ ਸਤਿਗੁਰ ਵਾਹੋ ਵਾਹੋ, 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 ਸਭ ਆਖੋ ਸਤਿਗੁਰ ਵਾਹੋ ਵਾਹੋ। ਜਿਨ ਦਾਨ ਹਰ ਨਾਮ ਮੁਖ ਦੀਆ, ਜਿਨ ਦਾਨ ਹਰ ਨਾਮ ਮੁਖ ਦੀਆ, ਸਭ ਆਖੋ ਸਤਿਗੁਰ ਵਾਹੋ ਵਾਹੋ, ਸਭ ਆਖੋ ਸਤਿਗੁਰ ਵਾਹੋ ਵਾਹੋ। ਜਿਨ ਦਾਨ ਹਰ ਨਾਮ
ਨਾਮ ਮੁਖ ਦੀਆ, ਜਿਨ ਦਾਨ ਹਰ ਨਾਮ ਮੁਖ ਦੀਆ। ਸਭ ਆਖੋ ਸਤਿ ਗੁਰ ਵਾਹੋ ਵਾਹੋ, ਸਭ ਆਖੋ ਸਤਿ ਗੁਰ ਵਾਹੋ ਵਾਹੋ। ਤੂੰ ਆਪੇ ਹੀ ਆਪ ਆਪ ਹੈ, ਤੂੰ ਆਪੇ ਹੀ ਆਪ ਆਪ ਹੈ, ਆਪ ਕਾਰਣ ਕੀਆ। ਤੂੰ ਆਪੇ ਹੀ ਆਪ ਆਪ ਹੈ, ਤੂੰ ਆਪੇ ਹੀ ਆਪ ਆਪ ਹੈ, ਆਪ ਕਾਰਣ ਕੀਆ। ਤੂੰ ਆਪੇ ਆਪ ਨਿਰੰਕਾਰ ਹੈ, ਤੂੰ ਆਪੇ ਆਪ ਨਿਰੰਕਾਰ ਹੈ। ਕੋ ਅਮਰ ਨਾ ਪੀਆ, ਕੋ ਅਮਰ ਨਾ ਪੀਆ। ਸਭ ਆਖੋ ਸਤਿ ਗੁਰ ਵਾਹੋ ਵਾਹੋ, ਸਭ ਆਖੋ ਸਤਿ ਗੁਰ ਵਾਹੋ ਵਾਹੋ, ਸਭ ਆਖੋ ਸਤਿ ਗੁਰ ਵਾਹੋ ਵਾਹੋ, ਸਭ ਆਖੋ ਸਤਿ ਗੁਰ ਵਾਹੋ ਵਾਹੋ। ਜਿਨ ਦਾਨ ਹਰ ਨਾਮ ਮੁਖ ਦੀਆ, ਜਿਨ ਦਾਨ ਹਰ ਨਾਮ ਮੁਖ ਦੀਆ। ਸਭ ਆਖੋ ਸਤਿ ਗੁਰ ਵਾਹੋ ਵਾਹੋ, ਸਭ ਆਖੋ ਸਤਿ ਗੁਰ ਵਾਹੋ ਵਾਹੋ, ਸਭ ਆਖੋ ਸਤਿ ਗੁਰ ਵਾਹੋ ਵਾਹੋ। ਤੂੰ ਕਰਨ ਕਾਰਨ ਸਮਰਾਟ ਹੈ, ਤੂੰ ਕਰਨ ਕਾਰਨ ਸਮਰਾਟ ਹੈ, ਤੂੰ ਕਰ ਹੈ ਸੋਧੀਆ। ਤੂੰ ਕਰ ਹੈ ਸੋਧੀਆ, ਤੂੰ ਅੰਨ ਮੰਗਿਆ ਦਾਨ ਦੇਵਣਾ, ਤੂੰ ਅੰਨ ਮੰਗਿਆ ਦਾਨ ਦੇਵਣਾ। ਸਭਨਾ ਜੀਆ, ਤੂੰ ਅੰਨ ਮੰਗਿਆ ਦਾਨ ਦੇ, ਤੂੰ ਅੰਨ ਮੰਗਿਆ ਦਾਨ ਦੇਵਣਾ, ਤੂੰ ਅੰਨ ਮੰਗਿਆ ਦਾਨ ਦੇਵਣਾ। ਤੂੰ ਅੰਨ ਮੰਗਿਆ ਦਾਨ ਦੇਵਣਾ, ਤੂੰ ਅੰਨ ਮੰਗਿਆ ਦਾਨ ਦੇਵਣਾ, ਤੂੰ ਅੰਨ ਮੰਗਿਆ ਦਾਨ ਦੇਵਣਾ। ਸਭਨਾ ਜੀਆ, ਸਭਨਾ ਜੀਆ। ਸਭ ਆਖੋ ਸਤਿ ਗੁਰ ਵਾਹੋ ਵਾਹੋ,
ਸਭ ਆਖੋ ਸਤਿਗੁਰ ਵਾਹੋ ਵਾਹੋ, ਸਭ ਆਖੋ ਸਤਿਗੁਰ ਵਾਹੋ ਵਾਹੋ। ਜਿਨ ਦਾਨ ਹਰ ਨਾਮ ਦਿਆ, ਜਿਨ ਦਾਨ ਹਰ ਨਾਮ ਮੁਖ ਦਿਆ, ਸਭ ਆਖੋ ਸਤਿਗੁਰ ਵਾਹੋ ਵਾਹੋ, ਸਭ ਆਖੋ ਸਤਿਗੁਰ ਵਾਹੋ ਵਾਹੋ, ਸਭ ਆਖੋ ਸਤਿਗੁਰ ਵਾਹੋ ਵਾਹ ਵਾਹ ਵਾਹੋ। तब वह निरखेंगे स्वर्ग में, तब वह निरखेंगे स्वर्ग में आनंद सुहेला। वाह वाह गोबिंद सिंह आपे गुर चेला, वाह वाह गोबिंद सिंह आपे गुर चेला। तब वह निरखेंगे स्वर्ग में, तब वह निरखेंगे स्वर्ग में आनंद सुहेला। वाह वाह गोबिंद सिंह आपे गुर चेला, वाह वाह गोबिंद सिंह आपे गुर चेला। आपे गुर चेला, आपे गुर चेला, आपे गुर चेला। गोबिंद सिंह गोबिंद सिंह गोबिंद सिंह आपे गुर चेला, आपे गुर चेला, आपे गुर चेला। गोबिंद सिंह गोबिंद सिंह तब वह निरखेंगे, तब वह निरखेंगे स्वर्ग में, तब वह निरखेंगे स्वर्ग में आनंद सुहेला। वाह वाह गोबिंद सिंह आपे गुर चेला, वाह वाह गोबिंद सिंह आपे गुर चेला। निज फतेह बुलाई सतगुरु कीनो उजियारा, निज फतेह बुलाई सतगुरु कीनो उजियारा। झूठ कपट सब छप गए सब सच वरतारा, झूठ कपट सब छप गए सब सच वरतारा। फिर जग होम ठहराए के निज धर्म सवारा, फिर जग होम ठहराए के निज धर्म सवारा। तब वे निरखेंगे, तब वे निरखेंगे स्वर्ग में, तब वे निरखेंगे स्वर्ग में आनंद सुहेला। वाह वाह गोबिंद सिंह आपे गुर चेला, वाह वाह गोबिंद सिंह आपे गुर चेला। आपे गुर चेला, आपे गुर चेला, आपे गुर चेला। गोबिंद सिंह गोबिंद सिंह गोबिंद सिंह गोबिंद सिंह आपे गुर चेला। सारे जपो। आपे गुर चेला, आपे गुर चेला।
ਗੋਬਿੰਦ ਸਿੰਘ ਗੋਬਿੰਦ ਸਿੰਘ ਤਬ ਵਹਿ ਤਬ ਵਹਿ ਤਬ ਵਹਿ ਤਬ ਵਹਿ ਨਿਰਖੇਂਗੇ ਸੁਰਗ ਮੈਂ ਤਬ ਵਹਿ ਨਿਰਖੇਂਗੇ ਸੁਰਗ ਮੈਂ ਆਨੰਦ ਸੁਹੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ फिर जग होम ठहराए के निज धर्म सवारा धर्म सवारा धर्म सवारा फिर जग होम ठहराए के निज धर्म सवारा तुर्क द्वंद सब उठ गए रचियो जयकारा बोले सोनिहाल सत श्री अकाल बोले सोनिहाल सत श्री अकाल तुर्क धुंद सब उठ गए रचियो जयकारा फिर तुर्क धुंद सब उठ गए रचियो जयकारा जय उपजे सिंह महाबली खालस निर्धारा जय उपजे सिंह महाबली खालस निर्धारा तब वह निरखेंगे तब वह निरखेंगे सुर्ग में तब वह निरखेंगे सुर्ग में आनंद सुहेला वाह वाह गोविंद सिंह आपे गुर चेला वाह वाह गोविंद सिंह आपे गुर चेला आपे गुर चेला संगत जी सारे कृपा करो आपे गुर चेला आपे गुर चेला गोबिंद सिंह आपे गुर चेला आपे गुर चेला आपे गुर चेला गोबिंद सिंह तब वह निरखेंगे सुर्ग में तब वह निरखेंगे सुर्ग में आनंद सुहेला वाह वाह गोविंद सिंह आपे गुर चेला वाह वाह गोविंद सिंह आपे गुर चेला सब जग तिन्हू बस किया जप अलख अपारा सब जग तिन्हू बस कियो जप अलख अपारा गुर धर्म सिमर जग चमके हो मिट्यो अंधियारा गुर धर्म सिमर जग चमके हो मिट्यो अंधियारा तब कुशल खेम आनंद स्यों बस्यो संसारा तब कुशल खेम आनंद स्यों बस्यो संसारा तब वह निरखेंगे सुर्ग में तब वह निरखेंगे सुर्ग में आनंद सुहेला वाह वाह गोविंद सिंह आपे गुर चेला वाह वाह गोविंद सिंह आपे गुर चेला आपे गुर चेला आपे गुर चेला आपे गुर चेला गोविंद सिंह गोविंद सिंह गोविंद सिंह गोविंद सिंह आपे गुर चेला आपे गुर चेला आपे गुर चेला
गोविंद सिंह गोविंद सिंह कब वह निरखेंगे स्वर्ग में कब वह निरखेंगे स्वर्ग में आनंद सुहेला वाह वाह गोविंद सिंह आपे गुर चेला वाह वाह गोविंद सिंह आपे गुर चेला हर वाहिगुरु गुर मंत्र गुर मंत्र गुर मंत्र गुर मंत्र वाहिगुरु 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 सारी संगत वाहिगुरु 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 खालसा प्रगट दिवस मनाने वाली गुरु प्यारी साध संगत भाई साहब भाई गुरदास जी का ये मैसेज है ते इस मैसेज विच कलगियां वाले बापू धन गुरु गोबिंद सिंह महाराज का हुक्म है। बोलो सतनाम श्री वाहिगुरु। की हुक्म है? हुण जेड़े मेरे वीर ये बात कहिंदे ने तुहानू भी कहिंदे ने कई बार भी आ एवें कि वाहिगुरु वाहिगुरु कराई जांदे। बोलो सतनाम श्री वाहिगुरु। उन्हां वीरां नू क्या करो गुरमुखो एवें नहीं कराए जांदे ਐਵੇਂ ਨਹੀਂ ਕਰਾਈ ਜਾਂਦੇ। ਇਹ ਵਾਹਿਗੁਰੂ ਹਰ ਵਾਹਿਗੁਰੂ ਕੀ ਹੈ ਜੀ? ਬੋਲ ਕੇ ਦੱਸਿਓ। ਗੁਰ ਉੱਚੀ ਦੱਸੋ ਜ਼ਰਾ, ਲਾਈਵ ਚੱਲਦਾ ਹੈ। ਵਾਹਿਗੁਰੂ ਕੀ ਹੈ ਜੀ? ਗੁਰ ਕਿਹਦਾ ਮੰਤਰ ਹੈ? ਕਲਗੀਆਂ ਵਾਲੇ ਬਾਪੂ ਧੰਨ ਗੁਰੂ ਕਹਿ ਦਿਓ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਤੇ ਜਿਹੜਾ ਸਾਡੇ ਪਿਓ ਨੇ ਸਾਨੂੰ ਮੰਤਰ ਦਿੱਤਾ ਹੈ ਨਾ ਉਹਨੂੰ ਗੱਜ ਕੇ ਜਪਿਆ ਕਰੋ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿਸੇ ਤੋਂ ਸਰਟੀਫਿਕੇਟ ਨਹੀਂ ਲੈਣਾ ਸੀ। ਤੇ ਜੇ ਕਹੋ ਜੀ ਫਲਾਣਾ ਪ੍ਰਚਾਰਕ ਕਹਿੰਦਾ ਹੈ ਤੇ ਫਿਰ ਫਲਾਣੇ ਪ੍ਰਚਾਰਕ ਦੀ ਸੋਚ ਭਾਈ ਸਾਹਿਬ ਭਾਈ ਗੁਰਦਾਸ ਜੀ ਤੋਂ ਉੱਤੇ ਨਹੀਂ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅਸੀਂ ਉਸ ਪ੍ਰਚਾਰਕ ਦੀ ਬਾਤ ਮੰਨਦੇ ਆ ਜਿਹੜੇ ਪ੍ਰਚਾਰਕ ਨੂੰ ਕਲਗੀਆਂ ਵਾਲੇ ਨੇ ਥਾਪਿਆ ਹੈ। ਤੇ ਜਿਹੜਾ ਪ੍ਰਚਾਰ ਆਪਣੀ ਮਤ ਅਨੁਸਾਰ ਕਰਦਾ ਹੈ ਸਾਡਾ ਕੋਈ ਉਹਦੇ ਨਾਲ ਵੈਰ ਵਿਰੋਧ ਨਹੀਂ ਹੈ, ਪਰ ਅਸੀਂ ਉਹਦਾ ਬਚਨ ਨਹੀਂ ਮੰਨਾਂਗੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਖਾਲਸਾ ਪੰਥ ਪ੍ਰਗਟ ਦਿਵਸ ਮਨਾਉਣ ਦਾ ਮਤਲਬ ਇਹ ਹੈ, ਦੋ ਚੀਜ਼ਾਂ ਆਪਣੇ ਜ਼ਿਹਨ ਵਿੱਚ ਪੱਕੀਆਂ ਕਰ ਲਿਓ। ਪਹਿਲੀ ਕਿ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਗੁਰੂ ਗ੍ਰੰਥ ਸਾਹਿਬ ਨੇ, ਤੇ ਸਾਡੀ ਪੌਲ ਹੈ ਖੰਡੇ ਬਾਟੇ ਦੀ ਪੌਲ। ਅਸੀਂ ਕਿਸੇ ਦੂਸਰੇ ਕੋਲੋਂ ਜਾ ਕੇ ਨਾਮ ਨਹੀਂ ਲੈਣਾ। ਦੂਸਰਾ ਸਾਡਾ ਗੁਰੂ ਗ੍ਰੰਥ ਸਾਹਿਬ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ। ਤੇ ਅੱਗੇ ਕੀ ਕਿਹਾ ਹੈ? ਸਭ ਸਿੱਖਣ ਕੋ ਹੁਕਮ ਹੈ। ਕੀ ਹੁਕਮ ਹੈ? ਗੁਰੂ ਮਾਨਿਓ ਗ੍ਰੰਥ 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 ਖਾਲਸਾ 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 ਗੁਰੂ ਮਾਨਿਓ ਗ੍ਰੰਥ। ਜਰਾ ਬੋਲ ਕੇ ਦੱਸ ਦਿਓ। ਸਭ ਸਿੱਖਣ ਕੋ ਕੀ ਹੁਕਮ ਹੈ? ਨਹੀਂ ਵਿਅੰਜ ਨਹੀਂ,
ਗੱਜ ਕੇ ਜਰਾ, ਸਭ ਸਿੱਖਣ ਕੋ ਹੁਕਮ ਹੈ। ਥੋੜੀ ਹੋਰ ਕਿਰਪਾ ਕਰਿਓ, ਸਭ ਸਿੱਖਣ ਕੋ ਹੁਕਮ ਹੈ। ਵਾਹ ਵਾਹ ਭਾਗਾਂ ਵਾਲਿਓ, ਜਿਉਂਦੇ ਰਹੋ ਵਸਦੇ ਰਹੋ, ਗੁਰੂ ਕਿਰਪਾ ਕਰੇ। ਤੇ ਦੂਜਾ ਜਿਹੜਾ ਦਾਸ ਕਹਿ ਰਿਹਾ ਸੀ ਵੀ ਜਿਹੜੀ ਚੀਜ਼ ਦਾ ਬਹੁਤ ਜ਼ਿਆਦਾ ਸਟੇਜਾਂ ਤੋਂ ਜਿਹੜੇ ਗੁਰੂ ਦੇ ਬਖਸ਼ੇ ਹੋਏ ਨੇ ਪ੍ਰਚਾਰਕ, ਉਹ ਨਹੀਂ ਬਾਤ ਕਹਿੰਦੇ। ਕੁਝ ਸਾਡੇ ਵੀਰ ਕਹਿੰਦੇ ਨੇ ਵੀ ਵਾਹਿਗੁਰੂ ਵਾਹਿਗੁਰੂ ਨਹੀਂ ਕਹਿਣਾ, ਤੇ ਆਪਾਂ ਅੱਜ ਕਹਿਣਾ। ਜਰਾ ਇੱਕ ਵਾਰ ਨਾ ਹਾਲ ਵਿੱਚ ਗੂੰਜ ਪਾ ਦਿਓ ਸਾਰੇ, ਤਖਤ ਸ੍ਰੀ ਕੇਸਗੜ੍ਹ ਤੇ ਸੁਰਤ ਲੈ ਜਾਓ। ਤੇ ਬਾਪੂ ਦਾ ਹੁਕਮ, ਕਿਉਂਕਿ ਕੱਲ 30 ਪ੍ਰਾਣੀਆਂ ਨੇ ਅੰਮ੍ਰਿਤ ਛਕਿਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਬੜੀ ਵੱਡੀ ਕਿਰਪਾ ਹੈ। ਇਹ ਸਿਹਰਾ ਜਾਂਦਾ ਹੈ ਗੁਰੂ ਘਰ ਦੇ ਪ੍ਰਬੰਧਕਾਂ ਤੇ ਗੁਰੂ ਘਰ ਦੇ ਵਜ਼ੀਰਾਂ ਦੇ ਸਿਰ ਤੇ, ਕਿ ਇਹ ਗੁਰੂ ਘਰ ਦੀ ਬਾਤ ਇੱਥੋਂ ਕਹੀ ਜਾਂਦੀ ਹੈ। ਤੇ ਸੰਗਤ ਨੇ ਉਸ ਗੱਲ ਨੂੰ ਮੰਨ ਕੇ ਖੰਡੇ ਬਾਟੇ ਦੀ ਪੋਲ ਛੋਟੇ ਛੋਟੇ ਬੱਚਿਆਂ ਨੇ, ਸਾਡੀਆਂ ਧੀਆਂ ਨੇ ਵੀ ਛਕਿਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਜਦੋਂ ਪੰਜਾਂ ਪਿਆਰਿਆਂ ਨੇ ਅੰਮ੍ਰਿਤ ਛਕਾਇਆ, ਉਹਨਾਂ ਨੇ ਇਹ ਬਾਤ ਕਹੀ, ਅੱਜ ਤੋਂ ਤੁਹਾਡੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਸੀਂ ਆਨੰਦਪੁਰ ਦੇ ਵਾਸੀ, ਤੁਹਾਡੀ ਮਾਂ ਮਾਤਾ ਸਾਹਿਬ ਕੌਰ ਜੀ, ਤੁਹਾਡਾ ਨਿਤਨੇਮ ਜਪਜੀ ਸਾਹਿਬ, ਜਾਪ ਸਾਹਿਬ, ਤਪ ਪ੍ਰਸਾਦ ਸਬਈਏ, ਚੌਪਈ ਸਾਹਿਬ, ਆਨੰਦ ਸਾਹਿਬ, ਆਹ ਸੰਧਿਆ ਸਮੇਂ ਸੋਦਰ ਰਹਿਰਾ ਸਾਹਿਬ, ਰਾਤਨੀ ਕੀਰਤਨ ਸੋਹਲਾ, ਤੁਹਾਡਾ ਮੂਲ ਮੰਤਰ ਇੱਕ ਓੰਕਾਰ। ਪੜੋ ਸਾਰੇ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਖਾਲਸਾ ਜੀ, ਇਹ ਸਾਡਾ ਮੂਲ ਮੰਤਰ ਹੈ। ਤੇ ਸਾਡਾ ਗੁਰਮੰਤਰ ਕੀ ਹੈ? ਵਾਹਿਗੁਰੂ ਵਾਹਿਗੁਰੂ। ਗੱਜ ਕੇ ਵਾਹਿਗੁਰੂ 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 ਗੁਰ ਮੰਤਰ ਹੈ ਜੀ। ਵਾਹਿਗੁਰੂ ਗੁਰ ਮੰਤਰ ਜਪੋ ਜੀ। ਵਾਹਿਗੁਰੂ ਜੀ ਵਾਹਿਗੁਰੂ ਗੁਰ ਮੰਤਰ ਹੈ। ਵਾਹਿਗੁਰੂ ਗੁਰ ਮੰਤਰ ਹੈ। ਅੱਛਾ, ਅਸੀਂ ਸਟੇਜ ਤੋਂ ਕਹਾਂਗੇ ਵਾਹਿਗੁਰੂ, ਤੇ ਤੁਸੀਂ ਸਾਰੇ ਤਖਤ ਸ੍ਰੀ ਕੇਸਗੜ੍ਹ ਦੇ ਚਰਨਾਂ ਵਿੱਚ, ਬਾਪੂ ਦੇ ਚਰਨਾਂ 'ਚ ਧਿਆਨ ਕਰਕੇ ਕਹਿਓ ਗੁਰ ਮੰਤਰ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅਸੀਂ ਹੁਣ ਸਾਰੇ ਇਕੱਠੇ ਕਵਾਂਗੇ ਸਟੇਜ ਤੋਂ ਵਾਹਿਗੁਰੂ, ਤੇ ਤੁਸੀਂ ਗੱਜ ਕੇ ਕਹਿਓ। ਮੇਰੀਆਂ ਭੈਣਾਂ ਵੀ, ਵੀਰ ਵੀ, ਜਿਹੜੇ ਮੱਥਾ ਵੀ ਟੇਕਦੇ, ਅੱਜ ਪਤਾ ਲੱਗ ਜਾਵੇ ਸਾਡਾ ਗੁਰ ਮੰਤਰ ਕੀ ਹੈ। ਇਸੇ ਗੁਰ ਮੰਤਰ ਨੇ ਸਾਧ ਸੰਗਤ ਜੀ ਤੁਹਾਡੀ ਸੁਰਤ ਨੂੰ 10ਵੇਂ ਦਵਾਰ ਵਿੱਚ ਲੈ ਕੇ ਜਾਣਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਸੇ ਗੁਰ ਮੰਤਰ ਨੇ, ਕਹਿੰਦੇ ਹੋ ਨਾ 10ਵਾਂ ਦਵਾਰ, ਫੇਸਬੁੱਕ ਤੋਂ ਦੇਖਿਆ ਸੀ ਉਹਦਾ 10ਵਾਂ ਦਵਾਰ। ਉਹ ਕਹਿੰਦੇ ਸੀ ਆਇਓ ਤੁਹਾਨੂੰ ਵੀ ਦੱਸਾਂਗੇ। ਨਹੀਂ ਭਾਈ ਗੁਰਮੁਖੋ, 10ਵਾਂ ਦਵਾਰ ਤੁਹਾਡਾ ਉਦਣ ਖੁੱਲੇਗਾ ਜਿੱਦਣ 10ਵੇਂ ਪਾਤਸ਼ਾਹ ਕਲਗੀਧਰ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਨਮੁਖ ਖੜੇ ਹੋ ਕੇ ਪੰਜਾਂ ਪਿਆਰਿਆਂ ਤੋਂ ਖੰਡੇ ਬਾਟੇ ਦੀ ਪੋਲ ਛਕ ਕੇ ਅੰਮ੍ਰਿਤ ਵੇਲੇ ਉੱਠ ਕੇ ਗੁਰਮੰਤਰ ਦਾ ਜਾਪ ਕਰੋਗੇ, ਮੂਲ ਮੰਤਰ ਦੀ ਸ਼ਬਦ ਦੀ ਕਮਾਈ ਕਰੋਗੇ, ਉਸ ਦਿਨ ਤੁਹਾਡਾ 10ਵਾਂ ਦਵਾਰ ਖੁੱਲੇਗਾ। 10ਵੇਂ ਦਵਾਰ ਤੋਂ ਭਾਵ ਤੁਸੀਂ ਨਿਜ ਘਰ ਵਿੱਚ, ਆਪਣੇ ਘਰ ਵਿੱਚ, ਗੁਰੂ ਦੇ ਘਰ ਵਿੱਚ ਪਹੁੰਚ ਜਾਓਗੇ। ਆਓ ਹੁਣ ਅਸੀਂ ਕਹਾਂਗੇ ਵਾਹਿਗੁਰੂ, ਤੁਸੀਂ ਕਹਿਣਾ ਗੁਰ ਮੰਤਰ ਹੈ। ਸਾਰੇ ਕਹਾਂਗੇ ਵਾਹਿਗੁਰੂ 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 ਵਾਹਿਗੁਰੂ। ਬਸ ਖਾਲਸਾ ਜੀ, ਅੱਜ ਇਹ ਗੁਰ ਮੰਤਰ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਤਾਂ ਜਪਣਾ ਹੀ ਹੈ, ਜਿਨ੍ਹਾਂ ਨਹੀਂ ਛਕਿਆ ਨਾ ਤੁਸੀਂ ਵੀ ਜਪਣਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੁਸੀਂ ਵੀ ਸ਼ਬਦ ਦੀ ਕਮਾਈ ਕਰਨੀ ਹੈ।
ਭਾਈ ਗੁਰਦਾਸ ਜੀ ਕਹਿੰਦੇ ਹਰ ਵਾਹਿਗੁਰੂ। ਆ ਦੇਖੋ ਗੁਰਦਾਸ ਜੀ, ਭਾਈ ਗੁਰਦਾਸ ਜੀ ਕਹਿੰਦੇ ਨੇ ਹਰ ਵਾਹਿਗੁਰੂ, ਹਰ ਵਾਹਿਗੁਰੂ ਕੀ ਇਹ ਗੁਰ ਮੰਤਰ ਹੈ, ਗੁਰੂ ਦਾ ਮੰਤਰ ਹੈ, ਕਲਗੀਧਰ ਜੀ ਦਾ ਬਖਸ਼ਿਆ ਮੰਤਰ ਹੈ। ਤੇ ਇਸ ਮੰਤਰ ਨਾਲ ਭਾਈ ਜੀ ਕੀ ਹੋਏਗਾ ਜੇ ਜਪਾਂਗੇ? ਕਹਿੰਦੇ ਜਗ ਤਾਰਨ ਹਾਰਾ, ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜੇ ਇਸ ਮੰਤਰ ਦੀ ਸ਼ਬਦ ਦੀ ਕਮਾਈ ਕਰੇਗਾ ਸੰਗਤ ਵਿੱਚ ਬੈਠ ਕੇ, ਤੇ ਇਹ ਤੈਨੂੰ ਹੀ ਨਹੀਂ, ਇਸ ਮੰਤਰ ਵਿੱਚ ਇਤਨੀ ਪਾਵਰ ਹੈ, ਇਤਨੀ ਪ੍ਰਚੰਡ ਸ਼ਕਤੀ ਹੈ ਕਿ ਇਹ ਮੰਤਰ ਤਾਂ ਸਾਰੇ ਜਗ ਨੂੰ, ਸਾਰੀ ਸ੍ਰਿਸ਼ਟੀ ਨੂੰ ਤਾਰਨ ਦੀ ਸਮਰੱਥਾ ਰੱਖਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਹਰ ਵਾਹਿਗੁਰੂ, ਹਰ ਵਾਹਿਗੁਰੂ ਗੁਰ ਮੰਤਰ ਜਗ ਤਾਰਨ ਹਾਰਾ। ਕਹਿੰਦੇ ਜੋ ਸਿਮਰੈ, ਪੜੋ, ਜੋ ਸਿਮਰੈ ਨਰ ਪ੍ਰੇਮ ਸਿਉ ਪਹੁੰਚੈ ਦਰਬਾਰਾ। ਜੋ ਸਿਮਰੈ ਨਰ ਪ੍ਰੇਮ ਸਿਉ ਪਹੁੰਚੈ ਦਰਬਾਰਾ। ਸਭ ਪਕੜੋ ਚਰਨ ਗੋਬਿੰਦ ਕੇ, ਛਾਡੋ ਜੰਜਾਰਾ। ਸਭ ਪਕੜੋ ਚਰਨ ਗੋਬਿੰਦ ਕੇ, ਛਾਡੋ ਜੰਜਾਰਾ। ਛਾਡੋ ਜੰਜਾਰਾ, ਛਾਡੋ ਜੰਜਾਰਾ, ਛਾਡੋ ਜੰਜਾਰਾ, ਛਾਡੋ ਜੰਜਾਰਾ। ਛਾਡੋ ਜੰਜਾਰਾ, ਛਾਡੋ ਜੰਜਾਰਾ, ਛਾਡੋ ਜੰਜਾਰਾ, ਛਾਡੋ ਜੰਜਾਰਾ। ਸਭ ਪਕੜੋ ਚਰਨ ਗੋਬਿੰਦ ਕੇ, ਛਾਡੋ ਜੰਜਾਰਾ। ਸਭ ਪਕੜੋ ਚਰਨ ਗੋਬਿੰਦ ਕੇ, ਛਾਡੋ ਜੰਜਾਰਾ। ਤਬ ਵੈ ਨਿਰਖेंगे ਸੁਰਗ ਮੈਂ, ਤਬ ਵੈ ਨਿਰਖेंगे ਸੁਰਗ ਮੈਂ ਆਨੰਦ ਸੁਹੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਆਪੇ ਗੁਰ ਚੇਲਾ। ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਤਬ ਵਹ ਨਿਰਖेंगे ਸੁਰਗ ਮੈਂ, ਤਬ ਵਹ ਨਿਰਖेंगे ਸੁਰਗ ਮੈਂ ਆਨੰਦ ਸੁਹੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਨਿਤ ਹੀ ਦਰਗਹਿ ਕੁਟੀਆਂ ਮਨ ਮੁਖ ਕੁੜਿਆਰਾ। ਨਿਤ ਹੀ ਦਰਗਹਿ ਕੁਟੀਆਂ ਮਨ ਮੁਖ ਕੁੜਿਆਰਾ। ਤੈ ਪਹੁੰਚੇ ਸੋਈ, ਤੈ ਪਹੁੰਚੇ ਸੋਈ ਜੋ ਹਰ ਭਜੈ ਸਭ ਤਜੈ ਬਿਕਾਰਾ। ਤੈ ਪਹੁੰਚੇ ਸੋਈ, ਤੈ ਪਹੁੰਚੇ ਸੋਈ, ਸੋਈ ਤੈ ਪਹੁੰਚੇ। ਕਹਿੰਦੇ ਖੰਡੇ ਦੀ ਪੋਲ ਛੱਕ ਜੇ ਮੇਰੇ ਘਰ ਵਿੱਚ ਪਹੁੰਚਣਾ ਹੀ, ਖਾਸ ਰੂਪ ਬਣਨਾ ਹੀ, ਤੇ ਫਿਰ ਆ ਰਸਤਾ ਹੈ। ਭਾਈ ਗੁਰਦਾਸ ਜੀ ਕਹਿੰਦੇ ਤੈ ਹੈ ਪਹੁੰਚ
ਪਹੁੰਚੈ ਸੋਈ ਜੋ ਹਰ ਭਜੈ। ਜਿਹੜਾ ਸਿਮਰਨ ਕਰੇਗਾ ਉਹ ਹੀ ਪਹੁੰਚੇਗਾ। ਤੁਰਿਆ ਹੀ ਪਹੁੰਚਦਾ, ਜਿਹੜਾ ਤੁਰਿਆ ਹੀ ਨਹੀਂ ਉਹਨੇ ਪਹੁੰਚਣਾ ਕਿਤੇ। ਤਹਿ ਪਹੁੰਚੈ ਸੋਈ ਜੋ ਹਰ ਭਜੈ। ਅਗਲੀ ਬਾਤ, ਹਰ ਵੀ ਭਜੈ। ਵੱਡੀ ਬਾਤ ਕਹਿਤੀ ਨਾਲ ਭਾਈ ਜੀ ਨੇ। ਸਭ ਤਜੈ ਵਿਕਾਰਾ। ਸਭ ਤਜੈ, ਜਿਤਨੇ ਵੀ ਵਿਕਾਰ ਨੇ, ਤੇ ਇਹ ਆਪਣੇ ਹੱਥ ਨਹੀਂ ਹੈ, ਮਹਾਰਾਜ ਹੈ ਵੀ ਨੇ ਮੇਰੇ ਤੇ। ਇਹ ਪੰਜ ਨੇ, ਮੈਂ ਕੱਲਾ ਵਾਂ, ਕੀ ਕਰਾਂ? ਕਹਿੰਦੇ ਕੋਈ ਨਹੀਂ ਪੁੱਤਰਾ, ਤੈਨੂੰ ਰਾਹ ਦੱਸ ਦਿੰਨੇ ਆ। ਲੜ, ਸੁਰਮਾ ਬਣ। ਉਹ ਮੈਂ ਤਾਂ ਸਵਾ ਲੱਖ ਨਾਲ ਲੜਾ ਦਿੱਤੇ, ਤੂੰ ਪੰਜਾਂ ਨਾਲ ਨਹੀਂ ਲੜ ਸਕਦਾ। ਬੋਲੋ ਸਤਨਾਮ ਸਿੰਘ ਵਾਹਿਗੁਰੂ। ਰਸਤਾ ਦੱਸਦੇ ਨੇ, ਮਾਰਗ ਦੱਸਦੇ ਨੇ, ਅਪਣਾਉਣਾ ਆਪਾਂ, ਚੱਲਣਾ ਆਪਾਂ। ਅਵਰ ਪੰਚ ਹਮ ਇੱਕ ਜਨਾ। ਇਹ ਗੁਹਾਰ ਹੈ, ਉਹ ਪੰਜ ਮੈਂ ਕੱਲਾ। ਕਿਉਂ ਰਾਖੇ ਕਾਰਬਾਰ ਮਨਾ। ਮਾਰੇ ਲੂਟੇ ਨੀਤ ਨੀਤ। ਕਿਸ ਆਗੇ ਕਰੇ ਪੁਕਾਰ ਜਨਾ। ਪਾਸ਼ਾ ਕਹਿੰਦੇ ਘਬਰਾ ਨਾ, ਮੈਂ ਤੇਰੀ ਗੱਲ ਸੁਣ ਲਈ। ਮਹਾਰਾਜ ਫਿਰ ਕਿਰਪਾ ਕਰੋ। ਕਹਿੰਦੇ ਆ ਕੰਮ ਕਰ ਲਈ। ਸ੍ਰੀ ਰਾਮ ਨਾਮ, ਆ ਕੰਮ ਬਸ। ਜਿਹੜੀ ਤੈਨੂੰ ਪੋਹਲ ਦਿੱਤੀ ਹੈ ਨਾ ਪੰਜਾਂ ਨੇ, ਮੇਰਾ ਮੰਤਰ ਦਿੱਤਾ ਹੈ ਤੈਨੂੰ, ਬਸ ਅੰਮ੍ਰਿਤ ਵੇਲੇ ਉੱਠ ਕੇ ਨਾ ਇਹਦੀ ਕਮਾਈ ਕਰ। ਸ੍ਰੀ ਰਾਮ ਨਾਮਾ ਉਚਰ ਮਨਾ। ਬਸ ਇਹ ਤੂੰ ਜਦੋਂ ਸਿਮਰਨ ਕਰੇਗਾ ਤੇ ਨਾਲ ਅਰਦਾਸ ਰੱਖੀ। ਅਰਦਾਸ ਰੱਖੀ ਕੀ? ਕਾਮ ਕ੍ਰੋਧ ਲੋਭ ਝੂਠ ਨਿੰਦਾ ਤਜੈ ਬੇਕਾਰਾ। ਤਾਂ ਤਜੇ ਜਾਣੇ ਨੇ। ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ। ਮੇਰੇ ਵਿੱਚ ਬਲ ਨਹੀਂ ਨਾ, ਮੈਂ ਬਲ ਹੀ ਨਾ। ਤੁਸੀਂ ਮੇਰੇ ਮਾਲਕ ਹੋ, ਤੁਸੀਂ ਮੇਰੇ ਬਾਪੂ ਹੋ, ਤੁਸੀਂ ਮੇਰੇ ਪਿਤਾ ਹੋ, ਤੁਸੀਂ ਕਿਰਪਾ ਕਰੋ। ਵਾਹ ਵਾਹ। ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ। ਇਹ ਪੀਤਰ ਤੇ ਇਨ ਕੋ ਡਰ ਆਪਨ ਨਿਕਟ ਬੁਲਾਵੋ। ਤਹਿ ਪਹੁੰਚੇ ਸੋਈ ਜੋ ਹਰ ਭਜੈ ਸਭ ਤਜੇ ਬਿਕਾਰਾ। इस मन चंचल को घेर कर सिमरे कर तारा। फिर तब पहुंचे हर हुक्म स्यो निज दसवें द्वारा। फिर सहजे पेटे गगन में आत्म निरतारा। तब वह निरखेंगे स्वर्ग में, तब वह निरखेंगे स्वर्ग में आनंद सुहेला। वाह वाह गोविंद सिंह आपे गुर चेला। वाह वाह गोविंद सिंह आपे गुर चेला। वाह वाह गोविंद सिंह आपे गुर चेला। आपे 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 गुर चेला चेला। वाहिगुरू। ਸੋ ਸਾਰੀ ਸੰਗਤ ਨੂੰ ਖਾਲਸਾ ਪ੍ਰਗਟ ਦਿਵਸ ਦੀਆਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚੋਂ, ਗੁਰੂ ਘਰ ਦੇ ਸਾਰੇ ਹੀ ਵਜ਼ੀਰ ਸਾਹਿਬਾਨਾਂ ਵੱਲੋਂ, ਗੁਰੂ ਘਰ ਦੇ ਸਾਰੇ ਹੀ ਸਮੁੱਚੇ ਨੌਜਵਾਨ ਪ੍ਰਬੰਧਕਾਂ ਵੱਲੋਂ, ਸੇਵਾਦਾਰਾਂ ਵੱਲੋਂ ਬੇਅੰਤ ਬੇਅੰਤ ਵਧਾਈਆਂ। ਸਤਿਗੁਰੂ ਮਿਹਰਾਂ ਕਰਨ, ਖੁਸ਼ੀਆਂ ਬਖਸ਼ਣ। ਆਓ ਜਿਨ੍ਹਾਂ ਦਾ ਆਪਾਂ ਇੰਤਜ਼ਾਰ ਕਰ ਰਹੇ ਸੀ, ਅਸਤਕਾਰਯੋਗ ਭਾਈ ਸਾਹਿਬ ਭਾਈ ਪ੍ਰਪਾਲ ਸਿੰਘ ਜੀ, ਜਿਨ੍ਹਾਂ ਤੇ ਬੜੀ ਕਿਰਪਾ ਨਜ਼ਰੇ ਰਹਿਮਤ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਚਰਨਾਂ ਵਿੱਚ ਬੇਅੰਤ ਸਮਾਂ ਸੇਵਾਵਾਂ ਕਰਦੇ ਰਹੇ, ਉਹ ਸਾਡੇ ਸਾਹਮਣੇ ਆਏ ਨੇ। ਸਤਿਗੁਰੂ ਜੀ ਦੀਆਂ ਅਸੀਸਾਂ ਨਾਲ ਸਾਨੂੰ ਗੁਰ ਸ਼ਬਦ ਦੁਆਰਾ ਜੋੜਨਗੇ। ਆਓ ਉਹਨਾਂ ਨੂੰ ਜੀ ਆਇਆਂ ਨੂੰ ਕਹੀਏ ਤੇ ਨਾਲ ਹੀ ਫਤਿਹ ਬੁਲਾ ਦਿਓ ਗੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਦਾ ਟਾਈਮ ਵੈਸੇ 12:15 ਵਜੇ ਤੱਕ ਹੈ, ਪਰ ਜਿਤਨਾ ਚਿਰ ਭਾਈ ਸਾਹਿਬ ਨਹੀਂ ਆ ਜਾਂਦੇ, ਹਾਂਜੀ 12:30,
12:30 ਵਜੇ ਤੱਕ ਸਮਾਂ ਸਿੰਘ ਸਾਹਿਬ ਜੀ ਦਾ। ਸੋ ਉਸ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਤੋਂ, ਉਹ ਸਾਨੂੰ ਗੁਰੂ ਚਰਨਾਂ ਨਾਲ ਜੋੜਨਗੇ। ਆਓ ਸਾਰੇ ਕੀਰਤਨ ਸਰਵਨ ਕਰੀਏ ਤੇ ਸਤਿਗੁਰੂ ਜੀ ਦੀਆਂ ਅਸੀਸਾਂ ਦੇ ਪਾਤਰ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਜੇ ਹੀ ਰੱਖਣੇ ਜੀ। ਚਾਲੂ ਕਰ ਲਿਓ, ਮੈਂ ਕਰਤਾ। ਵਾਹਿਗੁਰੂ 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 ਸਾਹਿਬ ਜੀਓ ਸੋ ਜਾਣੇ ਜਿਨ ਚਾਖਿਆ ਹਰ ਨਾਮ ਅਮੋਲਾ, ਸੋ ਜਾਣੇ ਸੋ ਜਾਣੇ ਸੋ ਜਾਣੇ ਜਿਨ ਚਾਖਿਆ ਹਰ ਨਾਮ ਅਮੋਲਾ। ਕੀਮਤ ਕਹਿਣ ਨ ਜਾਈਏ ਕਿਆ ਕਹਿ ਮੁਖ ਬੋਲਾ, ਸਫਲ ਦਰਸ਼ਨ ਤੇਰਾ ਪਾਰ ਬ੍ਰਹਮ, ਗੁਣ ਨਿਧ ਤੇਰੀ ਬਾਣੀ। ਗੁਣ ਨਿਧ ਤੇਰੀ ਬਾਣੀ, ਪਾਓ ਧੂਰ ਤੇਰੇ ਦਾਸ ਕੀ, ਨਾਨਕ ਕੁਰਬਾਨੀ। ਅੰਮ੍ਰਿਤ ਪੀਵੋ
ਸਦਾ ਚਿਰਜੀਵ ਹਰ ਸਿਮਰਤ ਆਨੰਦ ਅਨੰਤ ਹਰ ਸਿਮਰਤ ਆਨੰਦ ਆਨੰਦ। ਖੁੱਲਿਆ ਕਰਮ ਕਿਰਪਾ ਭਾਈ ਠਾਕੁਰ ਕੀਰਤਨ ਹਰ ਹਰ ਗਾਈ। ਦਾਸਾਂ ਦਾ ਅੱਜ ਲਾਸਟ ਦੀਵਾਨ ਹੈ। ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਸੰਗਤਾਂ ਦੀ ਡਿਮਾਂਡ ਹੈ ਵੀ ਦਸਮ ਪਾਤਸ਼ਾਹ ਦਾ ਇੱਕ ਤਰਾਨਾ ਸਾਨੂੰ ਜ਼ਰੂਰ ਸੁਣਾਇਓ। ਆਓ ਦਸਮ ਪਾਤਸ਼ਾਹ ਦੀ ਬਾਣੀ ਦਾ ਤਰਾਨਾ। ਦਦਰ ਦਾਨੇ ਦਾਨੇ ਤੁਮ ਦਾਨੇ ਤਲ ਤੁਮ ਤਿਰਨਾ। ਜੇ ਚੰਗਾ ਲੱਗਾ ਜਕਾਰਾ ਜ਼ਰੂਰ ਛੱਡਿਓ। ਤਦਰ ਦਾਨੇ ਦਾਨੇ ਤੁਮ ਦਾਨੇ ਤੁਮ ਦਾਨੇ ਤੁਮ ਦਾਨੇ ਤਲ ਤੁਮ ਨਾ। ਤਦਰ ਦਾਨੇ ਦਾਨੇ ਤੁਮ ਦਾਨੇ ਤਲ ਤੁਮ ਨਾ। ਇੱਥੇ ਸਨੀ ਦਾਨੇ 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 ਧਮ ਮਾ ਪਗਾ ਮਰੇ ਗਾ ਮਾ ਪਗਾ ਮ ਗਰੇ ਸਾ। ਤਦਰ ਦਾਨੇ ਦਾਨੇ ਤੁਮ ਦਾਨੇ ਤਲ ਤੁਮ ਤਿਰਨਾ। ਤਦਰ ਦਾਨੇ ਦਾਨੇ ਤੁਮ ਦਾਨੇ ਤਲ ਤੁਮ ਤਿਰਨਾ। ਨਿਸਾ ਸ ਦਾਨੇ ਦਾਨੇ ਇੰਦ ਬਦ ਬਦ ਦ ਮ ਪ ਮ ਪ ਪ ਗ ਮ ਮ ਰੇ ਗਾ ਗ ਸ ਰੇ ਸ ਨੀ ਸ ਗ ਰੇ ਗ ਮ ਪ ਗ ਮ ਪ ਨੀ ਦ ਨੀ ਧ ਮ ਮ ਪ ਗ ਮ ਰੇ ਗ ਮ ਪ ਗ ਮ ਪ ਦ ਨੀ ਧ ਪ ਮ ਗ ਰੇ ਗ ਦ ਦ ਦਰ ਦਾਨੇ ਦਾਨੇ ਤੁਮ ਦਾਨੇ ਤਲ ਤੁਮ ਨਾ। ਤਦਰ ਦਾਨੇ ਦਾਨੇ ਤੁਮ ਦਾਨੇ ਤਲ ਤੁਮ ਤਿਰਨਾ। ਦਾਗੜ ਦੀ ਤਰਾਮ ਤ੍ਰਿਦਾਨ ਦਾਗੜ ਦੀ ਦੇਮ ਤਿਰਨਾ। ਦਾਗੜ ਦੀ ਤ੍ਰੇਮ ਤ੍ਰਿਗਦਾਨ ਦਾਗੜ ਦੀ ਤੋਮ ਤਿਰਨਾ। ਦਾਗੜ ਦੀ ਤੋਮ ਤਿਰਨਾ ਦਾਗੜ ਦੀ ਤੋਮ ਤਿਰਨਾ ਦਾਗੜ ਦੀ ਤੋਮ ਤਿਰਨਾ ਦਾਗੜ ਦੀ ਤੋਮ ਦਰ ਦਾਨੇ ਦਾਨੇ ਤੁਮ ਦਾਨੇ ਤਲ ਤੁਮ ਤਿਰਨਾ। ਦਰ ਦਾਨੇ ਦਾਨੇ ਤੁਮ ਦਾਨੇ ਤਲ ਤਿਰਨਾ। ਦਰ ਦਾਨੇ ਦਾਨੇ ਤੁਮ ਦਾਨੇ ਤਲ ਤੁਮ ਤਿਰਨਾ। ਤੁਮ ਤਿਰਨਾ ਤੁਮ ਤਿਰਨਾ ਤੁਮ ਤਿਰਨਾ ਤੁਮ ਤਿਰਨਾ ਤੁਮ ਤਿਰਨਾ। ਦਦਰ ਦਾਨੇ ਦਾਨੇ ਤੁਮ ਦਾਨੇ ਤਲ ਤੁਮ ਤਿਰਨਾ। ਦਦਰ ਦਾਨੇ ਦਾਨੇ ਤੁਮ ਦਾਨੇ ਤਲ ਤੁਮ ਤਿਰਨਾ। ਦਾਨੇ ਦਾਨੇ ਦਾਨੀ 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 ਦਾਨੀ। ਤਦਰ ਦਾਨੇ ਦਾਨੇ ਤੁਮ ਦਾਨੇ ਤਲ ਤੁਮ ਤਿਰਨਾ। ਤਦਰ ਦਾਨੇ ਦਾਨੇ ਤੁਮ ਦਾਨੇ ਤਲ ਤੁਮ ਤਿਰਨਾ। ਦਾਗੜ ਦੀ ਤਰੋਮ ਤੁਮ ਤੀਮ ਦਾਗੜ ਦੀ ਕੋਮ ਕਿਰਨਾ। ਦਾਗੜ ਦੀ ਧੋਮ ਧੁਮ ਧੀਰ ਦਾਗੜ ਦੀ ਕੋਮ ਕਿਰਨਾ। ਕੋਮ ਕਿਰਨਾ ਕੋਮ ਕਿਰਨਾ। ਦਦਰ ਦਾਨੇ ਦਾਨੇ ਤੁਮ ਦਾਨੇ ਤਲ ਤੁਮ ਤਿਰਨਾ। ਦਦਰ ਦਾਨੇ ਦਾਨੇ ਤੁਮ ਦਾਨੇ ਤਲ ਤੁਮ ਤਿਰਨਾ। ਦਦਰ ਦਾਨੇ ਦਾਨੇ ਤੁਮ ਦਾਨੇ ਤਲ ਤੁਮ ਤਿਰਨਾ। ਤੁਮ ਤਿਰਨਾ ਤੁਮ ਤਿਰਨਾ ਤੁਮ ਤਿਰਨਾ ਤੁਮ ਤਿਰਨਾ। ਦਦਰ ਦਾਨੇ ਦਾਨੇ ਦਾਨੀ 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 ਦਾਰੇ। ਦਦਰ ਦਾਨੇ ਦਾਨੇ ਤੁਮ ਦਾਨੇ ਤਲ ਤੁਮ ਤਿਰਨਾ।
ਦੀ ਧੂਮ ਧੂਮ ਦੀਮ ਦਾਗੜ ਦੀ ਧੇਮ ਦੇਰ ਨਾ ਕਾਗੜ ਦੀ ਧੂਮ ਧੂਮ ਤੀਮ ਕਾਗੜ ਦੀ ਘੁੰਮ ਕਿਰਣਾ ਦੱਦਰ ਦਾਨੀ ਦਾਨੀ ਤੁਮ ਦਾਨੀ ਤਲ ਤੁਮ ਤਿਰਨਾ ਦੱਦਰ ਦਾਨੀ ਦਾਨੀ ਤੁਮ ਦਾਨੀ ਤਲ ਤਿਰਨਾ ਦੱਦਰ ਦਾਨੀ ਦਾਨੀ ਤੁਮ ਦਾਨੀ ਤਲ ਤੁਮ ਤਿਰਨਾ ਦੱਦਰ ਦਾਨੀ ਦਾਨੀ ਤੁਮ ਦਾਨੀ ਤਲ ਤੁਮ ਤਿਰਨਾ ਦੱਦਰ ਦਾਨੀ ਦਾਨੀ ਤੁਮ ਦਾਨੀ ਤਲ ਤੁਮ ਤਿਰਨਾ ਤੁਮ ਤਿਰਨਾ ਤੁਮ ਤਿਰਨਾ ਤੁਮ ਤਿਰਨਾ ਤੁਮ ਤਿਰਨਾ ਦੱਦਰ ਦਾਨੀ ਦਾਨੀ ਤੁਮ ਦਾਨੀ ਤੁਮ ਤਿਰਨਾ ਦੱਦਰ ਦਾਨੀ ਦਾਨੀ ਤੁਮ ਦਾਨੀ ਤੁਮ ਤਿਰਨਾ ਦੱਦਰ ਦਾਨੀ ਦਾਨੀ ਤੁਮ ਦਾਨੀ ਤਿਰਨਾ ਤੁਮ ਤਿਰਨਾ ਤੁਮ ਤਿਰਨਾ ਤੁਮ ਤਿਰਨਾ ਚੌਥਾ ਲੈ ਠੀਕ ਹੈ ਉਚਰੋ ਰਾਮ ਨਾਮ ਲਖ ਬਾਰੀ ਉਚਰੋ ਰਾਮ ਨਾਮ ਲਖ ਬਾਰੀ ਉਚਰੋ ਰਾਮ ਨਾਮ ਲਖ ਬਾਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ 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 ਉਚਰੋ ਰਾਮ ਨਾਮ ਲਖ ਬਾਰੀ ਉਚਰੋ ਰਾਮ ਨਾਮ ਲਖ ਬਾਰੀ ਉਚਰੋ ਰਾਮ ਨਾਮ ਲਖ ਬਾਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀਆ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਉਚਰੋ ਰਾਮ ਨਾਮ ਲਖ ਬਾਰੀ ਉਚਰੋ ਰਾਮ ਨਾਮ ਲਖ ਬਾਰੀ ਕਰੋ ਕਿਰਪਾ ਉਚਰੋ ਰਾਮ ਹੋਰ ਉੱਚੀ ਆਵਾਜ਼ ਨਾਮ ਸੰਗਤ ਜੀ ਉਚਰੋ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਉਚਰੋ ਰਾਮ ਨਾਮ ਲਖ ਬਾਰੀ ਉਚਰੋ ਰਾਮ ਨਾਮ ਲਖ ਬਾਰੀ ਇਹ ਸ਼ਬਦ ਉਚਰੋ ਰਾਮ ਨਾਮ ਲਖ ਬਾਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਆਪਾਂ ਵਿਸਾਖੀ ਦਾ ਦਿਹਾੜਾ ਮਨਾ ਰਹੇ ਹਾਂ। ਯਾਦ ਕਰੋ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੜੇ ਪਿਆਰ ਦੇ ਵਿੱਚ ਭਿੱਜ ਕੇ ਸ਼ਬਦ ਪੜੋ ਇੱਕ ਰਸਨਾ ਪਵਿੱਤਰ ਕਰੋ ਕਰੋ ਕਿਰਪਾ ਜੀ ਉਚਰੋ ਰਾਮ ਨਾਮ ਲਖ ਬਾਰੀ ਗੱਜ ਗਏ ਉਚਰੋ ਰਾਮ ਨਾਮ ਲਖ ਬਾਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ
ਉਚਰੋ ਰਾਮ ਨਾਮ ਲਖਬਾ ਉਚਰੋ ਰਾਮ ਨਾਮ ਲਖਬਾਰੀ ਹਰਿ ਸਿਮਰਤ ਸਭ ਮਿਟੈ ਕਲੇਸ਼ ਹਰਿ ਸਿਮਰਤ ਸਭ ਮਿਟੈ ਕਲੇਸ਼ ਚਰਨ ਕਮਲ ਚਰਨ ਕਮਲ ਮਨ ਮੈਂ ਪਰਵੇਸ ਉਚਰੋ ਰਾਮ ਨਾਮ ਲਖਬਾਰੀ ਉਚਰੋ ਰਾਮ ਨਾਮ ਲਖਬਾਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ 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 ਉਚਰੋ ਰਾਮ ਨਾਮ ਲਖਬਾਰੀ ਉਚਰੋ ਰਾਮ ਨਾਮ ਲਖਬਾਰੀ ਸੁਖ ਸਹਿਜ ਰਸ ਮਹਾਨੰਦਾ ਸੁਖ ਸਹਿਜ ਰਸ ਮਹਾਨੰਦਾ ਸੁਖ ਸਹਿਜ ਰਸ ਮਹਾਨੰਦਾ ਜਪ ਜਪ ਜੀਵੈ ਹਾਂ ਜਪ ਜਪ ਜੀਵੈ ਪਰਮਾਨੰਦਾ ਉਚਰੋ ਰਾਮ ਨਾਮ ਲਖਬਾਰੀ ਉਚਰੋ ਰਾਮ ਨਾਮ ਲਖਬਾਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ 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 ਉਚਰੋ ਰਾਮ ਨਾਮ ਲਖਬਾਰੀ ਉਚਰੋ ਰਾਮ ਨਾਮ ਲਖਬਾਰੀ काम क्रोध लोभ मत खोए काम क्रोध लोभ मत खोए काम क्रोध लोभ मत खोए साध के संग किल बिख सब तोए
ਉਚਰੋ ਰਾਮ ਨਾਮ ਲਖ ਬਾਰੀ, ਉਚਰੋ ਰਾਮ ਨਾਮ ਲਖ ਬਾਰੀ। ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ, ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ, ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ। ਉਚਰੋ ਰਾਮ ਨਾਮ ਲਖ ਬਾਰੀ, ਉਚਰੋ ਰਾਮ ਨਾਮ ਲਖ ਬਾਰੀ। ਕਰ ਕਿਰਪਾ ਪ੍ਰਭ ਦੀਨ ਦਇਆਲਾ, ਵਾਹਿਗੁਰੂ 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 ਕਰੋ ਕਿਰਪਾ। ਵਾਹਿਗੁਰੂ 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 ਜੀ ਵਾਹਿਗੁਰੂ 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 ਕਰ ਕਿਰਪਾ ਪ੍ਰਭ ਦੀਨ ਦਇਆਲਾ, ਕਰ ਕਿਰਪਾ ਪ੍ਰਭ ਦੀਨ ਦਇਆਲਾ, ਕਰ ਕਿਰਪਾ ਪ੍ਰਭ ਦੀਨ ਦਇਆਲਾ। ਨਾਨਕ ਦੀ ਜੈ, ਹਾਂ ਨਾਨਕ ਦੀ ਜੈ, ਸਾਧ ਵਾਲਾ। ਉਚਰੋ ਰਾਮ ਨਾਮ ਲਖ ਬਾਰੀ, ਉਚਰੋ ਰਾਮ ਨਾਮ ਲਖ ਬਾਰੀ। ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ, ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ, ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ। ਉਚਰੋ ਰਾਮ ਨਾਮ ਲਖ ਬਾਰੀ, ਉਚਰੋ ਰਾਮ ਨਾਮ ਲਖ ਬਾਰੀ, ਉਚਰੋ ਰਾਮ ਨਾਮ ਲਖ ਬਾਰੀ। ਉਚਰੋ ਰਾਮ ਨਾਮ ਲਖ ਬਾਰੀ, ਕਰੋ ਕਿਰਪਾ। ਉਚਰੋ ਰਾਮ ਨਾਮ ਲਖ ਬਾਰੀ, ਗੱਜ ਕੇ ਉਚਰੋ ਰਾਮ ਨਾਮ ਲਖ ਬਾਰੀ। ਜਬ ਲੋ ਉਚਰੋ ਰਾਮ ਨਾਮ ਲਖ ਬਾਰੀ। ਇਹ ਮਨ ਦੀ ਜੈ ਤਾਕੋ ਬਾਰ, ਇਹ ਮਨ ਦੀ ਜੈ। ਨਮਸਕਾਰ ਤਾਕੋ ਲਖ ਬਾਰ, ਨਮਸਕਾਰ। ਇਹ ਮਨ ਦੀ ਜੈ ਤਾਕੋ ਵਾਰ, ਇਹ ਮਨ ਦੀ ਜੈ, ਇਹ ਮਨ ਦੀ ਜੈ ਤਾਕੋ ਵਾਰ, ਇਹ ਮਨ ਦੀ ਜੈ। ਨਮਸਕਾਰ ਤਾਕੋ ਲਖ ਪਾਨ, ਨਮਸਕਾਰ, ਹਾਂ ਨਮਸਕਾਰ ਤਾਕੋ ਲਖ ਪਾਨ, ਨਮਸਕਾਰ, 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 ਨਮਸਕਾਰ।
ਸਿਮਰਨ ਤਾਂ ਕੋ ਮਿਟੈ ਸੰਤਾਪ, ਹੋਏ ਆਨੰਦ ਨ ਵਿਆਪੈ ਤਾ। ਸਿਮਰਨ ਤਾਂ ਕੋ ਮਿਟੈ ਸੰਤਾਪ, ਹੋਏ ਆਨੰਦ ਨ ਵਿਆਪੈ ਤਾ। ਐਸੋ ਹੀਰਾ ਨਿਰਮਲ ਨਾਮ, ਐਸੋ ਹੀਰਾ ਨਿਰਮਲ ਨਾਮ, ਜਾਸ ਜਪਤ ਪੂਰਨ ਸਭ ਕਾ, ਜਾਸ ਜਪਤ ਪੂਰਨ ਸਭ ਕਾ। ਇਹ ਮਨ ਦੀ ਜੈ ਤਾ ਕੋ ਵਾਰ, ਇਹ ਮਨ ਦੀ ਜੈ, ਇਹ ਮਨ ਦੀ ਜੈ ਤਾ ਕੋ ਵਾਰ, ਇਹ ਮਨ ਦੀ ਜੈ। ਨਮਸਕਾਰ ਤਾ ਕੋ ਲਖ ਬਾਰ, ਨਮਸਕਾਰ, ਨਮਸਕਾਰ ਤਾ ਕੋ ਲਖ ਬਾਰ, ਨਮਸਕਾਰ। ਜਾਂਕੀ ਦ੍ਰਿਸ਼ਟ ਦੁਖ ਡੇਰਾ ਟਹੈ, ਅੰਮ੍ਰਿਤ ਨਾਮ ਸੀਤਲ ਮਨ ਗਹਿ। ਜਾਂਕੀ ਦ੍ਰਿਸ਼ਟ ਦੁਖ ਡੇਰਾ, ਡੇਰਾ ਡੇਰਾ, ਜਾਂਕੀ ਦ੍ਰਿਸ਼ਟ ਦੁਖ ਡੇਰਾ ਟਹੈ, ਅੰਮ੍ਰਿਤ ਨਾਮ ਸੀਤਲ ਮਨ ਗਹਿ। ਅਨਕ ਭਗਤ ਜਾ ਕੇ ਚਰਨ ਪੁਜਾਰੀ, ਅਨਕ ਭਗਤ ਜਾ ਕੇ ਚਰਨ ਪੁਜਾਰੀ, ਸਗਲ ਮਨੋਰਥ ਪੂਰਨ ਹਾਰੀ, ਸਗਲ ਮਨੋਰਥ ਪੂਰਨ ਹਾਰੀ। ਇਹ ਮਨ ਦੀ ਜੈ ਤਾ ਕੋ ਵਾਰ, ਇਹ ਮਨ ਦੀ ਜੈ, ਇਹ ਮਨ ਦੀ ਜੈ ਤਾ ਕੋ ਵਾਰ, ਇਹ ਮਨ ਦੀ ਜੈ। ਨਮਸਕਾਰ ਤਾ ਕੋ ਲਖ ਬਾਰ, ਨਮਸਕਾਰ, ਨਮਸਕਾਰ ਤਾ ਕੋ ਲਖ ਬਾਰ, ਨਮਸਕਾਰ, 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 ਨਮਸਕਾਰ। ਖਿਨ ਮੈਂ ਸੁਕੇ ਕੀਨੇ ਹਰਿਆ, ਖਿਨ ਮੈਂ ਊਣੇ ਸੁਬਰਾ ਬਰਿਆ। ਖਿਨ ਮੈਂ ਸੁਕੇ ਕੀਨੇ ਹਰਿਆ, ਖਿਨ ਮੈਂ ਨਿਥਾਵੇਂ ਕੋ ਦੀਨੋ ਦਾਨ, ਆਖਿਨ ਮੈਂ ਨਿਮਾਨ ਕੋ ਦੀਨੋ ਮਾਨ। ਖਿਨ ਮੈਂ ਨਿਮਾਨ ਕੋ ਦੀਨੋ, ਦੀਨੋ ਮਾਨ। ਸਭ ਮੈਂ ਏਕ ਰਹਾ ਪਰ ਪੂਰਾ, ਸੋ ਜਾਪੈ ਜਿਸ ਸਤਿਗੁਰ ਪੂਰਾ। ਸਭ ਮੈਂ ਏਕ ਰਹਾ ਪਰ ਪੂਰਾ, ਸੋ ਜਾਪੈ ਜਿਸ ਸਤਿਗੁਰ ਪੂਰਾ। ਹਰ ਕੀਰਤਨ ਤਾ ਕੋ ਆਦਾ, ਹਰ ਕੀਰਤਨ ਤਾ ਕੋ ਆਦਾ। ਕੌਣ ਨਾਨਕ ਜਿਸ ਆਪ ਦਇਆ, ਕੌਣ ਨਾਨਕ ਜਿਸ ਆਪ ਦਇਆ।
ਨਮਸਕਾਰ ਨਮਸਕਾਰ ਤਾਕੋ ਲਖ ਬਾਰ ਨਮਸਕਾਰ ਇਹ ਮਨ ਦੀਜੈ ਤਾਕੋ ਬਾਰ ਨਮਸਕਾਰ ਤਾਕੋ ਲਖ ਬਾਰ। ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਯਤਨ ਕਰੋ ਅੰਮ੍ਰਿਤ ਛਕੋ ਤੇ ਸਿੰਘ ਸੱਜੋ, ਬਾਣੀ ਤੇ ਬਾਣੇ ਦੇ ਧਾਰਨੀ ਹੋ। ਕਦੀ ਵੀ ਨਿਤਨੇਮ ਦਾ ਸਮਾਂ ਨਾ ਗਵਾਇਆ ਕਰੋ, ਇਹ ਜਾਇਆ ਨਹੀਂ ਜਾਣ ਦੇਣਾ। ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੇ ਨਿਤ ਇੱਕ ਵਦਿੰਦੀ ਆਰਜੂ, ਦੂਜਾ ਸਹਿਬ ਆਵੇ ਚਿੱਤ। ਪ੍ਰਮਾਤਮਾ ਦਾ ਨਾਮ ਲਿਆ ਕਰੋ, ਸਤਿਗੁਰੂ ਦੀ ਇਬਾਦਤ ਕਰੋ। ਅਰਦਾਸ ਬੇਨਤੀ ਕਰਨ ਨੂੰ ਸੱਚੇ ਪਾਤਸ਼ਾਹ ਗਾੜੀ, ਸੱਚੇ ਪਾਤਸ਼ਾਹ ਸਾਨੂੰ ਗੁਰੂ ਵਾਲਾ ਬਣਾਓ ਤੇ ਸਾਨੂੰ ਤਾਕਤ ਬਖਸ਼ੋ, ਮਿਹਰ ਕਰੋ। ਦਸ ਦਾ ਸਮਾਂ ਸਮਾਪਤ ਹੈ। ਮੇਰੇ ਬੜੇ ਸਤਿਕਾਰਯੋਗ ਗਿਆਨੀ ਜੀ ਸਿੰਘ ਸਾਹਿਬ ਹਰਪਾਲ ਸਿੰਘ ਹੋਣੀ, ਜਦੋਂ ਇਹਨਾਂ ਕੋ ਜਾਂਦੇ ਫਤਿਹਗੜ੍ਹ ਸਰਹੰਦ, ਉੱਥੇ ਦਾਸਾਂ ਨੂੰ ਹਾਜ਼ਰੀ ਭਰਨ ਦਾ ਵੀ ਸਮਾਂ ਪ੍ਰਾਪਤ ਹੁੰਦਾ। ਇਹਨਾਂ ਦੀ ਬਖਸ਼ ਸਦਕਾ ਇਹ ਬੜੀ ਆਪਣੀ ਸ਼ਹੀਦਾਂ ਦੀ ਧਰਤੀ ਹੈ, ਜਿੱਥੋਂ ਆਏ ਸ਼ਹੀਦਾਂ ਨੂੰ ਪ੍ਰਣਾਮ। ਗੁਰੂ ਰਹਿਮਤ ਕਰੇ, ਇੱਦਾਂ ਪਿਆਰ ਸਤਿਕਾਰ ਦੇ ਨਾਲ ਸੱਜੇ ਰਹੋ। ਇਹਨਾਂ ਕੋ ਬਚਨ ਬੁਲਾ ਸੁਣਾਂਗੇ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ ਤਾਂ ਕੋ ਲਖਵਾਰ, ਇਹ ਮਨ ਦੀਜੈ ਤਾਂ ਕੋ ਵਾਰ। ਆ ਸਤਿਕਾਰਯੋਗ ਭਾਈ ਸਾਹਿਬ ਭਾਈ ਪਰਪਾਲ ਸਿੰਘ ਜੀ ਉਹਨਾਂ ਨੇ ਬੜੇ ਹੀ ਵਜਦ ਵਿੱਚ ਸਤਿਗੁਰੂ ਜੀ ਦੀ ਦੱਸੀ ਹੋਈ ਮੱਤ ਮਰਿਆਦਾ ਅਨੁਸਾਰ ਸਾਨੂੰ ਗੁਰਸ਼ਬਦ ਦੁਆਰਾ ਕੀਰਤਨ ਨਾਲ ਜੋੜਿਆ ਹੈ। ਸਤਿਗੁਰ ਕਿਰਪਾ ਕਰਨ, ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ। ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਵਿੱਚ ਸਿੱਖ ਪੰਥ ਦੀ ਕੀਰਤਨ ਰਾਹੀਂ ਗੁਰਸ਼ਬਦ ਦੁਆਰਾ ਸੇਵਾ ਕਰਦੇ ਰਹਿਣ। ਸੋ ਸਾਰੀ ਸੰਗਤ ਨੂੰ ਜੋ ਕਿ ਖਾਲਸਾ ਪ੍ਰਗਟ ਦਿਵਸ ਦੀਆਂ ਬੇਅੰਤ ਵਧਾਈਆਂ ਸਤਿਗੁਰੂ ਜੀ ਦੇ ਚਰਨਾਂ ਵਿੱਚੋਂ। ਆ ਸਤਿਕਾਰਯੋਗ ਸਿੰਘ ਸਾਹਿਬ ਜੀ, ਗਿਆਨੀ ਭਾਈ ਹਰਪਾਲ ਸਿੰਘ ਜੀ, ਜਿਨ੍ਹਾਂ 'ਤੇ ਸਤਿਗੁਰੂ ਕਲਗੀਧਰ ਦਸਮੇਸ਼ ਪਿਤਾ ਜੀ ਦੀਆਂ ਰਹਿਮਤਾਂ ਨੇ। ਫਤਿਹਗੜ੍ਹ ਸਾਹਿਬ ਉਹ ਪਾਵਨ ਪਵਿੱਤਰ ਧਰਤੀ ਜਿੱਥੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਵਿੱਚੋਂ ਅਸੀਸਾਂ ਦਿੰਦੇ ਨੇ। ਉਹ ਅਸੀਸਾਂ ਸਿੰਘ ਸਾਹਿਬ ਆਪ ਪ੍ਰਾਪਤ ਕਰਕੇ ਤੇ ਕਲਗੀਧਰ ਜੀ ਦੀਆਂ ਰਹਿਮਤਾਂ ਦੇਸ਼ਾਂ ਪ੍ਰਦੇਸ਼ਾਂ ਵਿੱਚ ਸਤਿਗੁਰੂ ਜੀ ਦਾ ਸੁਨੇਹਾ ਠੰਡੇ ਬੁਰਜ ਵਿੱਚੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਹਰ ਥਾਂ ਜਾ ਕੇ ਸੰਗਤਾਂ ਨੂੰ ਗੁਰੂ ਸ਼ਬਦ ਨਾਲ ਜੋੜਦੇ ਨੇ। ਉਸ ਤੋਂ ਪਹਿਲਾਂ ਕਿ ਸਿੰਘ ਸਾਹਿਬ ਹੁਣ ਆਰੰਭ ਕਰਨ ਕਥਾ, ਜੋ ਕਿ ਆਉਣ ਵਾਲੇ ਦਿਨਾਂ ਵਿੱਚ 1, 2, 3 ਮਈ, ਜੋ ਕਿ ਹਰ ਸਾਲ ਦੀ ਤਰ੍ਹਾਂ ਬਿਲਗਾ ਨਿਵਾਸੀ ਸਾਧ ਸੰਗਤ ਵੱਲੋਂ ਤੇ ਸਰਬੱਤ ਸਾਧ ਸੰਗਤ ਜੀ ਵੱਲੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਆਪਣੇ ਗੁਰੂ ਘਰ ਵਿੱਚ ਬੜੀ ਚੜ੍ਹਦੀ ਕਲਾ ਵਿੱਚ ਮਨਾਇਆ ਜਾਂਦਾ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਇਸੇ ਤਰ੍ਹਾਂ ਆਪ ਜੀ ਸਾਰਿਆਂ ਨੇ 1, 2, 3 ਮਈ ਨੂੰ ਵੀ ਵੱਧ ਚੜ੍ਹ ਕੇ ਹਾਜ਼ਰੀਆਂ ਭਰ ਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਅਸੀਸਾਂ ਦੇ ਪਾਤਰ ਬਣਨਾ ਹੈ। ਆਓ ਸਤਿਕਾਰਯੋਗ ਸਿੰਘ ਸਾਹਿਬ ਜੀ ਸਟੇਜ 'ਤੇ ਆ ਗਏ ਹਾਂ, ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦਿਆਂ ਹੋਇਆਂ ਦਾਸ ਇੱਕ ਜੈਕਾਰਾ ਬੁਲਾਵੇਗਾ। ਬਾਹਰ ਸੰਗਤਾਂ ਨੂੰ ਬੇਨਤੀ ਕਰੇਗਾ, ਜਿਹੜੀਆਂ ਸੰਗਤਾਂ ਇੱਧਰ ਉੱਧਰ ਆਪਾਂ ਜਲ ਪਾਣੀ ਛਕ ਲਿਆ, ਆ ਕੇ ਦਰਬਾਰ ਵਿੱਚ ਬੈਠੋ। ਜਿਹੜੀ ਸੰਗਤ ਮੱਥਾ ਟੇਕ ਰਹੀ ਹੈ ਉਹਨਾਂ ਨੂੰ ਵੀ ਬੇਨਤੀ, ਬੜੇ ਅਦਬ ਨਾਲ ਸਤਿਕਾਰ ਨਾਲ ਮੱਥਾ ਟੇਕ ਕੇ ਜਿੱਥੇ ਜਗ੍ਹਾ ਬੈਠਦੀ ਆਪ ਜੀ ਬੈਠ ਕੇ ਸਿੰਘ ਸਾਹਿਬ ਤੋਂ ਸਤਿਗੁਰੂ ਜੀ ਦੀਆਂ ਅਸੀਸਾਂ ਸ਼ਬਦ ਦੁਆਰਾ ਪ੍ਰਾਪਤ ਕਰੋ। ਆਓ ਦਾਸ ਇੱਕ ਜੈਕਾਰਾ ਬੁਲਾਵੇਗਾ ਤੇ ਉਸ ਤੋਂ ਬਾਅਦ ਸਿੰਘ ਸਾਹਿਬ ਜੀ ਕਥਾ ਆਰੰਭ ਕਰਨਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਸਿਮਰੋ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਗੁਰੂ ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਅਦਬ ਪਿਆਰ ਵਿੱਚ ਸਜੀ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਬੜੀ ਇਕਾਗਰਤਾ ਵਿੱਚ ਗੁਰਮੁਖੀ ਚੌਂਕੜੇ ਲਾ ਕੇ ਸਨਮਾਨਯੋਗ ਗੁਰੂ ਪੰਥ ਦੇ ਕੀਰਤਨੀਏ ਗੁਰੂ ਰਾਮਦਾਸ ਮਹਾਰਾਜ ਦੀਆਂ ਬਖਸ਼ਿਸ਼ਾਂ ਨਾਲ ਨਿਵਾਜੇ ਹੋਏ ਭਾਈ ਸਾਹਿਬ ਭਾਈ ਪ੍ਰਪਾਲ ਸਿੰਘ ਜੀ ਹੋਰਾਂ ਪਾਸੋਂ ਸ਼ਬਦ ਕੀਰਤਨ ਆਪ ਜੀ ਸਰਵਣ ਕਰ ਰਹੇ ਸੀ। ਦਸ਼ਮੇਸ਼ ਜੀ ਦੀਆਂ ਅਨੰਤ ਬਖਸ਼ਿਸ਼ਾਂ ਨੂੰ ਬੜੇ ਪ੍ਰੇਮ ਵਿੱਚ ਭਿੱਜ ਕੇ ਆਪਣੀ ਸਿਮਰਤੀ ਦੇ ਅੰਦਰ ਟਿਕਾ ਕੇ ਗੁਰੂ ਦੇ ਸ਼ੁਕਰਾਨੇ ਵਾਸਤੇ ਇਕੱਤਰ ਹੋਏ ਹੋ ਆਪ ਸਾਰੇ। ਅਸੀਂ ਸਾਰੇ ਮੰਗਤੇ ਹਾਂ ਗੁਰੂ ਦਾਤਾ ਹੈ, ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤਿਹ ਲੋਏ। ਜ਼ਿੰਦਗੀ ਨੂੰ ਰੁਸ਼ਨਾਉਣ ਵਾਲਾ ਚਾਨਣ ਸਤਿਗੁਰੂ ਦਿੰਦਾ ਹੈ, ਜ਼ਿੰਦਗੀ ਨੂੰ ਸੀਤਲ ਕਰਨ ਵਾਲਾ ਸੀਤਲਤਾ ਦਾ ਸੋਮਾ ਸਤਿਗੁਰੂ ਹੈ। ਜ਼ਿੰਦਗੀ ਦੀਆਂ ਸਾਰੀਆਂ ਬਖਸ਼ਿਸ਼ਾਂ ਸਾਰੀਆਂ ਲੋਚਾਂ ਪੂਰੀਆਂ ਕਰਨ ਵਾਲਾ ਦਾਤਾ ਸਤਿਗੁਰੂ ਹੈ। ਜਿੱਤੜੇ ਫਲ ਮਨ ਬਾਂਛੀਐ, ਤਿੱਤੜੇ ਸਤਿਗੁਰ ਪਾਸ। ਅਤੇ ਅਸੀਂ ਇੱਕ ਜੋਦੜੀ ਕਰਨੀ ਸਾਧ ਸੰਗਤ। ਸਭ ਤੋਂ ਪਹਿਲੀ ਜਿਹੜੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਜੋ ਸਾਨੂੰ ਸਿਖਾਇਆ, ਜੋ ਉਪਦੇਸ਼ ਦਿੱਤਾ, ਜੋ ਸਾਰੀ ਸਿੱਖੀ ਉਪਦੇਸ਼ ਦੇ ਅੰਦਰ ਮਹਾਰਾਜ ਨੇ ਸਾਨੂੰ ਦ੍ਰਿੜ ਕਰਵਾਇਆ, ਉਹ ਹੈ ਸਾਡੀ ਜ਼ਿੰਦਗੀ ਦਾ ਮੂਲ, ਜੜ। ਸਾਰੀ ਸਿੱਖਿਆ ਹੀ ਇਹ ਹੈ ਕਿ ਅਸੀਂ ਆਪਣੇ ਮੂਲ ਨਾਲ ਜੁੜ ਜਾਈਏ, ਅਸੀਂ ਆਪਣੀ ਜੜ ਨਾਲ ਜੁੜ ਜਾਈਏ ਸਾਧ ਸੰਗਤ। ਤੋ ਅੱਜ ਜਿਹੜੀ ਸਾਡੇ ਸਾਹਮਣੇ ਬਹੁਤ ਵੱਡੀ ਸਮੱਸਿਆ ਨਾ, ਉਹ ਹੈ ਜੜ ਦਾ ਹਿੱਲ ਜਾਣਾ। ਖਾਲਸਾ ਸਾਜਣ ਦਾ ਅਰਥ ਹੀ ਇਹ ਸੀ ਕਿ ਜੜ ਇੰਨੀ ਮਜ਼ਬੂਤ ਹੋ ਗਈ ਹੈ ਕਿ ਹੁਣ ਬੂਟਾ ਖੁਦ ਇਸ ਕਾਬਲ ਹੋ ਗਿਆ ਕਿ ਇਸ ਬੂਟੇ ਤੋਂ ਅਨੰਤ ਬੂਟੇ ਬਣ ਸਕਦੇ ਆ। ਜਦੋਂ ਅਸੀਂ ਬੀਜ ਧਰਤੀ 'ਚ ਬੀਜਦੇ ਹਾਂ ਨਾ ਜੀ, ਅਤੇ ਇੱਕ ਪ੍ਰੋਸੈਸ ਹੈ, ਕੁਦਰਤ ਦਾ ਇੱਕ ਨਿਯਮ ਹੈ ਕਿ ਓਨਾ ਸਮਾਂ ਉਹ ਧਰਤੀ ਦੇ ਗਰਭ ਵਿੱਚ ਪਿਆ ਰਹਿੰਦਾ। ਹਰ ਸ਼ੈ ਆਪਣੇ ਗਰਭ ਵਿੱਚ ਪਈ ਹੁੰਦੀ ਹੈ। ਜੀਵ ਜੰਤੂ ਨੇ, ਇਨਸਾਨ ਹੈ, ਸਭ ਦਾ ਸਮਾਂ ਹੈ ਗਰਭ ਵਿੱਚ ਪੈਣ ਦਾ। ਇਸੇ ਤਰ੍ਹਾਂ ਸਾਧ ਸੰਗਤ ਦੇ ਚਾਰੇ ਖਾਣੀਆਂ ਨੇ ਨਾ ਜਿਹੜੀਆਂ, ਉਹਦੇ ਵਿੱਚ ਪੌਦਾ ਵੀ ਧਰਤੀ ਦੇ ਗਰਭ ਵਿੱਚ ਪਿਆ ਹੋਇਆ। ਅਤੇ ਜਿੰਨੀ ਦੇਰ ਉਹ ਸਮਾਂ ਨਿਸ਼ਚਿਤ ਹੈ ਗਰਭ ਵਿੱਚ ਰਹਿਣ ਦਾ, ਫਿਰ ਉਹਦੇ ਪੌਦੇ ਦੇ ਅੰਕੁਰ ਫੁੱਟਦੇ ਆ। ਇੱਕ ਬੀਜ ਬੀਜਿਆ ਸੀ, ਇੱਕ ਨਿਯਮਤ ਸਮੇਂ ਵਿੱਚ ਧਰਤੀ ਦੀ ਹਿੱਕ ਦੇ ਅੰਦਰ, ਧਰਤੀ ਦੇ ਗਰਭ ਵਿੱਚ ਉਹ ਪੌਦਾ, ਉਹ ਬੀਜ ਪਿਆ ਰਿਹਾ, ਫਿਰ ਅੰਕੁਰ ਫੁੱਟੇ, ਫਿਰ ਪੌਦਾ ਬ੍ਰਿਕਸ਼ ਬਣਿਆ, ਫਿਰ ਉਹਨੂੰ ਫਲ ਲੱਗੇ, ਅਤੇ ਫਿਰ ਉਹ ਇਸ ਮੁਕਾਮ 'ਤੇ ਪਹੁੰਚਿਆ ਕਿ ਜਿਹੜਾ ਇੱਕ ਬੀਜ ਆਪ ਇੱਕ ਬੀਜ ਸੀ ਨਾ, ਹੁਣ ਉਹ ਕਈ ਬੀਜ ਪੈਦਾ ਕਰਨ ਦੇ ਸਮਰੱਥ ਹੋ ਗਿਆ। ਆਪਣੇ ਵਰਗੇ ਅਨੰਤ ਪੌਦੇ ਪੈਦਾ ਕਰਨ ਦੇ ਸਮਰੱਥ ਹੋ ਗਿਆ। ਆਹੀ ਸਿੱਖੀ ਦਾ ਸਫ਼ਰ ਹੈ। ਜਦੋਂ ਸਾਡੀਆਂ ਜੜ੍ਹਾਂ ਪੱਕੀਆਂ ਹੋ ਗਈਆਂ, ਅਸੀਂ ਵਾਕਈ ਮਜ਼ਬੂਤ, ਸਥਿਰ, ਅਟੱਲ ਹੋ ਗਏ, ਅਤੇ ਫਿਰ ਸਿੱਖੀ ਦਾ ਇੰਨਾ ਫਲ ਫੈਲਦਾ ਕਿ ਇੱਕ ਇੱਕ ਸਿੱਖ ਜਿੱਥੇ ਦੁਨੀਆ 'ਚ ਜਾਂਦਾ, ਉਹਦੇ ਤੋਂ ਅਨੰਤ ਸਿੱਖ, ਦੁਨੀਆ ਸਿੱਖ ਬਣਦੀ ਤੁਰੀ ਜਾਂਦੀ। ਆਪਣੇ ਇਤਿਹਾਸ ਨੇ ਮੁੱਢ ਤੋਂ ਵਾਚੀਏ, ਗੁਰੂ ਸਾਹਿਬ ਜੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਵਣਜਾਰੇ ਸਿੱਖਾਂ ਨੂੰ।
ਤੇ ਜਿਨ੍ਹਾਂ ਦੀ ਸ਼ੁਰੂਆਤ ਅਸੀਂ ਵੇਖਦੇ ਹਾਂ ਭਾਈ ਮਨਸੁਖ ਜੀ ਤੋਂ। ਇੱਕ ਸਿੱਖ ਹੈ ਗੁਰੂ ਦਾ, ਚਰਨੀ ਲੱਗਿਆ ਸੱਚੇ ਪਾਤਸ਼ਾਹ ਜੀ ਦੇ। ਮਹਾਰਾਜ ਨੇ ਇਹ ਨਹੀਂ ਕਿਹਾ ਭਾਈ ਮਨਸਿੱਖ ਜੀ ਨੂੰ ਵੀ ਤੂੰ ਹੁਣ ਕੰਮ ਛੱਡ ਦੇ, ਕਿਰਤ ਛੱਡ ਦੇ, ਪੈਸਾ ਛੱਡ ਦੇ, ਕਾਰੋਬਾਰ ਛੱਡ ਦੇ। ਉਹ ਜਹਾਜ਼ਾਂ ਦਾ ਮਾਲਕ ਸੀ ਉਸ ਵੇਲੇ, ਇੰਟਰਨੈਸ਼ਨਲ ਪੱਧਰ ਦਾ ਵਪਾਰੀ ਸੀ। ਗੁਰੂ ਸਾਹਿਬ ਜੀ ਕਹਿੰਦੇ ਵੀ ਤੇਰੇ ਬੇੜੇ ਉਸੇ ਤਰ੍ਹਾਂ ਹੀ ਚੱਲਣ, ਤੇਰਾ ਕਾਰੋਬਾਰ ਉਸੇ ਤਰ੍ਹਾਂ ਚੱਲੇ, ਪਰ ਹੁਣ ਕੀ ਨਾਲ ਕੀ ਕਰਨਾ ਕਿ ਉਸ ਇੱਕ ਬੀਜ ਨੇ ਅਨੰਤ ਬੀਜ ਬਣਨੇ ਆ, ਫਲ ਬਣਨੇ ਆ, ਬੂਟੇ ਬਣਨੇ ਆ। ਤੇ ਉਹ ਮਨਸੁਖ ਜੀ ਸੰਗਲਾਦੀਪ ਜਾਂਦੇ ਆ। ਰਾਜਾ ਸ਼ਿਵਨਾਭ ਸਿੱਖ ਹੁੰਦਾ ਹੈ। ਰਾਜਾ ਸ਼ਿਵਨਾਭ ਤੋਂ ਸਾਰਾ ਰਾਜ, ਮੈਂ ਕਹਾਂਗਾ ਪਹਿਲਾ ਸਿੱਖ ਰਾਜ ਸੰਗਲਾਦੀਪ ਦੀ ਧਰਤੀ ਤੋਂ। ਉਹ ਹੈ ਮੂਲ, ਜੜ। ਜੇ ਅਸੀਂ ਜੜ ਨਾਲੋਂ ਟੁੱਟਦੇ ਆ ਨਾ, ਫਿਰ ਬੂਟਾ ਸੁੱਕ ਜਾਂਦਾ ਸਾਧ ਸੰਗਤ, ਫਿਰ ਫਲ ਲੱਗਣ ਦੀ ਆਸ ਨਹੀਂ, ਵਾਧਾ ਤੇ ਵਿਕਾਸ ਨਹੀਂ ਹੋ ਸਕਦਾ। ਫਿਰ ਉਹ ਆਪ ਵੀ ਅੱਗੇ ਤੇ ਕੀ ਵਧਣਾ, ਉਹ ਆਪ ਵੀ ਮੁੱਕ ਜਾਂਦਾ। ਫਿਰ ਮਹਾਰਾਜ ਜੀ ਨੇ ਸਾਡੀ ਜੜ ਜਿਹੜੀ ਲਾਈ, ਕਲਗੀਧਰ ਪਾਤਸ਼ਾਹ ਜੀ ਨੇ ਉਪਦੇਸ਼ ਦਿੱਤਾ, ਜਾਗਤ ਜੋਤ ਜਪੈ ਨਿਸ ਬਾਸਰ, ਏਕ ਬਿਨਾ ਮਨ ਨੈਕ ਨਯਨ, ਪੂਰਨ ਪ੍ਰੇਮ ਪ੍ਰਤੀਤ ਸਜੈ। ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਵਰਜਿਆ ਜੀ? ਬਰਤ, ਗੋਰ, ਮੜੀ, ਮੱਠ। ਭੈਣੋ ਸਮਝ ਆਉਂਦੀ ਹੈ ਨਾ ਜੀ? ਵਰਤ ਰੱਖਣੇ, ਮੜੀਆਂ ਤੇ ਜਾਣਾ, ਥੜੀਆਂ ਨੂੰ ਪੂਜਣਾ, ਜਠੇਰਿਆਂ ਖੇੜਿਆਂ ਨੂੰ ਪੂਜਣਾ। ਮਾਰੇ ਕਲਗੀਧਰ ਪਿਤਾ ਜੀ ਬਚਨ ਕਰ ਰਹੇ, ਵਰਤ, ਗੋਰ, ਮੜੀ, ਮੱਠ, ਭੂਲ ਨਾ ਮੰਨ। ਭੁੱਲ ਕੇ ਵੀ ਮੇਰਾ ਸਿੱਖ ਜਿਹੜਾ ਨਾ, ਇਹ ਖੋਟ ਹੈ ਜਿਹੜੀ ਖਾ ਜਾਂਦੀ ਹੈ ਸਾਨੂੰ ਅੰਦਰੋਂ। ਤੇ ਮੈਂ ਜਿਹੜੀ ਕੱਲ੍ਹ ਵੀ ਬੇਨਤੀ ਕਰ ਰਿਹਾ ਸੀ, ਮਹਾਰਾਜ ਨੇ ਖੋਟ ਖਤਮ ਕਰਕੇ ਸਾਨੂੰ ਖਾਲਸ ਕੀਤਾ। ਤੇ ਜਿੱਦਣ ਸਾਨੂੰ ਸਰਟੀਫਾਈਡ ਖਾਲਸ ਹੋਣ ਦਾ, ਖਾਲਸਾ ਹੋਣ ਦਾ ਰੁਤਬਾ ਮਿਲਿਆ ਨਾ ਮਹਾਰਾਜ ਦਾ, ਕਲਗੀਧਰ ਪਿਤਾ ਦਾ, ਉਦਣ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਜਦੋਂ ਸਾਰੀ ਖੋਟ ਮੁੱਕ ਗਈ ਤੇ ਖਾਲਸਾ ਦਾ ਰੁਤਬਾ ਇੰਨਾ ਉੱਚਾ ਕਿ ਉਸ ਖਾਲਸੇ ਦੇ ਅੱਗੇ ਮੈਂ ਆਪਣਾ ਸਿਰ ਝੁਕਾਵਾਂਗਾ, ਉਸ ਖਾਲਸੇ ਦੇ ਹੁਕਮ ਨੂੰ ਮੈਂ ਮੰਨਾਂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਹ ਕੋਈ ਸਧਾਰਨ ਘਟਨਾ ਨਹੀਂ ਹੈ ਸਾਧ ਸੰਗਤ, ਜਿਹਨੂੰ ਅਸੀਂ ਯਾਦ ਕਰ ਰਹੇ ਹਾਂ। ਬੜੀ ਚੰਗੀ ਗੱਲ ਹੈ। ਤੁਹਾਡੇ ਜੋੜ ਮੇਲੇ ਲੱਗਣੇ, ਪੰਜਾਬ ਦੇ ਸੱਭਿਆਚਾਰ ਨੂੰ, ਆਪਣੇ ਮੇਲਿਆਂ ਨੂੰ ਤੁਸੀਂ ਇੱਥੇ ਲੈ ਆਂਦਾ, ਸੇਵਾ, ਲੰਗਰ, ਪਦਾਰਥ, ਬੜੀ ਭਲੀ ਗੱਲ ਹੈ। ਪਰ ਸਾਧ ਸੰਗਤ ਇਹ ਸਾਰਾ ਕੁਝ ਇੱਕ ਹੱਦ ਤੱਕ ਹੈ, ਉਸ ਤੋਂ ਅੱਗੇ ਲੋੜ ਹੈ ਸੰਜੀਦਗੀ ਦੀ, ਗਹਿਰ ਗੰਭੀਰਤਾ ਦੀ। ਜਿੱਦਣ ਅਸੀਂ ਸੰਜੀਦਗੀ ਤੇ ਗਹਿਰ ਗੰਭੀਰਤਾ ਨਾਲ ਗੁਰੂ ਦੇ ਉਸ ਅਜ਼ਮਤ ਨੂੰ ਸਮਝਣ ਦਾ ਯਤਨ ਕਰਾਂਗੇ ਨਾ, ਯਕੀਨ ਕਰਿਓ ਉਦਣ ਇਹ ਮੇਲੇ ਵਿਸਮਾਦ ਦਾ ਰੰਗ ਲੈ ਜਾਣਗੇ। ਵਿਸਮਾਦ, ਅਚਰਜ ਤੇਰੀ ਵਡਿਆਈ, ਅਚਰਜ। ਫਿਰ ਇਹ ਮੇਲੇ ਕੇਵਲ ਰੰਗ ਤਮਾਸ਼ੇ ਨਹੀਂ ਰਹਿ ਜਾਣਗੇ ਜੀ, ਫਿਰ ਸਾਡੇ ਅੰਦਰ ਦਾ ਵਿਸਮਾਦ ਬਣ ਜਾਣਗੇ ਵੀ ਸੱਚੇ ਪਾਤਸ਼ਾਹ ਇਹ ਬਖਸ਼ਿਸ਼ਾਂ ਕਿੱਦਾਂ ਦੀਆਂ ਸਨ। ਕਾਇਨਾਤ ਉੱਤੇ ਇਦਾਂ ਦਾ ਕ੍ਰਿਸ਼ਮਾ ਕਦੀ ਨਹੀਂ ਸੀ ਵਰਤਿਆ ਜੀ। ਗੁਰੂ ਇਸ ਤਰੱਕੀ ਤੱਕ ਕਦੀ ਸੇਵਕ ਨੂੰ ਨਹੀਂ ਸੀ ਲੈ ਕੇ ਗਿਆ ਕਿ ਸੇਵਕ ਨੂੰ ਗੁਰੂ ਹੋਣ ਦਾ ਰੁਤਬਾ ਮਿਲ ਗਿਆ ਹੋਵੇ। ਮਹਾਰਾਜ ਕਲਗੀਧਰ ਪਾਤਸ਼ਾਹ ਜੀ ਨੇ ਕ੍ਰਿਸ਼ਮਾ ਕੀਤਾ ਸਾਧ ਸੰਗਤ, ਕਮਾਲ ਕ੍ਰਿਸ਼ਮਾ ਕੀਤਾ। ਪਰ ਸ਼ਰਤ ਰੱਖੀ ਸਾਡੇ ਸਾਰਿਆਂ ਵਾਸਤੇ, ਕਹਿੰਦੇ ਸੱਜਣਾ ਗੱਲ ਭੇਖ ਨਾਲ ਨਹੀਂ ਬਣਨੀ, ਗੱਲ ਰਹਿਤ ਨਾਲ ਬਣਨੀ ਹੈ। ਖਾਸ ਕਰਕੇ ਮੈਂ ਨੌਜਵਾਨੀ ਨੂੰ ਬੇਨਤੀ ਕਰਦਾ, ਸਿੱਖ ਦਿਸਣ ਵਿੱਚ ਤੇ ਸਿੱਖ ਹੋਣ ਵਿੱਚ ਬਹੁਤ ਅੰਤਰ ਹੈ। ਮੇਰੀ ਬੇਨਤੀ ਨੂੰ ਸਮਝ ਲਿਓ ਜੀ। ਸਿੱਖ ਦਿਸਣ ਵਿੱਚ ਤੇ ਸਿੱਖ ਹੋਣ ਵਿੱਚ ਬਹੁਤ ਅੰਤਰ ਹੈ, ਬਹੁਤ ਜ਼ਿਆਦਾ ਅੰਤਰ ਹੈ। ਸਿੱਖੀ ਸਰੂਪ ਹੋਣਾ ਚੰਗੀ ਗੱਲ ਹੈ, ਸਿੱਖੀ ਪਹਿਰਾਵਾ ਹੋਣਾ ਚੰਗੀ ਗੱਲ ਹੈ, ਪਰ ਇਸ ਤੋਂ ਅੱਗੇ ਇਹ ਸੰਪੂਰਨ ਤਾਂ ਹੁੰਦਾ ਹੈ, ਇਹ ਸਫਲ ਤਾਂ ਹੁੰਦਾ ਜੇ ਅਸੀਂ ਅੰਦਰੋਂ ਸਿੱਖ ਵੀ ਹੋ ਗਏ। ਦਸ਼ਮੇਸ਼ ਜੀ ਨੇ ਤੇ ਸਾਰੇ ਕ੍ਰਿਸ਼ਮੇ ਕਰ ਕਰਕੇ ਸਾਨੂੰ ਸਮਝਾਇਆ। ਭਾਈ ਸਾਹਿਬ ਭਾਈ ਲੱਖੀ ਸ਼ਾਹ ਵਣਜਾਰਾ ਜੀ ਦੇ ਦੋਤੇ, ਭਾਈ ਲੱਖੀ ਸ਼ਾਹ ਵਣਜਾਰਾ ਜੀ ਦੀ ਧੀ ਹੈ ਬੀਬੀ ਸੀਤੋ, ਤੇ ਬੀਬੀ ਸੀਤੋ ਜੀ ਵਿਆਹੇ ਹੋਏ ਨੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਹੋਰਾਂ ਵੱਲ।
ਉਸ ਸੁਭਾਗੀ ਜੋੜੀ ਦੇ ਗ੍ਰਹਿ ਵਿਖੇ ਪ੍ਰਗਟ ਹੋਏ ਨੇ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ, ਭਾਈ ਉਦੇ ਸਿੰਘ ਜੀ, ਭਾਈ ਅਨਕ ਸਿੰਘ ਜੀ, ਭਾਈ ਅਜਬ ਸਿੰਘ ਜੀ, ਭਾਈ ਅਜਾਇਬ ਸਿੰਘ ਜੀ। ਇਤਿਹਾਸਕਾਰ ਆਪਣੀਆਂ ਰਾਏ ਦੇ ਅਨੁਸਾਰ ਕਹਿੰਦੇ ਆ ਵੀ ਇਹ ਦਾਦਕੇ ਨਾਨਕਿਆਂ ਦੇ ਖਾਨਦਾਨ 'ਚ 72 ਸ਼ਹੀਦ ਹੋਏ ਆ। ਮੈਂ ਥੋੜ੍ਹਾ ਜਿਹਾ ਜ਼ਿਕਰ ਇਸ ਲਈ ਕੀਤਾ ਵੀ ਸਾਨੂੰ ਸਾਡੀ ਵਿਰਾਸਤ ਚੇਤੇ ਰਹਿ ਜਾਏ। ਕਿੰਨੇ ਉਹਨਾਂ ਦੇ ਕ੍ਰਿਸ਼ਮੇ ਕੌਤਕ ਨੇ, ਉਹ ਵੱਖਰੀ ਲੰਬੀ ਗਾਥਾ ਹੈ। ਪਰ ਆਪਣੇ ਵਿਸ਼ੇ ਨਾਲ ਸੰਬੰਧਿਤ ਇੱਕ ਜ਼ਿਕਰ ਜਿਹੜਾ ਤੁਸੀਂ ਬੇਅੰਤ ਵਾਰੀ ਸੁਣਿਆ ਹੋਇਆ, ਸਿਰਫ ਇਸ ਲਈ ਕਰਨ ਲੱਗਾ ਕਿ ਸਾਨੂੰ ਸਾਰਿਆਂ ਨੂੰ ਅਹਿਸਾਸ ਹੋ ਜਾਏ ਕਿ ਮਹਾਰਾਜ ਨੇ ਸਾਨੂੰ ਬਣਾਇਆ ਕੀ ਹੈ। ਸਾਧ ਸੰਗਤ, ਇਹ ਦਿਨ ਦਾ ਮਹੱਤਵ ਕੀ ਹੈ? ਜਦੋਂ ਗੁਰੂ ਸਾਨੂੰ ਕਹਿੰਦਾ ਹੈ ਖਾਲਸਾ ਖਾਸ ਕਹਾਵੈ ਸੋਏ ਜਾਂ ਕੈ ਹਿਰਦੈ ਭਰਮ ਨਾ ਹੋਏ। ਭੈਣੋ ਸਾਰੇ ਤੁਸੀਂ ਉੱਚੀ ਦੇਣੀ ਕਹਿਓ ਖਾਲਸਾ। ਅੱਜ ਖਾਲਸੇ ਦਾ ਸਾਜਨਾ ਦਿਵਸ ਹੈ ਨਾ, ਤੇ ਜਿਸ ਖਾਲਸੇ ਦਾ ਜਨਮ ਦਿਹਾੜਾ, ਚਲੋ ਕਹਿ ਲਈ ਅਸੀਂ ਸੌਖੇ ਸਮਝਣ ਵਾਸਤੇ, ਅਸੀਂ ਕਹਿੰਦੇ ਹਾਂ ਜੀ ਜਨਮ ਦਿਨ ਅੱਜ ਸਾਡੇ ਬੱਚੇ ਦਾ, ਸਾਡੇ ਪਿਆਰੇ ਦਾ, ਸਾਡੇ ਸਨੇਹੀ ਦਾ। ਜਿਹਦਾ ਜਨਮ ਦਿਨ ਹੈ ਉਹ ਕਿੱਥੇ ਹੈ? ਇੱਕ ਦੂਜੇ ਵੱਲ ਉਂਗਲੀ ਨਾ ਕਰੀਏ। ਜਦੋਂ ਸਾਨੂੰ ਕੋਈ ਪੁੱਛੇ ਵੀ ਜਿਹੜੇ ਖਾਲਸੇ ਦਾ ਅੱਜ ਜਨਮ ਦਿਨ ਹੈ, ਗੱਲ ਸਮਝਣ ਵਾਸਤੇ ਮੈਂ ਸੌਖਾ ਸ਼ਬਦ ਵਰਤ ਲਵਾਂ। ਜਿਹੜੇ ਖਾਲਸੇ ਨੇ ਅੱਜ ਪ੍ਰਗਟ ਹੋ ਕੇ ਸੰਸਾਰ ਦੇ ਸਾਹਮਣੇ ਰੂਪ ਧਾਰਨ ਕੀਤਾ ਸੀ, ਉਹ ਖਾਲਸਾ ਕਿੱਥੇ ਹੈ? ਤੇ ਅਸੀਂ ਇੱਕ ਦੂਜੇ ਵੱਲ ਉਂਗਲੀ ਨਾ ਕਰੀਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਵੀ ਮੈਂ ਤੈਨੂੰ ਇਸ ਮਰਤਬੇ ਤੇ ਪਹੁੰਚਾਇਆ ਕਿ ਤੈਨੂੰ ਆਪਣੇ ਅੰਦਰੋਂ ਖਾਲਸਾ ਦਿਸੇਗਾ ਤੇ ਖਾਲਸੇ ਦੇ ਅੰਦਰੋਂ ਗੁਰੂ ਗੋਬਿੰਦ ਸਿੰਘ ਦਿਸੇਗਾ। ਹੁਣ ਚਾਹੀਦਾ ਕੀ ਹੈ ਕਿ ਜਦੋਂ ਸਾਨੂੰ ਪੁੱਛੇ ਵੀ ਉਹ ਖਾਲਸਾ ਕਿੱਥੇ ਹੈ, ਤੇ ਮੈਂ ਆਪਣੇ ਅੰਦਰ ਨੂੰ ਟਟੋਲਾਂ ਵੀ ਮੇਰੇ ਅੰਦਰ ਉਹ ਖਾਲਸਾ ਹੈਗਾ। ਤੇ ਜਦੋਂ ਮੈਂ ਆਪਣੇ ਅੰਦਰ ਵੇਖਾਂ, ਮਹਾਰਾਜ ਨੇ ਇੱਥੇ ਰਹਿਤਨਾਮੇ 'ਚ ਦੋ ਗੱਲਾਂ ਆਈਆਂ ਨਾ ਜੀ, ਇੱਕ ਆਈ ਸਰੂਪ ਦੀ ਤੇ ਇੱਕ ਆਈ ਹਿਰਦੇ ਦੀ। ਦੋ ਚੀਜ਼ਾਂ ਦੀ ਸੁਮੇਲਤਾ ਹੀ ਬੰਦੇ ਦੀ ਸੰਪੂਰਨਤਾ ਹੁੰਦੀ ਹੈ। ਵੀ ਉਹ ਬਾਹਰੋਂ ਵੀ ਉਸੇ ਤਰ੍ਹਾਂ ਦਾ ਹੋਵੇ ਜਿਵੇਂ ਦਾ ਉਹਨੂੰ ਉਹਦਾ ਮਾਲਕ ਬਣਾਉਣਾ ਚਾਹੁੰਦਾ, ਉਹ ਅੰਦਰੋਂ ਵੀ ਉਸੇ ਤਰ੍ਹਾਂ ਦਾ ਹੋਵੇ। ਇੱਥੇ ਦੋਨੋਂ ਹੀ ਗੱਲਾਂ ਆਈਆਂ ਸਾਧ ਸੰਗਤ। ਭੇਖ ਦੀ, ਬਾਹਰਲੇ ਸਰੂਪ ਦੀ ਸਟਰਕਚਰ ਦੀ ਵੀ ਗੱਲ ਆਈ ਤੇ ਅੰਤਸ਼ਕਰਨ ਦੀ ਗੱਲ ਵੀ ਆਈ। ਮਹਾਰਾਜ ਕਹਿੰਦੇ ਇਹ ਨਹੀਂ ਹੁਣ ਮੈਂ ਕਹਾਂਗੀ ਵੀ ਮੇਰੇ ਤੇ ਅੰਦਰ ਸਿੱਖੀ ਹੈ ਜੀ, ਮੈਨੂੰ ਸਰੂਪ ਦੀ ਕੀ ਲੋੜ ਹੈ। ਨਹੀਂ ਭਾਈ, ਵਾਹਿਗੁਰੂ ਜੀ ਦੀ ਰਜ਼ਾ ਵਿੱਚ ਰਹਿਣ ਦਾ ਪਹਿਲਾ ਸਟੈਪ ਹੈ, ਪਹਿਲਾ ਕਦਮ ਹੈ ਕਿ ਜਿਸ ਤਰ੍ਹਾਂ ਦਾ ਸਾਨੂੰ ਉਹ ਬਣਾਉਣਾ ਚਾਹੁੰਦਾ ਉੱਦਾਂ ਦਾ ਬਣਨਾ। ਦੂਜੀ ਗੱਲ ਕਿ ਸਾਡਾ ਸਰੂਪ ਉਹ ਹੋਵੇ ਜਿਹੜਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਸਰੂਪ ਹੈ। ਭਲੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਪਰ ਉਸ ਤੋਂ ਅਗਲੀ ਗੱਲ ਗੁਰੂ ਸਾਹਿਬ ਜੀ ਸਰੂਪ ਦੇ ਨਾਲ ਫਿਰ ਹਿਰਦੇ ਦੀ ਗੱਲ ਕਰਦੇ ਆ। ਹੁਣ ਇੱਕ ਬੰਦਾ ਕਹਿ ਰਿਹਾ ਕਿ ਮੈਂ ਬਾਹਰੋਂ ਸਿੱਖ ਹਾਂ, ਹਿਰਦੇ ਵੱਲੋਂ ਉਹ ਨਿਸ਼ਚਿੰਤ ਹੈ। ਇੱਕ ਬੰਦਾ ਕਹਿ ਰਿਹਾ ਕਿ ਮੈਂ ਅੰਦਰੋਂ ਸਿੱਖ ਹਾਂ ਜੀ। ਤੁਹਾਨੂੰ ਕੀ ਪਤਾ ਭਾਈ ਸਾਹਿਬ ਜੀ, ਮੈਂ ਅੰਦਰੋਂ ਬਹੁਤ ਸਿੱਖ ਤਗੜਾ, ਬਾਹਰ ਦੀ ਕੀ ਲੋੜ ਹੈ। ਨਹੀਂ ਭਾਈ, ਗੁਰੂ ਸਾਹਿਬ ਕਹਿੰਦਾ ਵੀ ਬਾਹਰੋਂ ਵੀ ਹੋਵੇ ਤੇ ਅੰਦਰੋਂ ਵੀ ਹੋਵੇ। ਬਾਹਰੋਂ ਸਰੂਪ ਗੁਰੂ ਦਾ ਦਿੱਤਾ ਹੋਇਆ, ਅੰਦਰੋਂ ਰਹਿਤ ਗੁਰੂ ਦੀ ਦਿੱਤੀ ਹੋਈ। ਤੇ ਜੇ ਸਾਧ ਸੰਗਤ ਬਾਹਰੋਂ ਭੇਖ ਹੋਇਆ, ਅੰਦਰ ਰਹਿਤ ਨਾ ਹੋਈ, ਅੰਦਰ ਭਰਮ ਹੋਇਆ, ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਉਹ ਉਗੜ ਗਿਆ ਜੈਸੇ ਖੋਟਾ ਟਬੂਆ। ਉਹਦੇ ਖੋਟੇ ਟਕੇ ਵਰਗਾ ਹੈ ਨਾ ਜੀ, ਉਹਦੀ ਕੀਮਤ ਨਹੀਂ ਪੈਂਦੀ। ਫਿਰ ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਤੋ ਇਹ ਬਚਨ ਤੁਹਾਨੂੰ ਸਾਰਿਆਂ ਨੂੰ ਯਾਦ ਨੇ। ਖਾਲਸਾ ਖਾਸ ਕਹਾਵੈ ਸੋਏ, ਵਿਸ਼ੇਸ਼ ਜਿਹਨੂੰ ਗੁਰੂ ਸਾਹਿਬ ਜੀ ਨੇ ਪ੍ਰਵਾਨ ਕੀਤਾ। ਹੁਣ ਉੱਥੇ ਕੀ ਕਵਾਂਗੇ ਜੀ, ਮੈਂ ਫਲਾਣਿਆਂ ਦੇ ਘਰ ਜੰਮਿਆ ਇਸ ਵਾਸਤੇ ਮੈਨੂੰ ਪ੍ਰਵਾਨ ਕੀਤਾ। ਨਹੀਂ ਨਹੀਂ, ਮੈਂ ਫਲਾਣੇ ਪ੍ਰਾਂਤ ਵਿੱਚ ਜੰਮਿਆ, ਸ਼ਹਿਰ ਵਿੱਚ ਜੰਮਿਆ, ਨਹੀਂ ਭਾਈ। ਮਹਾਰਾਜ ਕਹਿੰਦੇ ਉਹ ਜਿਹਦੇ ਹਿਰਦੇ ਚੋਂ ਭਰਮ ਮਿਟ ਜਾਏ, ਜਾਂ ਕਹਿ ਹਿਰਦਾ ਭਰਮ ਨਾ ਹੋਏ। ਮੈਂ ਭੈਣਾਂ ਨੂੰ ਖਾਸ ਕਰਕੇ ਬੇਨਤੀ ਕਰਦਾ, ਖਾਲਸਾ ਖਾਸ ਕਹਾਵੈ ਸੋਏ ਜਾਂ ਕਹਿ ਹਿਰਦਾ, ਬੋਲਿਓ ਗੱਜ ਕੇ ਤੁਸੀਂ ਬੋਲਿਓ, ਜਾਂ ਕਹਿ ਹਿਰਦਾ ਭਰਮ ਨਾ ਹੋਏ। ਭਰਮ ਮਤਲਬ ਕੀ ਹੈ? ਦੁਬਦਾ, ਡਰ ਹੈ, ਨਹੀਂ ਹੈ ਪਰ ਹੋਣ ਦਾ ਭੁਲੇਖਾ ਪੈ ਰਿਹਾ, ਇਹਨੂੰ ਭਰਮ ਕਹਿੰਦੇ ਆ। ਜਿਹੜੀ ਚੀਜ਼ ਸਾਨੂੰ ਦੁਬਦਾ ਵਿੱਚ ਪਾ ਕੇ, ਭਰਮ ਵਿੱਚ ਪਾ ਕੇ ਤੇ ਗੁਰੂ ਨਾਲੋਂ ਤੋੜ ਕੇ ਕੁਰਾਏ ਪਾ ਰਹੀ ਹੈ, ਉਹ ਭਰਮ ਹੈ ਜੀ।
ਭਰਮ ਦੀ ਵਿਆਖਿਆ ਕੀ ਹੈ? ਰੱਸੀ ਹੈ ਪਰ ਸੱਪ ਜਾਪ ਰਹੀ ਹੈ, ਬੰਦਾ ਡਰਿਆ ਹੋਇਆ ਉਹਦੇ ਤੋਂ। ਹੁਣ ਉਹ ਕਦੋਂ ਪਤਾ ਲੱਗੇਗਾ ਵੀ ਇਹ ਮੇਰਾ ਭਰਮ ਸੀ ਨਿਰਾ, ਇਹ ਮੇਰਾ ਭੁਲੇਖਾ ਸੀ, ਅਸਲ ਵਿੱਚ ਮੈਂ ਐਵੇਂ ਹੀ ਡਰਿਆ ਹੋਇਆ, ਹਕੀਕਤ ਕੁਝ ਹੋਰ ਹੈ? ਕਦੋਂ ਭਰਮ ਦੂਰ ਹੋਏਗਾ? ਜਦੋਂ ਰੋਸ਼ਨੀ ਹੋਏਗੀ। ਗੁਰੂ ਸਾਹਿਬ ਜੀ ਨੇ ਸਾਨੂੰ ਨਾਲ ਸ਼ਬਦ ਦੀ ਰੋਸ਼ਨੀ ਦਿੱਤੀ, ਜਾਗਤ ਜੋਤ ਦੇ ਚਰਨਾਂ ਨਾਲ ਜੋੜ ਕੇ ਸਾਡੇ ਅੰਤਸ਼ਕਰਨ ਨੂੰ ਇੰਨਾ ਰੁਸ਼ਨਾਇਆ ਤਾਂ ਕਿ ਸਾਡੇ ਅੰਦਰੋਂ ਭਰਮ ਖਤਮ ਹੋ ਜਾਏ ਤੇ ਅਸੀਂ ਖਾਲਸਾ ਹੋ ਜਾਈਏ। ਸਮੱਸਿਆ ਇਹ ਹੈ ਸਾਧ ਸੰਗਤ, ਅਸੀਂ ਅੰਦਰੋਂ ਦੁਬਦਾ 'ਚ ਪਏ ਹੋਏ ਹਾਂ, ਦਵੰਦ 'ਚ ਪਏ ਹੋਏ ਹਾਂ, ਇੱਕ ਉੱਤੇ ਸਾਡਾ ਨਿਸ਼ਚਾ ਨਹੀਂ ਹੈ, ਭਰਮ 'ਚੋਂ ਨਿਕਲ ਨਹੀਂ ਪਾ ਰਹੇ। ਅਸੀਂ ਪੈਰ ਪੈਰ 'ਤੇ ਸਿੱਖਾਂ ਦੇ ਘਰਾਂ 'ਚ ਭਰਮ ਨਜ਼ਰ ਆ ਰਿਹਾ, ਪੈਰ ਪੈਰ 'ਤੇ ਕਦਮ ਕਦਮ ਦੇ ਉੱਤੇ। ਮਾਫੀ ਮੰਗ ਕੇ ਕਹਿੰਦਾ ਸਾਧ ਸੰਗਤ, 20-20, 30-30, 50-50 ਸਾਲ ਸਾਨੂੰ ਪ੍ਰਦੇਸਾਂ 'ਚ ਆਇਆਂ ਨੂੰ ਹੋ ਗਏ, ਜਿੱਥੇ ਹਰ ਗੱਲ ਨੂੰ ਬੜਾ ਲੌਜੀਕਲੀ, ਬੜਾ ਸਾਇੰਟੀਫਿਕਲੀ ਲੋਕੀ ਮਾਪਦੇ ਆ। ਉਹ ਮਾਨਸਿਕਤਾ ਜਿਹੜੀ ਭਰਮ ਦਾ ਸ਼ਿਕਾਰ ਹੋਈ ਸੀ, ਉਹ ਫਿਰ ਵੀ ਨਹੀਂ ਨਿਕਲ ਪਾ ਰਹੀ ਸਾਡੀ। ਕੀ ਸਾਡੇ ਹਿਰਦੇ 'ਚ ਉਹ ਖਾਲਸਾ ਹੈ ਜਿਹਦਾ ਅੱਜ ਜਨਮ ਦਿਨ ਮਨਾ ਰਹੇ ਹਾਂ? ਆਪਣੇ ਵੱਲ ਉਂਗਲ ਕਰਕੇ ਕਹਿ ਸਕਦਾ ਕਿ ਉਹ ਖਾਲਸਾ ਕਿੱਥੇ ਹੈ ਜਿਹਦਾ ਜਨਮ ਦਿਨ ਹੈ, ਤੇ ਮੈਂ ਕਹਾਂ ਆਹ ਹੈ ਉਹ ਖਾਲਸਾ? ਪਰ ਮੈਂ ਅੰਦਰ ਵੇਖਿਆ, ਅੰਦਰ ਭਰਮ ਨਾਲ ਭਰਿਆ ਹੋਇਆ ਸੀ। ਦੂਜੀ ਗੱਲ, ਉਸੇ ਰਹਿਤਨਾਮੇ 'ਚ ਆਪਾਂ ਪੜ੍ਹਦੇ ਹਾਂ, ਭਰਮ ਭੇਖ ਤੇ ਰਹਿ ਨਿਆਰਾ ਸੋ ਖਾਲਸਾ। ਸਤਿਗੁਰੂ, ਮੈਂ ਤੇ ਸਿਰ ਝੁਕਾਉਂਦਾ, ਮਹਾਰਾਜ ਕਹਿੰਦੇ ਵੀ ਉਹਦੇ ਕੋਲ ਦਿਖਾਵਾ ਨਾ ਹੋਵੇ, ਉਹ ਅੰਦਰੋਂ ਖੋਖਲਾ ਨਾ ਹੋਵੇ, ਫਿਰ ਖਾਲਸਾ। ਹੁਣ ਇੱਕ ਇੱਕ ਗੱਲ ਨੂੰ ਆਪਣੇ ਵਾਸਤੇ ਪੈਮਾਨਾ ਬਣਾਈਏ, ਆਪਣੇ ਵਾਸਤੇ ਕਸਵੱਟੀ ਬਣਾਈਏ। ਦੂਜੇ ਦੀ ਗੱਲ ਕਰਨ ਤੋਂ ਪਹਿਲਾਂ ਆਪਣੇ ਨਿੱਜ ਵਿੱਚ ਝਾਤੀ ਮਾਰ ਕੇ ਵੇਖੀਏ ਕਿ ਕੀ ਮੈਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀਆਂ ਸ਼ਰਤਾਂ ਦੇ ਅਨੁਕੂਲ ਅੰਦਰੋਂ ਵਾਕਈ ਖਾਲਸਾ ਹੋ ਗਿਆ? ਮੇਰੇ ਤੇ ਸ਼ਬਦ ਢੁੱਕਦੇ ਨੇ। ਮਹਾਰਾਜ ਕਹਿੰਦੇ ਵੀ ਮੈਨੂੰ ਇਹ ਨਹੀਂ ਪ੍ਰਵਾਨ ਵੀ ਤੇਰਾ ਰੰਗ ਕਿੱਦਾਂ ਦਾ, ਤੇਰੀ ਚਮੜੀ ਕਿਵੇਂ ਦੀ ਹੈ, ਤੇਰਾ ਚਿਹਰਾ ਕਿੱਦਾਂ ਦਾ, ਤੇਰੇ ਨਕਸ਼ ਕਿਵੇਂ ਦੇ ਆ। ਮਹਾਰਾਜ ਕਹਿੰਦੇ ਮੈਨੂੰ ਇਹ ਪ੍ਰਵਾਨ ਹੈ ਕਿ ਤੇਰੀ ਜ਼ਿੰਦਗੀ ਦੇ ਅਮਲ ਕਿਵੇਂ ਦੇ ਆ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀਂ, ਸਾਰੇ ਕਹੋ ਨਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ। ਖਾਲਸੇ ਦਾ ਜਨਮ ਦਿਨ ਹੈ ਤੇ ਮੈਂ ਆਪਣੀ ਜ਼ਿੰਦਗੀ 'ਚ ਝਾਤ ਮਾਰ ਕੇ ਵੇਖਾਂ ਮੇਰੇ ਕੋਲ ਰਹਿਤ ਹੈ? ਰਹਿਤ ਬਿਨਾਂ ਨਾ ਸਿੱਖ ਕਹਾਵੈ, ਰਹਿਤ ਬਿਨਾਂ ਦਰ ਚੋਟਾਂ ਖਾਵੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਬਦਕਿਸਮਤੀ ਇਹ ਹੈ ਕਿ ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ, ਜਾਣਨ ਹਾਰ ਪ੍ਰਭੂ ਪਰਬੀਨ, ਬਾਹਰ ਭੇਖ ਨਾ ਕਾਹੂ ਪੀਨ। ਭਰਮ ਭੇਖ ਤੇ ਰਹਿ ਨਿਆਰਾ। ਇੱਕ ਕਹਿੰਦਾ ਮੇਰੇ ਅੰਦਰ ਸਿੱਖੀ, ਇੱਕ ਕਹਿੰਦਾ ਮੈਂ ਬਾਹਰੋਂ ਸਿੱਖ ਦਿਸ ਰਿਹਾ। ਉਹ ਇੱਕ ਅੰਦਰੋਂ ਖੋਖਲਾ ਹੋਇਆ, ਇੱਕ ਬਾਹਰੋਂ ਦਿਖਾਵਾ ਲੈ ਕੇ ਤੁਰਿਆ ਹੋਇਆ। ਨੈਗੇਟਿਵ ਨਹੀਂ ਜਾਣਾ, ਪਰ ਸੈਲਫ ਐਨਾਲਿਸਿਸ ਤੇ ਕਰਨਾ ਪਏਗਾ ਨਾ ਸਾਧ ਸੰਗਤ। ਭਾਈ ਉਦੇ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ ਦੇ ਭਰਾ, ਰਾਜਾ ਕੇਸਰੀ ਚੰਦ ਦਾ ਸਿਰ ਵੱਢਣ ਵਾਲੇ, 1.5 ਲੱਖ ਫੌਜ ਦੇ ਮੁਖੀ ਦਾ ਸਿਰ ਵੱਢ ਕੇ ਲਿਆ ਕੇ ਜਨਾ ਕਲਗੀਧਰ ਪਿਤਾ ਜੀ ਦੇ ਚਰਨਾਂ 'ਚ ਸੁੱਟਿਆ। ਉਹਨਾਂ ਨੇ ਇੱਕ ਦਿਨ ਸ਼ੇਰ ਮਾਰਿਆ, ਸਾਖੀ ਤੁਸੀਂ ਸਾਰਿਆਂ ਸੁਣੀ ਹੋਈ ਹੈ। ਸਿੰਘਾਂ ਨੇ ਆ ਕੇ ਦੱਸਿਆ ਵੀ ਮਹਾਰਾਜ ਜੀ ਭਾਈ ਉਦੇ ਸਿੰਘ ਜੀ ਨੇ ਸ਼ੇਰ ਮਾਰਿਆ। ਗੁਰੂ ਸਾਹਿਬ ਜੀ ਕਹਿਣ ਲੱਗੇ ਵੀ ਕਿੱਥੇ ਹੈ? ਕਹਿੰਦੇ ਫਲਾਣੀ ਥਾਂ ਪਿਆ। ਮਹਾਰਾਜ ਕਹਿੰਦੇ ਉਹਦੀ ਖੱਲ ਲਾ ਲਵੋ। ਖੱਲ ਲਾ ਲਈ ਤੇ ਆਪ ਜੀ ਨੂੰ ਚੰਗੀ ਤਰ੍ਹਾਂ ਭਲੀ ਭਾਂਤ, ਮੈਨੂੰ ਲੱਗਦਾ ਕੱਲੇ ਕੱਲੇ ਸਿੱਖ ਨੇ ਸੁਣੀ ਹੋਏਗੀ। ਗੁਰੂ ਸਾਹਿਬ ਦੇ ਹੁਕਮ ਦੇ ਨਾਲ ਓਡੇ ਇੱਕ ਕੱਦ ਕਾਠ ਦਾ ਇੱਕ ਗਧਾ ਵੇਖਿਆ ਤੇ ਮਹਾਰਾਜ ਜੀ ਕਹਿਣ ਲੱਗੇ ਇਹ ਗਧੇ ਤੇ ਖੱਲ ਪਾ ਕੇ ਤੇ ਟੰਕੇ ਲਾ ਕੇ ਨਾ ਸੀ ਦਿਓ। ਖੱਲ ਨੂੰ ਗਧੇ ਉੱਤੇ ਮੜ ਕੇ ਚਾੜ ਕੇ ਤੇ ਉਹਨੂੰ ਟੰਕੇ ਲਾ ਦਿਓ, ਸੀ ਦਿਓ, ਉਹਨੂੰ ਸਟਿਚ ਕਰ ਦਿਓ। ਉਹਨਾਂ ਨੇ ਇੱਦਾਂ ਹੀ ਕੀਤਾ। 7 ਬਚਨ ਜੀ। ਹੁਣ ਗਧੇ ਨੂੰ ਖੱਲ ਤੇ ਸ਼ੇਰ ਦੀ ਪੈ ਗਈ, ਪਰ ਅੰਦਰ ਬਿਰਤੀ ਥੋੜੀ ਸ਼ੇਰ ਵਾਲੀ ਸੀ, ਮਾਨਸਿਕਤਾ ਥੋੜੀ ਸ਼ੇਰ ਵਾਲੀ ਸੀ। ਗਧਾ ਕੀ ਕਰਦਾ? ਰੂੜੀਆਂ ਤੇ ਲੇਟਣਾ, ਖੇਹ ਵਿੱਚ ਜਾ ਕੇ ਮਸਤ ਹੋਣਾ, ਰੂੜੀਆਂ ਤੇ ਚੁਗ ਚੁਗ ਕੇ ਗੰਦ ਮੰਦ ਕੱਖ ਖਾ ਲੈਣੇ, ਢਿੱਡ ਭਰ ਲੈਣਾ। ਤੇ ਸਭ ਤੋਂ ਪਿਆਰੀ ਗੱਲ ਵੀ ਜਦੋਂ ਮੌਕਾ ਮਿਲੇ ਤੇ ਉਹਨੂੰ ਜੇ ਗਧਿਆਂ ਦੀ ਟੋਲੀ ਲੱਭ ਗਈ ਤੇ ਉਹਨੇ ਭੱਜ ਕੇ ਉਹਦੇ 'ਚ ਜਾ ਰਲਣਾ। ਹੁਣ ਆਪ ਜੀ ਨੂੰ ਪਤਾ 5-7 ਦਿਨ ਉਹ ਗਧਾ ਫਿਰਿਆ, ਰਾਤ ਨੂੰ ਰੱਜ ਮਾਰੇ ਫਸਲਾਂ ਦਾ, ਦਿਨੇ ਇੱਧਰ ਉੱਧਰ ਛੁਪ ਕੇ ਬਹਿ ਜੇ, ਕਿਸੇ ਦੇ ਨਜ਼ਰੀ ਪਿਆ, ਹਾਹਾਕਾਰ ਮੱਚ ਗਈ ਜੀ, ਸ਼ੇਰ ਫਿਰਦਾ, ਸ਼ੇਰ ਦੀ ਖੱਲ ਪਾਈ ਹੋਈ ਹੈ। ਗੁਰੂ ਸਾਹਿਬ ਜੀ ਤੱਕ ਵੀ ਖਬਰਾਂ ਆ ਗਈਆਂ। ਤੇ ਦੂਜੇ ਚੌਥੇ ਦਿਨ ਉਸ ਗਧੇ ਨੇ ਆਪਣੇ ਸਹਾਣੀਆਂ ਸਾਥੀਆਂ ਦੀ ਟੋਲੀ ਵੇਖੀ ਤੇ ਉਹਨੂੰ ਕੋਈ ਅਹਿਸਾਸ ਨਹੀਂ ਵੀ ਮੇਰੇ ਉੱਤੇ ਸ਼ੇਰ ਦੀ ਖੱਲ ਹੈ। ਛਾਲ ਮਾਰੀ ਤੋਂ ਜਾ ਕੇ ਗਧਿਆਂ ਦੀ ਟੋਲੀ 'ਚ ਰਲ ਗਿਆ। ਉਹਨਾਂ ਨਾਲ ਰਲ ਕੇ ਜਦੋਂ ਉਹਨਾਂ ਦੀ ਬੋਲੀ ਬੋਲਣ ਲੱਗਾ
ਖਲ ਸ਼ੇਰ ਦੀ ਹੈ ਤੇ ਬੋਲੀ ਕਿਹਨਾਂ ਦੀ ਬੋਲ ਰਿਹਾ? ਹੁਣ ਇਹ ਸਾਖੀ ਬੜੀ ਸੋਹਣੀ ਲੱਗਦੀ ਪਈ ਹੈ, ਪਰ ਜਦੋਂ ਇਸ ਸ਼ੀਸ਼ੇ ਆਈਨੇ ਦੇ ਸਾਹਮਣੇ, ਇਸ ਮਿਰਰ ਦੇ ਸਾਹਮਣੇ ਮੈਂ ਆਪਣੀ ਜ਼ਿੰਦਗੀ ਵੇਖਦਾ ਤੇ ਮੈਨੂੰ ਸੋਚਣ ਲਈ ਮਜਬੂਰ ਹੋਣਾ ਪਏਗਾ ਵੀ ਮੈਂ ਬੋਲੀ ਕਿਹੜੀ ਬੋਲ ਰਿਹਾ। ਇਹੀ ਤਾਂ ਮਾਨਸਿਕ ਗੁਲਾਮੀ ਸੀ। ਘਰ ਘਰ ਮੀਆਂ ਸਭਨਾ ਜੀਆਂ, ਬੋਲੀ ਅਵਰਤ ਮਾਰੀ। ਅੱਜ ਸ਼ੇਰ ਦੀਆਂ ਖੱਲਾਂ ਪਾ ਕੇ ਕਿਹੜੀ ਕਿਹੜੀ ਬੋਲੀ ਬੋਲ ਰਿਹਾ, ਸਾਨੂੰ ਨਜ਼ਰ ਨਹੀਂ ਆਉਂਦੇ। ਤੇ ਸ਼ੁਰੂਆਤ ਮੈਂ ਆਪਣੇ ਆਪ ਤੋਂ ਕਰਾਂ, ਮੈਂ ਆਪਣੇ ਆਪ ਨੂੰ ਪਹਿਲਾਂ ਪੜ੍ਹਾਂ। ਖਾਲਸੇ ਦੇ ਜੋਹੋ ਜਲਾਲ ਵੇਖ ਰਹੇ ਹਾਂ, ਬੜਾ ਜੋਸ਼ ਹੈ, ਬੜਾ ਜਜ਼ਬਾ ਹੈ, ਪਰ ਧੋਖਾ ਕਿੱਡਾ ਵੱਡਾ ਹੋ ਰਿਹਾ ਵੀ ਕਈ ਵਾਰੀ ਕਤਾਰ ਦੇ ਮੋਹਰੇ ਲੱਗਿਆ ਬੰਦਾ ਜਿਹੜਾ ਨਾ, ਉਹ ਖਲ ਸ਼ੇਰ ਦੀ ਪਾ ਕੇ ਬੋਲੀ ਗਧੇ ਦੀ ਬੋਲ ਰਿਹਾ। ਜੇ ਹੁਣ ਮੈਂ ਥੋੜਾ ਜਿਹਾ ਵੀ ਇਸ਼ਾਰਾ ਕਰ ਦਿੱਤਾ ਤੇ ਲੱਗਣਾ ਵੀ ਨਿੰਦਕ ਹੈ। ਭਾਗਾਂ ਵਾਲਿਓ, ਉਹ ਖਾਲਸਾ ਪਹਿਲਾਂ ਆਪਣੇ ਅੰਦਰੋਂ ਢੂੰਡੀਏ। ਗੁਰੂ ਉਹੀ ਹੈ, ਉਹਦੀ ਅਜ਼ਮਤ ਉਹੀ ਹੈ, ਖਾਲਸੇ ਦਾ ਜਹੋ ਜਲਾਲ ਉਹੀ ਹੈ, ਉਹਦਾ ਰੁਤਬਾ ਉਹੀ ਹੈ, ਉਹਦੇ 'ਚ ਰੰਚਕ ਮਾਤਰ ਅੰਤਰ ਨਹੀਂ ਹੈ। ਪਰ ਜੇ ਕਿਤੇ ਕੋਈ ਕਮੀ ਨਜ਼ਰ ਆ ਰਹੀ ਹੈ ਤੇ ਮੈਂ ਆਪਣੇ ਆਪ ਤੋਂ ਸ਼ੁਰੂ ਕਰਾਂ ਵੀ ਉਹ ਕਮੀ ਦੂਰ ਕਰ ਲਈਏ। ਜਿੱਦਣ ਕਮੀ ਦੂਰ ਹੋ ਗਈ ਉਦਣ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ, ਸਿੱਖਾ ਤੇਰੇ ਨੇਤਰਾਂ ਦੇ ਵਿੱਚੋਂ ਉਹ ਜਲਾਲ ਡਲਕਾਂ ਮਾਰੇਗਾ ਜਿਹੜਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਨੇਤਰਾਂ 'ਚੋਂ ਡਲਕਾਂ ਮਾਰਦਾ ਸੀ। ਕਿਹਾ ਨਾ ਮਹਾਰਾਜ ਨੇ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਬਚਾ ਕੇ ਨਹੀਂ ਰੱਖਿਆ ਮਹਾਰਾਜ ਕਹਿੰਦੇ, ਨਾ, ਟੋਟਲ ਕਿਹਾ ਸਾਰਾ, ਕੰਪਲੀਟ ਸਾਰਾ ਤੇਜਸਵੀ ਜਲਾਲ ਔਰ ਰੱਬੀ ਨੂਰ ਉਹ ਕੱਲੇ ਕੱਲੇ ਖਾਲਸੇ ਦੇ ਨੇਤਰਾਂ 'ਚੋਂ ਡਲਕਾਂ ਮਾਰੇਗਾ। ਜਿਸ ਤਾਬ ਨੂੰ ਮੌਤ ਨਹੀਂ ਸੀ ਝੱਲ ਸਕਦੀ, ਤੇ ਖਾਲਸਾ ਮੌਤ ਨੂੰ ਜਿੱਤਣ ਵਾਲਾ ਬਣਾ ਦਿੱਤਾ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਨੇ। ਕਿੱਦਾਂ ਨੀਂਹ ਰੱਖੀ ਸਾਧ ਸੰਗਤ। ਥੋੜੀ ਜੀ ਝਾਤੀ ਇਸ ਕਿਰਿਆ ਤੇ ਮਾਰੀਏ। ਮਹਾਰਾਜ ਨੇ ਬੰਜਰ ਦੇ ਵਿੱਚ ਨਾ, ਬੰਜਰ ਜ਼ਮੀਨ ਦੇ ਵਿੱਚ, ਪੱਥਰਾਂ ਦੇ ਵਿੱਚ ਪੌਦਾ ਪੈਦਾ ਕੀਤਾ। ਹਜ਼ਾਰਾਂ ਵਰਿਆਂ ਦੀ ਮਾਨਸਿਕਤਾ ਦੇ ਵਿੱਚੋਂ ਗੁਲਾਬ ਦਾ ਫੁੱਲ ਪ੍ਰਗਟ ਕੀਤਾ, ਜਿਵੇਂ ਪੱਥਰਾਂ 'ਚੋਂ ਗੁਲਾਬ ਦਾ ਫੁੱਲ। ਇਹ ਕ੍ਰਿਸ਼ਮਾ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦਾ, ਜਿਸ ਗੁਰੂ ਜੋਤ ਨੂੰ 239 ਸਾਲ ਲੱਗੇ ਧਰਤੀ ਤਿਆਰ ਕਰਦਿਆਂ। ਫਿਰ ਜਦੋਂ ਅਸੀਂ ਲਾਹੌਰ ਸ਼ਹਿਰ ਦਾ ਜ਼ਿਕਰ ਪੜ੍ਹਦੇ ਸੁਣਦੇ ਹਾਂ ਆਪਣੇ ਸਰੋਤਾਂ 'ਚ, ਬਾਣੀ 'ਚ, ਇਤਿਹਾਸ 'ਚ, ਤੇ ਇਹ ਗੱਲ ਸੁਣਨ ਨੂੰ ਮਿਲਦੀ ਹੈ ਵੀ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪੈਰ, ਹੈ ਨਾ। ਉੱਥੇ ਤੇ ਅਤਿਆਚਾਰ ਹੀ, ਉੱਥੇ ਤੇ ਜ਼ੁਲਮ ਹੀ ਹੈ, ਉੱਥੇ ਤੇ ਪਾਪ ਹੀ ਹੋ ਰਿਹਾ। ਹੁਣ ਕੁਦਰਤੀ ਹੈ, ਜਿੱਥੇ ਕਰੂਰਤਾ ਹੈ, ਜ਼ੁਲਮ ਹੈ, ਅਤਿਆਚਾਰ ਹੈ, ਉੱਥੇ ਤੇ ਕਰੁਣਾ ਹੋ ਹੀ ਨਹੀਂ ਸਕਦੀ ਨਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇੱਕ ਖਾਲਸੇ ਦੇ ਅੰਦਰ ਕੀ ਭਰ ਰਹੇ ਨੇ, ਉਹਨੂੰ ਕੀ ਦ੍ਰਿੜ ਕਰਵਾ ਰਹੇ ਨੇ? ਕਰੁਣਾ। ਸਿੱਖੀ ਕਹਿ ਰਹੀ ਹੈ ਜੇ ਕਰੁਣਾ ਨਹੀਂ ਹੈ, ਜੇ ਦਇਆ ਨਹੀਂ ਹੈ, ਤੇ ਉੱਥੇ ਧਰਮ ਜਨਮ ਹੀ ਨਹੀਂ ਲੈ ਸਕਦਾ। ਧੌਲ ਧਰਮ ਦਇਆ ਕਾ ਪੂਤ। ਤਾਂ ਕੁੱਟ ਕੁੱਟ ਕੇ ਮਹਾਰਾਜ ਅੰਦਰ ਭਰ ਰਿਹਾ, ਕਰੁਣਾਲੇ ਹੈ, ਰਕਾਲੇ ਹੈ, ਖਲਖੰਡਨ ਹੈ, ਮਹਿਮੰਡਨ ਹੈ, ਜਗਤੇਸ਼ਵਰ ਹੈ, ਪਰਮੇਸ਼ਵਰ ਹੈ, ਕਲਕਾਰਨ ਹੈ, ਸਰਬਭਾਰਨ ਹੈ, ਧ੍ਰਿਤ ਕੇ ਧਰਨ ਹੈ, ਜਗ ਕੇ ਕਰਨ ਹੈ, ਕਿ ਇਹ ਜੈਸਾ ਸੇਵੈ ਤੈਸਾ ਹੋਏ। ਸਾਡੇ ਅੰਦਰ ਉਹ ਗੁਣ ਰਚ ਸਕਣ ਕਰੁਣਾ ਨਿਧਾਨ ਦੇ। ਉਹ ਸਿਤਮ ਦੀ ਨਗਰੀ, ਜ਼ੁਲਮ ਦੀ ਨਗਰੀ, ਅਤਿਆਚਾਰ ਦੀ ਨਗਰੀ, ਜਿੱਥੋਂ ਸੱਚੇ ਪਾਤਸ਼ਾਹ ਮਹਾਰਾਜ ਜੀ ਦਇਆ ਪੈਦਾ ਕਰਦੇ ਆ। ਆਵਾਜ਼ ਦਿੰਦੇ ਆ ਹਜ਼ੂਰ ਸੀਸ ਮੰਗਦੇ ਜਦੋਂ, ਤੇ ਭਾਈ ਦਇਆ ਸਿੰਘ ਜੀ ਜਦੋਂ ਗੁਰੂ ਸਾਹਿਬ ਜੀ ਦੇ ਸਮਕਸ਼ ਆਉਂਦੇ ਆ, ਤੁਸੀਂ ਕਿੱਥੋਂ ਆਏ ਹੋ, ਕਿਸ ਥਾਂ ਦੇ ਵਾਸੀ ਹੋ, ਇਹ ਬਚਨ ਹੁੰਦੇ ਆ। ਤੁਸੀਂ ਇਤਿਹਾਸ ਨੂੰ ਪੜ੍ਹੋ। ਮਹਾਰਾਜ ਪੁੱਛਦੇ ਆ ਕਿੱਥੋਂ ਦੇ ਵਾਸੀ ਹੋ, ਕਹਿੰਦੇ ਲਾਹੌਰ ਦਾ ਵਾਸੀ ਹਾਂ। ਮੈਂ ਫਿਰ ਬੇਨਤੀ ਕਰ ਰਿਹਾ, ਜਿੱਥੇ ਕਹਿਰ ਹੈ, ਨਿਤ ਜ਼ੁਲਮ ਅਤਿਆਚਾਰ ਬਰਸ ਰਿਹਾ, ਉੱਥੋਂ ਦਇਆ ਨੂੰ ਜਨਮ ਦਿੰਦੇ ਮਹਾਰਾਜ। ਪੁਰਾਣੀ ਦਿੱਲੀ ਦਾ ਇਹ ਸਾਰਾ ਮੇਰਠ ਵੱਲ ਦਾ ਏਰੀਆ ਸਾਰਾ ਪੁਰਾਣੀ ਦਿੱਲੀ ਗਿਣੀ ਜਾਂਦੀ ਸੀ, ਬਹੁਤ ਵੱਡਾ ਏਰੀਆ ਸੀ। ਹਸਤਨਾਪੁਰ, ਜਦੋਂ ਦਿੱਲੀ ਦਾ ਜ਼ਿਕਰ ਆਉਂਦਾ ਤੇ ਦਿੱਲੀ ਵਿੱਚੋਂ ਧਰਮ ਪੰਖ ਕਰ ਉੱਡ ਰਿਹਾ, ਰਾਜੇ ਪਾਪ। ਹੁਣ ਇਹ ਕੇਂਦਰ ਸੀ ਰਾਜ ਦਾ, ਤੇ ਜਿਹੜਾ ਰਾਜ ਦਾ ਕੇਂਦਰ ਸੀ ਉੱਥੋਂ ਧਰਮ ਉੱਡ ਚੁੱਕਿਆ। ਰਾਜੇ ਸ਼ੀਂ, ਮੁਕੱਦਮ ਕੁੱਤੇ।
ਕਰਿੰਦੇ ਕੁੱਤੇ ਬਣ ਚੁੱਕੇ ਆ। ਦਿੱਲੀ ਦੇ ਸ਼ਾਸਕ ਜਿਹੜੇ ਨੇ ਉਹ ਬਘਿਆੜ ਬਣ ਚੁੱਕੇ ਆ, ਲੋਕਾਂ ਦਾ ਖੂਨ ਚੂਸ ਰਹੇ ਨੇ। ਉੱਥੇ ਧਰਮ ਦੀ ਆਸ ਹੀ ਨਹੀਂ ਕੀਤੀ ਜਾ ਸਕਦੀ। ਉੱਥੋਂ ਧਰਮ ਖੰਭ ਲਾ ਕੇ ਉੱਡਰ ਗਿਆ ਤੇ ਕੂੜ ਦੀ ਕਾਲੀ ਰਾਤ ਪਈ ਹੋਈ ਹੈ। ਗੁਰੂ ਸਾਹਿਬ ਜੀ ਆਵਾਜ਼ ਦਿੰਦੇ ਆ ਤੇ ਕ੍ਰਿਸ਼ਮਾ ਜਿਸ ਬੰਜਰ ਧਰਤੀ ਵਿੱਚੋਂ ਧਰਮ ਦਾ ਪੌਦਾ ਸੁੱਕ ਚੁੱਕਿਆ, ਉੱਥੋਂ ਸੱਚੇ ਪਾਤਸ਼ਾਹ ਮਹਾਰਾਜ ਜੀ ਧਰਮ ਨੂੰ ਪ੍ਰਗਟ ਕਰਦੇ ਆ। ਭਾਈ ਧਰਮ ਸਿੰਘ ਜੀ, ਉਹ ਹਸਤਨਾਪੁਰ ਦਾ ਇਲਾਕਾ, ਪੁਰਾਣੀ ਦਿੱਲੀ ਦਾ ਏਰੀਆ, ਉੱਥੋਂ ਆਉਂਦੇ ਆ। ਫਿਰ ਤੀਸਰੀ ਆਵਾਜ਼ ਕਲਗੀਧਰ ਪਾਤਸ਼ਾਹ ਜੀ ਦਿੰਦੇ ਆ। ਔਰ ਹਰ ਵਾਰੀ ਹਜ਼ੂਰ ਕੀ ਕਹਿ ਰਿਹਾ? ਇੱਕ ਸਿਰ ਦੀ ਲੋੜ ਹੈ। ਇਹ ਨਹੀਂ ਕਿਹਾ ਮਹਾਰਾਜ ਨੇ ਕਿ 5 ਸਿਰਾਂ ਦੀ ਲੋੜ ਹੈ, ਵੀ ਚਲੋ ਕੋਈ ਗੱਲ ਨਹੀਂ 5 ਪੂਰੇ ਹੋ ਜਾਣਗੇ ਫਿਰ ਬੈਠੇ ਰਵਾਂਗੇ। ਹੋ ਸਕਦਾ ਮਹਾਰਾਜ ਸਾਰਿਆਂ ਦੇ ਇੱਕ ਇੱਕ ਕਰਕੇ ਸਿਰ ਕਲਮ ਕਰ ਰਹੇ ਹੋਣ। ਇੱਕ ਕਹਿੰਦੇ ਨੇ ਤੇ ਆਪਣੇ ਆਪ ਨੂੰ ਸਿੱਖ ਭੇਟ ਕਰ ਦਿੰਦੇ ਆ। ਜਿਸ ਧਰਤੀ ਤੋਂ ਦਇਆ ਖਤਮ ਹੋ ਚੁੱਕੀ ਹੈ, ਜ਼ਹਿਰ ਕਹਿਰ ਵਰਤ ਰਿਹਾ, ਉੱਥੋਂ ਮਹਾਰਾਜ ਦਇਆ ਦੇ ਅੰਕੁਰ ਪੈਦਾ ਕਰਦੇ ਆ। ਜਿੱਥੋਂ ਧਰਮ ਖੰਭ ਲਾ ਕੇ ਉੱਡ ਗਿਆ, ਉੱਥੋਂ ਧਰਮ ਸਿੰਘ ਜੀ ਆਪਣੇ ਆਪ ਨੂੰ ਪੇਸ਼ ਕਰਦੇ ਆ। ਤੀਜਾ ਜਦੋਂ ਬੋਲਾ, ਤੀਜਾ ਆਵਾਜ਼ਾਂ ਸੁਣਿਆ ਜਾਂਦਾ ਤੇ ਤੀਜੀ ਆਵਾਜ਼ ਉੱਤੇ ਆਪ ਜੀ ਨੂੰ ਪਤਾ ਹੈ ਭਾਈ ਸਾਹਿਬ ਭਾਈ ਹਿੰਮਤ ਸਿੰਘ ਜੀ। ਹੁਣ ਇੱਥੋਂ ਦਾ ਵੀ ਕ੍ਰਿਸ਼ਮਾ ਬੜਾ ਚਰਜ ਹੈ। ਤੁਹਾਡੇ ਚੋਂ ਸ਼ਾਇਦ ਕਈਆਂ ਨੇ ਦਰਸ਼ਨ ਕੀਤੇ ਹੋਣ ਜਗਨਨਾਥਪੁਰੀ। ਸਿੱਖੀ ਦੇ ਗਿਆਨ ਦਾ ਸੋਮਾ, ਕਰਮ ਕਾਂਡਾਂ ਦੀ ਧਰਤੀ, ਅੰਧ ਵਿਸ਼ਵਾਸ ਤੇ ਅਗਿਆਨਤਾ ਦੀ ਧਰਤੀ, ਜਿੱਥੇ ਬੈਠ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਛੋਟੀ ਜੀ ਥਾਲੀ ਵਿੱਚ ਦੀਵੇ ਬਾਲ ਆਰਤੀ ਕਰਦੇ ਲੋਕਾਂ ਨੂੰ ਮੁਖਾਤਬ ਹੋ ਕੇ ਕਿਹਾ ਸੀ, ਸੋਚ ਵੱਡੀ ਕਰੋ, ਰੱਬ ਵੱਡਾ ਦਿਸਣਾ ਸ਼ੁਰੂ ਹੋਏਗਾ। ਸੋਚ ਛੋਟੀ ਹੈ ਤੇ ਆਪਣੀ ਸੋਚ ਦੇ ਅਨੁਕੂਲ ਰੱਬ ਵੀ ਛੋਟਾ ਕਰ ਲਿਆ। ਦੱਖਣ ਦੇਸ਼ ਹਰੀਕਾ ਵਾਸਾ, ਪੱਛਮ ਅੱਲਾ ਮੁਕਾਮੋ। ਬੰਦੇ ਦੀ ਮਾਨਸਿਕਤਾ ਵੱਡੇ ਨੂੰ ਵੀ ਵੱਡਾ ਨਹੀਂ ਵੇਖ ਸਕਦੀ। ਜਿਸ ਤਰ੍ਹਾਂ ਦੀ ਅਗਲੇ ਦੀ ਮਾਨਸਿਕਤਾ ਹੁੰਦੀ ਹੈ ਨਾ, ਉਹਦਾ ਦਾਇਰਾ ਵੀ ਉਨਾ ਕੁ ਹੁੰਦਾ ਸੋਚਣ ਦਾ। ਜਿਹੜਾ ਅਗਾਮਾ ਗੋਚਰ ਸੀ, ਜਿਹੜਾ ਦ੍ਰਿਸ਼ਟ ਸੀ, ਜਿਹਦਾ ਪਾਰਾਵਾਰ ਨਹੀਂ ਸੀ, ਉਹਨੂੰ ਇੱਕ ਚਿੰਨ੍ਹ ਵਿੱਚ ਮਿਥਿਆ ਜਾ ਰਿਹਾ, ਉਹਨੂੰ ਇੱਕ ਦਿਸ਼ਾ 'ਚ ਕੈਦ ਕੀਤਾ ਜਾ ਰਿਹਾ। ਆਪੋ ਆਪਣੇ ਰੱਬ ਵੰਡੇ ਹੋਏ ਆ। ਭਾਵੇਂ ਗੁਰੂ ਸਾਹਿਬ ਨੇ ਬਾਣੀ ਦੇ ਅੰਦਰ ਰਾਮ, ਅੱਲਾ, ਮੌਲਾ, ਖੁਦਾ, ਹਰੀ, ਬਿਠਲ ਕੁਝ ਵੀ ਨਾਂ ਵਰਤੇ ਨੇ, ਪਰ ਗੁਰਮੁਖੋ ਉਸ ਮਾਨਸਿਕਤਾ ਦੇ ਨਹੀਂ ਜਿਹੜੇ ਦੱਖਣ ਤੇ ਪੱਛਮ 'ਚ ਵਾਸਾ ਮੰਨ ਰਹੇ ਆ। ਭਾਵੇਂ ਗੁਰੂ ਸਾਹਿਬ ਇੱਕ ਕਹਿ ਕੇ ਮੁਖਾਤਬ ਹੋ ਰਹੇ ਆ, ਪਰ ਉਹਦੇ ਨਾਲ ਇੰਟਰੋਡਿਊਸ ਨਹੀਂ ਕਰਵਾ ਰਹੇ ਜਿਹੜਾ ਦਿਸ਼ਾਵਾਂ ਵਿੱਚ ਕੈਦ ਮੰਨਿਆ ਜਾ ਰਿਹਾ, ਜਿਹੜਾ ਚਿੰਨ੍ਹਾਂ 'ਚ, ਬਿੰਬਾਂ 'ਚ ਕੈਦ ਮੰਨਿਆ ਜਾ ਰਿਹਾ। ਸਾਨੂੰ ਉਹਦੇ ਨਾਲ ਜੋੜਿਆ ਜਾ ਰਿਹਾ ਜਿਹੜਾ ਜ਼ਰਰੇ ਜ਼ਰਰੇ 'ਚ ਰਮਿਆ ਹੋਇਆ ਹੈ। ਜਾਂ ਜਾਂ ਪੇਖੋਂ ਤੈਂ ਹਜ਼ੂਰ ਦੂਰ ਕਤੂ ਨਾ ਜਾਈ। ਉਹ ਨਹੀਂ ਜਿਸ ਬਿੰਬ ਦੇ ਅੱਗੇ ਖੜ ਕੇ ਕੋਈ ਥਾਲੀ ਵਿੱਚ ਦੀਵੇ ਰੱਖ ਰਿਹਾ। ਸਾਨੂੰ ਤੇ ਉਹਦਾ ਅਹਿਸਾਸ ਕਰਵਾਇਆ ਜਾ ਰਿਹਾ। ਤਾਂ ਮੈਂ ਕਹਿ ਰਿਹਾ ਇਸ ਨੂੰ ਸਮਝ ਲਈਏ ਜਾਗਤ ਜੋਤ ਨੂੰ। ਜਿਹੜਾ ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੇ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ। ਕਿੱਦਾਂ ਦਾ ਮਿਥੋਗੇ ਉਹਨੂੰ? ਇਹ ਕ੍ਰਿਸ਼ਮਾ ਹੈ ਜਿਹਨੂੰ ਜਿਉਣ ਵਾਸਤੇ ਸਾਨੂੰ ਗੁਰੂ ਨਾਨਕ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਗਟ ਕੀਤੇ ਸਿਧਾਂਤ ਸਮਝਣੇ ਪੈਣੇ ਆ ਗੁਰਮੁਖੋ। ਫਿਰ ਪਤਾ ਲੱਗੇਗਾ ਕਿ ਖਾਲਸਾ ਅੰਦਰ ਹੈ ਜਾਂ ਕੇਵਲ ਭੇਖ ਰਹਿ ਗਿਆ। ਮਹਾਰਾਜ ਜੀ ਆਵਾਜ਼ ਦਿੰਦੇ ਆ ਤੇ ਭਾਈ ਹਿੰਮਤ ਸਿੰਘ ਜੀ, ਹੁਣ ਉਹ ਜਗਨਨਾਥਪੁਰੀ ਦੀ ਧਰਤੀ, ਇਹ ਬੜਾ ਵੱਡਾ ਇਫੈਕਟ ਹੁੰਦਾ ਕਿ ਬੰਦੇ ਦੀ ਮਾਨਸਿਕਤਾ ਵਿੱਚ ਜੋ ਚੱਲਦਾ ਉਹਦੀ ਬਿਰਤੀ ਉੱਦਾਂ ਦੀ ਹੀ ਬਣਦੀ ਹੈ। ਤੁਸੀਂ ਗੱਲ ਨੂੰ ਨਕਾਰਾਤਮਕ ਸੋਚੀ ਜਾਓ, ਨੈਗੇਟਿਵ ਸੋਚੀ ਜਾਓ, ਬਿਰਤੀ ਯਕੀਨਨ ਨੈਗੇਟਿਵ ਹੋ ਜਾਏਗੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕ੍ਰਿਸ਼ਮਾ ਕੀ ਕੀਤਾ ਕਿ ਨੈਗੇਟਿਵ ਬਿਰਤੀ ਨੂੰ ਪੋਜ਼ਿਟਿਵ ਬਣਾਇਆ। ਬੰਦਾ 100 ਦੁਆਲੇ ਖੜਾ ਹੋਵੇ ਬੰਦੂਕਾਂ ਲੈ ਕੇ ਤੇ ਬਿਰਤੀ ਕਹੇਗੀ ਹੁਣ ਮੇਰੀ ਮੌਤ ਆ ਗਈ ਹੈ, ਮੈਂ ਭਾਵੇਂ ਬਾਹਰ ਨਿਕਲਾਂ ਤੇ ਭਾਵੇਂ ਅੰਦਰ ਰਵਾਂ। ਗੁਰੂ ਸਾਹਿਬ ਨੇ ਏਡੀ ਕਮਾਲ ਦੀ ਪੋਜ਼ਿਟਿਵਿਟੀ ਪੈਦਾ ਕੀਤੀ ਕਿ 10 ਲੱਖ ਦਾ ਘੇਰਾ ਹੈ ਤੇ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਹਿੰਮਤ ਨਹੀਂ ਹਾਰਨੀ, ਜੂਝਣ ਵਾਸਤੇ ਤਿਆਰ ਹੋ ਜਾਓ। ਜਕਾਰੇ ਗਜਾਉਂਦੇ ਹੋਏ ਖਾਲਸਾ ਪੰਥ ਦੇ ਵਾਰਸ ਜੂਝਣ ਲਈ ਨਿਕਲਦੇ ਆ। ਕਿਹੜੀਆਂ ਮੁਸੀਬਤਾਂ ਘੇਰਨਗੀਆਂ? ਅੱਜ ਹਾਰੀ ਹੋਈ, ਥੱਕੀ ਹੋਈ ਮਾਨਸਿਕਤਾ, ਦੁਨੀਆ ਭਰ ਦੇ ਸੁੱਖਾਂ 'ਚ ਬੈਠੇ ਵੀ ਸੰਸਾਰ ਦੇ ਬੋਝ ਸਿਰ ਤੇ ਲੈ ਕੇ ਜੂ ਰਹੇ ਆ। ਹਾਏ ਕੀ ਹੋਏਗਾ? ਜਿਨ੍ਹਾਂ ਦੇ ਸਾਹਮਣੇ 1000% ਮੌਤ ਮੂੰਹ ਅੱਡ ਕੇ ਖੜੀ ਹੈ। ਆਹ ਸੀ ਮਾਨਸਿਕਤਾ ਜੀ, ਚੜ੍ਹਦੀ ਕਲਾ। ਉਹ ਜਗਨਨਾਥਪੁਰੀ ਦੀ ਧਰਤੀ ਜਿਹਦਾ ਉੱਥੋਂ ਦਾ ਪ੍ਰਸੰਗ ਕੀ ਕਹਿ ਰਿਹਾ, ਉੱਥੋਂ ਦੀ ਵਿਥਿਆ ਕੀ ਹੈ?
ਉੱਥੇ ਜਗਨਨਾਥ ਜੀ ਦਾ ਬਿੰਬ ਪੂਜਿਆ ਜਾਂਦਾ ਭਾਰਤੀ ਸੰਸਕ੍ਰਿਤੀ ਦੇ ਅਨੁਸਾਰ। ਜਗਨਨਾਥ ਜੀ ਕੌਣ ਨੇ? ਸਕੰਦ ਪੁਰਾਣ ਦੇ ਅੰਦਰ ਜ਼ਿਕਰ ਹੁੰਦਾ ਹੈ ਕਿ ਸ਼੍ਰੀ ਕ੍ਰਿਸ਼ਨ ਜੀ, ਮੈਂ ਉਹਨਾਂ ਹਵਾਲਾ ਦੇ ਕੇ ਗੱਲ ਕਰ ਰਿਹਾ, ਕਿਸੇ ਦੀ ਤੋਹੀਨ ਕਰਨ ਵਾਸਤੇ ਨਹੀਂ ਕਰ ਰਿਹਾ। ਸ਼੍ਰੀ ਕ੍ਰਿਸ਼ਨ ਜੀ ਦਾ ਕਿਸੇ ਰੁੱਖ ਦੇ ਹੇਠਾਂ ਸ਼ਿਕਾਰੀ ਦਾ ਤੀਰ ਵੱਜਦਾ ਤੇ ਅੰਤ ਹੋ ਜਾਂਦਾ। ਸ਼੍ਰੀ ਕ੍ਰਿਸ਼ਨ ਜੀ ਦਾ ਸ਼ਿਕਾਰੀ ਦੇ ਤੀਰ ਦੇ ਨਾਲ ਜਦੋਂ ਮੌਤ ਹੋ ਜਾਂਦੀ ਹੈ ਤੇ ਸਕੰਦ ਪੁਰਾਣ ਦੇ ਕਰਤਾ ਲਿਖਦੇ ਆ ਕਿ ਉਹ ਸਰੀਰ ਉੱਥੇ ਹੀ ਪਿਆ ਰਿਹਾ, ਉੱਥੇ ਹੱਡੀਆਂ ਰਹਿ ਗਈਆਂ, ਮਾਸ ਗਲ ਗਿਆ। ਤੇ ਫਿਰ ਉੜੀਸਾ ਦਾ ਰਾਜਾ ਸੀ ਇੰਦਰ ਯਮਨ, ਉਹਨੂੰ ਕਹਿੰਦੇ ਸੁਪਨਾ ਆਇਆ। ਮੈਂ ਉਹਨਾਂ ਦੇ ਗ੍ਰੰਥਾਂ ਦੇ ਹਵਾਲੇ ਨਾਲ ਕਹਿ ਰਿਹਾ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ ਗੁਰਮੁਖ। ਉਹਨੂੰ ਸੁਪਨਾ ਹੁੰਦਾ ਤੇ ਸੁਪਨੇ ਦੇ ਵਿੱਚ ਉਹਨੂੰ ਇਹ ਮਹਿਸੂਸ ਹੁੰਦਾ ਕਿ ਮੇਰੇ ਅਸਥੀਆਂ ਨੂੰ ਤੂੰ ਸਾਂਭ। ਤੇ ਫਿਰ ਉਹ ਇੰਦਰ ਯਮਨ ਉਹਨਾਂ ਅਸਥੀਆਂ ਨੂੰ ਇਕੱਠੀਆਂ ਕਰਦਾ, ਇੱਕ ਬੁੱਤ ਬਣਾ ਕੇ ਉਹ ਅਸਥੀਆਂ ਚਾਹੁੰਦਾ ਕਿ ਮੈਂ ਉਹਦੇ ਅੰਦਰ ਸਥਾਪਿਤ ਕਰ ਦਿਆਂ। ਤੇ ਸਕੰਦ ਪੁਰਾਣ ਦੇ ਅੰਦਰ ਦੂਜੀ ਵਾਰ, ਕਿਉਂਕਿ ਸਭ ਤੋਂ ਪਹਿਲਾਂ ਜ਼ਿਕਰ ਰਿਗਵੇਦ ਵਿੱਚ ਆਇਆ ਵਿਸ਼ਕਰਮਾ ਨਾਂ ਦਾ ਇੱਕ ਦੇਵਤਾ ਜਿਹਦਾ ਸੰਬੰਧ ਕਲਾ ਨਾਲ ਹੈ, ਕਾਰੀਗਰੀ ਨਾਲ ਹੈ। ਫਿਰ ਸਕੰਦ ਪੁਰਾਣ ਵਿੱਚ ਜ਼ਿਕਰ ਆਇਆ। ਬਹੁਤ ਸਾਰੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਨ ਵਾਲੇ ਸਿੱਖ, ਆਪਣੇ ਆਪ ਨੂੰ ਬਰਾਦਰੀਵਾਦ ਦੀਆਂ ਕੰਧਾਂ 'ਚ ਡੱਕਣ ਵਾਲੇ, ਉਹ ਕਈ ਵਾਰੀ ਇਹ ਵੀ ਮੰਨਣ ਲੱਗ ਪੈਂਦੇ ਵੀ ਵਿਸ਼ਕਰਮਾ ਸਾਡਾ ਦੇਵਤਾ। ਕਈ ਤੇ ਗੁਰਦੁਆਰੇ ਵੀ ਵਿਸ਼ਕਰਮਾ ਦੇ ਨਾਂ 'ਤੇ ਬਣ ਗਏ। ਜਾਗਤ ਜੋਤ ਜਪੈ ਨਿਸਬਾਸਰ, ਖਾਲਸਾ ਲੱਭੀਏ ਸਾਧ ਸੰਗਤ। ਮੈਂ ਇੱਥੇ ਕਿਸੇ ਨੂੰ ਕਿਸੇ ਫਿਰਕੇ ਬਰਾਦਰੀ ਨੂੰ ਨੀਵਾਂ ਦੱਸਣ ਲਈ ਨਹੀਂ ਕਹਿ ਰਿਹਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਕਹਿੰਦੇ ਆ? ਭਾਗਾਂ ਵਾਲਿਓ, ਮਹਾਰਾਜ ਸਾਹਿਬ ਕਹਿੰਦੇ ਨੇ ਬਿਨ ਕਰਤਾਰ ਨਾ ਕਿਰਤਮ ਮਾਨੋ। ਹੁਣ ਇੰਦਰ ਯਮਨ ਜਦੋਂ ਮਿਸਤਰੀ ਬੁਲਾਉਂਦਾ ਵਿਸ਼ਕਰਮਾ ਜੀ ਨੂੰ ਵੀ ਇਹ ਅਸਥੀਆਂ ਵਿੱਚ ਰੱਖ ਕੇ ਸ਼੍ਰੀ ਕ੍ਰਿਸ਼ਨ ਜੀ ਦੀਆਂ ਤੂੰ ਬੁੱਤ ਬਣਾ ਦੇ, ਤੇ ਮਿਸਤਰੀ ਕਹਿੰਦੇ ਆ ਵਿਸ਼ਕਰਮਾ ਜੀ ਵੀ ਮੇਰੀ ਇੱਕ ਸ਼ਰਤ ਹੈ ਕਿ ਜਿੰਨੀ ਦੇਰ ਇਹ ਪ੍ਰਤਿਮਾ ਸੰਪੂਰਨ ਨਹੀਂ ਹੋ ਜਾਂਦੀ ਕੋਈ ਵੇਖਣ ਨਹੀਂ ਆਏਗਾ। ਜੇ ਤੁਸੀਂ ਵੇਖਣ ਆ ਗਏ, ਨਿਗਾਹ ਮਾਰ ਲਈ, ਮੈਂ ਕੰਮ ਛੱਡ ਦਿਆਂਗਾ। ਕਹਿੰਦੇ ਜੀ ਠੀਕ ਹੈ। ਆਹਿਦ ਹੋ ਗਿਆ। ਪ੍ਰਤਿਮਾ ਬਣਨ ਲੱਗ ਪਈ, ਅਸਥੀਆਂ ਟਿਕਾ ਦਿੱਤੀਆਂ ਅੰਦਰ, ਹੱਡੀਆਂ ਟਿਕਾ ਦਿੱਤੀਆਂ ਸ਼੍ਰੀ ਕ੍ਰਿਸ਼ਨ ਜੀ ਦੀਆਂ। ਹੁਣ ਰਾਜਾ ਸੀ, ਰਾਜ ਹੱਠ ਬੇਸਬਰਾ, ਸਬਰ ਦੀ ਹੱਦ ਹੋ ਗਈ। ਤੇ ਇੱਕ ਦਿਨ ਕਹਿਣ ਲੱਗਾ ਨਹੀਂ ਮੈਂ ਵੇਖਣਾ। ਉਹ ਪੁਰਾਣ ਲਿਖਦੇ ਆ, ਕਹਿੰਦੇ ਵੀ ਵੇਖਣ ਦੀ ਜਿੱਦ ਕਰਕੇ ਗਿਆ। ਸਾਰਾ ਸਟੈਚੂ ਤਿਆਰ ਹੋ ਚੁੱਕਿਆ, ਸਾਰਾ ਪ੍ਰਤਿਮਾ ਤਿਆਰ ਹੋ ਗਈ ਹੈ, ਬਾਹਾਂ ਬਣਨ ਵਾਲੀਆਂ ਰਹਿੰਦੀਆਂ। ਤੇ ਆਪਣੇ ਕੌਲ ਅਨੁਸਾਰ ਵਿਸ਼ਕਰਮਾ ਜੀ ਨਾਰਾਜ਼ ਹੋ ਕੇ ਕਹਿੰਦੇ ਬਸ ਮੈਂ ਨਹੀਂ ਬਣਾਉਂਦਾ। ਹੁਣ ਉਸ ਪ੍ਰਤਿਮਾ ਨੂੰ ਭਗਵਾਨ ਜੀ ਕਹਿ ਕੇ ਪੂਜਿਆ ਜਾ ਰਿਹਾ। ਆਸਥਾ ਦਾ ਕੇਂਦਰ ਹੈ, ਨਿਸ਼ਚਾ ਦਾ ਕੇਂਦਰ ਹੈ, ਮਾਨਸਿਕਤਾ ਦੇ ਉੱਤੇ ਉਹ ਵਿਸ਼ਵਾਸ ਅਸਰ ਕਰ ਰਿਹਾ। ਪਰ ਜਿਹਨੂੰ ਭਗਵਾਨ ਕਿਹਾ ਜਾ ਰਿਹਾ ਉਹਦੀਆਂ ਬਾਹਾਂ ਨਹੀਂ ਹੈ। ਅੱਜ ਵੀ ਉਹ ਖੜੀ ਹੈ ਪ੍ਰਤਿਮਾ। ਜਦੋਂ ਬਾਹਾਂ ਦੀ ਗੱਲ ਆਉਂਦੀ ਹੈ ਤੇ ਸਾਡੇ ਸਰੋਤ ਬਾਹਾਂ ਦੀ ਤੁਲਨਾ ਹਿੰਮਤ ਨਾਲ ਕਰਦੇ ਆ। ਹਿੰਮਤ ਬਾਹਾਂ ਕੋਟਗੜ੍ਹ। ਆਸਥਾ ਦੇ ਵਿੱਚ ਭਗਵਾਨ ਹੈ ਪਰ ਬਾਹਾਂ ਤੋਂ ਸੱਖਣਾ, ਤੇ ਉਸ ਆਸਥਾ ਦੇ ਵਿੱਚ ਹਿੰਮਤ ਕਿੱਥੋਂ ਆਏਗੀ? ਸੱਚੇ ਪਾਤਸ਼ਾਹ ਮਹਾਰਾਜ ਜੀ ਧਰਮ ਦੀ ਬੁਨਿਆਦ ਮਹਿਲ ਉਸਾਰਨ ਵਾਸਤੇ ਜਦੋਂ ਆਵਾਜ਼ ਦਿੰਦੇ ਆ, ਤੇ ਜਿੱਥੋਂ ਹਿੰਮਤ ਹਾਰੀ ਹੋਈ ਆਸਥਾ ਦੇ ਲੋਕ ਵਸਦੇ ਸੀ ਨਾ, ਉੱਥੋਂ ਮਹਾਰਾਜ ਭਾਈ ਹਿੰਮਤ ਸਿੰਘ ਜੀ ਨੂੰ ਬੁਲਾ ਲੈਂਦੇ ਆ। ਫਿਰ ਚੌਥੀ ਆਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ ਮਾਰਦੇ ਆ। ਹੁਣ ਚੌਥੀ ਆਵਾਜ਼ ਦੇ ਅੰਦਰ ਆਪ ਜੀ ਨੂੰ ਪਤਾ ਭਾਈ ਮੋਹਕਮ ਸਿੰਘ ਜੀ ਆਏ। ਕਿਸ ਧਰਤੀ ਤੋਂ ਆਏ? ਇਹਨੂੰ ਲੜੀਵਾਰ ਚੇਤੇ ਕਰ ਲਿਓ, ਬਹੁਤ ਜ਼ਰੂਰੀ ਹੈ ਸਾਧ ਸੰਗਤ। ਪਤਾ ਕੀ ਹੁੰਦਾ, ਜਦੋਂ ਸਾਡੇ ਸਾਹਮਣੇ ਕੋਈ ਮਾਈਕ ਕਰਦਾ ਨਾ ਸਾਡੇ ਭਰੇ ਜੋੜ ਮੇਲਿਆਂ 'ਚ, ਤੇ ਅਸੀਂ ਜਿਹਦੇ ਸੰਬੰਧ 'ਚ ਆਏ ਹੁੰਦੇ ਆ ਉੱਥੇ ਬੌਂਦਲ ਜਾਂਦੇ ਆ, ਸਾਨੂੰ ਪਤਾ ਨਹੀਂ ਜੀ। ਤੇ ਉੱਥੇ ਸੱਚੀ ਮੁੱਚੀ ਮੈਂ ਆਪਣੇ ਆਪ ਨੂੰ ਦੋਸ਼ੀ ਮੰਨ ਰਿਹਾ ਹੁੰਦਾ ਜਦੋਂ ਕਈ ਵਾਰੀ ਫਤਿਹਗੜ੍ਹ ਸਾਹਿਬ ਦੀ ਵੀ ਆਉਂਦੀ ਹੈ ਨਾ ਜੀ, ਤੁਸੀਂ ਆਏ ਹੋ ਇੱਥੇ ਬੱਚਿਆਂ ਨੂੰ ਲੈ ਕੇ, ਕੀ ਸੀ ਪਤਾ ਨਹੀਂ। ਤੇ ਮੈਨੂੰ ਸ਼ਰਮਸ਼ਾਰ ਆਪਣੇ ਆਪ ਨੂੰ ਹੁੰਦਾ ਕਿ ਮੇਰੀ ਖੁਨਾਮੀ ਹੈ, ਮੈਂ ਨਹੀਂ ਦੱਸ ਪਾਇਆ ਲੋਕਾਂ ਨੂੰ ਸ਼ਾਇਦ। ਇਸ ਲਈ ਬਹੁਤ ਜ਼ਰੂਰੀ ਹੈ ਸਾਧ ਸੰਗਤ ਕਿ ਆਪਣੇ ਇਤਿਹਾਸ ਨੂੰ ਸਮਝਣ ਦਾ ਯਤਨ ਕਰੀਏ। ਦਇਆ ਉਸ ਧਰਤੀ ਤੋਂ ਪੈਦਾ ਕੀਤੀ ਜਿੱਥੋਂ ਦਇਆ ਦੇ ਅਸਾਰ ਨਹੀਂ ਸੀ, ਜ਼ਹਿਰ ਕਹਿਰ ਵਰਤ ਰਿਹਾ ਸੀ। ਧਰਮ ਉੱਥੋਂ ਪੈਦਾ ਕੀਤਾ ਜਿੱਥੋਂ ਧਰਮ ਖੰਭ ਲਾ ਕੇ ਉੱਡ ਗਿਆ। ਹਿੰਮਤ ਉੱਥੋਂ ਪੈਦਾ ਕੀਤੀ ਜਿਸ ਆਸਥਾ ਵਿੱਚ ਹਿੰਮਤ ਦੀ ਹੋਂਦ ਹੀ ਨਹੀਂ ਸੀ। ਹੁਣ ਚੌਥੀ ਆਵਾਜ਼ ਦੇ ਅੰਦਰ ਭਾਈ ਮੋਹਕਮ ਸਿੰਘ ਜੀ, ਤੇ ਆਪ ਜੀ ਨੂੰ ਪਤਾ ਕਿਸ ਧਰਤੀ ਤੋਂ ਆਏ? ਨੌਜਵਾਨਾਂ ਨੂੰ ਬੇਨਤੀ ਕਰਦਾ, ਬੱਚਿਆਂ ਨੂੰ, ਜਿਨ੍ਹਾਂ ਨੂੰ ਪਤਾ ਹੱਥ ਖੜਾ ਕਰਿਓ। ਭਾਈ ਮੋਹਕਮ ਸਿੰਘ ਜੀ ਕਿਸ ਧਰਤੀ ਤੋਂ ਆਏ ਜੀ? ਕੋਈ ਬੱਚੇ, ਕੋਈ ਨੌਜਵਾਨ, ਕੋਈ ਬਜ਼ੁਰਗ? ਨਹੀਂ।
ਉਹਨਾਂ ਦੇ ਸਿਰਾਂ ਤੇ ਸਿੱਖੀ ਦਾ ਮਹਿਲ ਉਸਰਿਆ। ਖਿਮਾ ਕਰਿਓ। ਬਹੁਤ, ਮੈਂ ਹੁਣ ਸ਼ਬਦ ਨਹੀਂ ਅੱਗੇ ਬੋਲਣਾ। ਚੇਤਨ ਹੋਵੋ। ਸਾਡੇ ਅੰਦਰ ਦੀ ਚੇਤਨਤਾ ਸਾਨੂੰ ਅਮੀਰੀ ਦਾ ਅਹਿਸਾਸ ਕਰਾਏਗੀ, ਨਹੀਂ ਤੇ ਕੰਗਾਲ ਹੋ ਜਾਵਾਂਗੇ ਅਸੀਂ। ਏਡਾ ਵੱਡਾ ਖਜ਼ਾਨਾ ਸਾਡੀ ਬੌਧਿਕਤਾ ਦੇ ਵਿੱਚ, ਸਾਡੀ ਸੋਚ ਦੇ ਅੰਦਰ ਕੰਗਾਲੀ ਛਾ ਜਾਏਗੀ। ਮੈਂ ਇੱਕ ਬੇਨਤੀ ਕਰਾਂ ਤੁਹਾਨੂੰ, ਕਿੰਨੇ ਕੁ ਗੁਰਸਿੱਖ ਨੇ ਜਿਨ੍ਹਾਂ ਸਿੱਖਾਂ ਦੇ ਘਰ ਭੈਣੋ, ਤੁਹਾਨੂੰ ਵੀ ਬੇਨਤੀ, ਕਲਗੀਧਰ ਚਮਤਕਾਰ ਪੜ੍ਹਿਆ ਹੋਵੇ ਕਿਸੇ ਨੇ? ਹਾਂਜੀ। ਡਾਕਟਰ ਗੰਡਾ ਸਿੰਘ ਜੀ, ਕਰਮ ਸਿੰਘ ਹਿਸਟੋਰੀਅਨ ਜੀ, ਪਿਆਰਾ ਸਿੰਘ ਪਦਮ ਜੀ, ਸੰਤ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਹੈਗੀਆਂ ਪੁਸਤਕਾਂ ਕਿਸੇ ਦੇ ਘਰ? ਬਾਹਰ ਲੱਗੀਆਂ ਪੁਸਤਕਾਂ, ਸਟਾਲ ਲੱਗਿਆ, ਲੈ ਕੇ ਜਾਓ। ਟੀਵੀ ਹੈਗੇ ਵੱਡੇ ਵੱਡੇ, ਸੋਫੇ ਹੈਗੇ, ਗੱਡੀਆਂ ਹੈਗੀਆਂ, ਮੋਬਾਈਲ ਹੈਗੇ। ਬੜੇ ਅਮੀਰ ਹਾਂ ਅਸੀਂ, ਹੈ ਨਾ। ਸਾਡੇ ਕੱਪੜਿਆਂ ਨੂੰ ਵੇਖ ਕੇ, ਸਾਡੇ ਮੋਬਾਈਲਾਂ ਨੂੰ ਵੇਖ ਕੇ ਲੱਗਦਾ, ਪਰ ਸਾਡੀ ਬੌਧਿਕਤਾ ਨੂੰ ਵੇਖ ਕੇ ਲੱਗੇਗਾ, ਮਾਫੀ ਮੰਗ ਕੇ ਕਹਿੰਦਾ ਗੁਰਮੁਖੋ, ਮੈਂ ਤੁਹੀਨ ਨਹੀਂ ਕਰਦਾ, ਬੌਧਿਕਤਾ ਨੂੰ ਵੇਖ ਕੇ ਲੱਗੇਗਾ ਵੀ ਅਸੀਂ ਇੰਨੇ ਕੰਗਾਲ ਹਾਂ ਕਿ ਸਾਨੂੰ ਘਰ ਦੇ ਖਜ਼ਾਨੇ ਦਾ ਨਹੀਂ ਪਤਾ। ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ ਦੁਆਰਕਾ ਦੀ ਧਰਤੀ ਤੋਂ, ਤੇ ਤੁਹਾਨੂੰ ਪਤਾ ਉੱਥੋਂ ਦੀ ਮਾਨਸਿਕਤਾ ਕੀ ਹੈ? ਬਹੁਤ ਵੱਡਾ ਅਸਰ ਹੁੰਦਾ ਬੰਦੇ ਦੀ ਆਸਥਾ, ਨਿਸ਼ਚੇ ਦਾ। ਤੁਹਾਡਾ ਨਿਸ਼ਚਾ ਹੈ ਕਿੱਥੇ ਹੈ? ਤਾਂ ਕਿ ਅਸੀਂ ਪੱਥਰਾਂ ਨੂੰ ਪੂਜਣ ਵਾਲਿਆ ਕੋਮਲ ਕਿੱਦਾਂ ਹੋਏਗਾ? ਜੋ ਪਾਹਨ ਕੀ ਪਾਈ ਪਾਏ ਤਿਨ ਕੀ ਘਾਲ ਅਜਾਈ ਜਾਏ। ਤਾਂ ਸਾਨੂੰ ਮਨਾ ਕੀਤਾ ਸੀ ਵੀ ਕੋ ਬੁਤਾਨ ਕੋ ਪੂਜਤ ਹੈ ਪਸ ਕੋ ਮਿਰਤਾਨ ਕੋ ਪੂਜਨ ਧਾਇਓ। ਤੇ ਇਹਨੂੰ ਕੀ ਕਿਹਾ ਸੀ ਜੀ? ਕੂਰ ਕਿਰਿਆ ਉਰਜੋ ਸਭ ਹੀ ਜਗ ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ। ਮਾਨਸਿਕਤਾ 'ਚ ਭਗਵਾਨ ਕਿੱਥੋਂ ਆ ਜਾਏਗਾ? ਉਹਦੇ ਗੁਣ ਕਿੱਥੋਂ ਆ ਜਾਣਗੇ? ਇਸ ਲਈ ਸਿੱਖੀ ਦੀ ਭਗਤੀ ਕੀ ਹੈ? ਵਿਣ ਗੁਣ ਕੀਤੇ ਭਗਤ ਨਾ ਹੋਏ। ਸਿੱਖੀ ਦੀ ਭਗਤੀ ਕਿਸੇ ਮੂਰਤ ਦਾ ਧਿਆਨ ਧਰਨਾ ਨਹੀਂ ਹੈ, ਕਿਸੇ ਚਿੰਨ੍ਹ ਬਿੰਬ ਦਾ, ਫੋਟੋ ਦਾ ਧਿਆਨ ਧਰਨਾ ਨਹੀਂ ਹੈ। ਸਿੱਖੀ ਦੀ ਭਗਤੀ ਵਾਹਿਗੁਰੂ ਜੀ ਦੇ ਗੁਣ ਦਾ ਧਿਆਨ, ਤੇ ਉਹ ਜਿਹੜਾ ਗੁਣੀ ਨਿਧਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬਿਰਾਜਮਾਨ। ਭਾਈ ਮੋਹਕਮ ਸਿੰਘ ਜੀ ਦੁਆਰਕਾ ਦੀ ਧਰਤੀ ਤੋਂ, ਉੱਥੇ ਆਸਥਾ ਕਿੱਥੇ ਟਿਕੀ ਹੋਈ ਸੀ? ਉੱਥੇ ਇੱਕ ਮੰਦਿਰ ਅੱਜ ਵੀ ਮੌਜੂਦ ਹੈ, ਜਿਨ੍ਹਾਂ ਨੂੰ ਸ਼੍ਰੀ ਭਗਵਾਨ ਜੀ ਕਿਹਾ ਜਾਂਦਾ। ਸ਼੍ਰੀ ਭਗਵਾਨ ਜੀ ਜਦੋਂ ਰਾਖਸ਼ਾਂ ਨਾਲ ਲੜਦੇ ਆ ਤੇ ਮੈਦਾਨ ਵਿੱਚੋਂ ਭੱਜਣਾ ਪੈਂਦਾ, ਉਸ ਮੰਦਿਰ ਦਾ ਨਾਂ ਹੈ ਰਾਣਛੋੜ ਮੰਦਿਰ। ਦੁਆਰਕਾ ਦੇ ਅੰਦਰ ਮੰਦਿਰ ਹੈ ਸ਼੍ਰੀ ਕ੍ਰਿਸ਼ਨ ਜੀ ਦਾ, ਤੇ ਸ਼੍ਰੀ ਕ੍ਰਿਸ਼ਨ ਜੀ ਜੰਗ ਕਰਦੇ ਚਲੇ ਗਏ ਸਨ, ਤੇ ਉਸ ਮੰਦਿਰ ਦਾ ਨਾਮ ਹੈ ਰਾਣਛੋੜ ਮੰਦਿਰ। ਹੁਣ ਗੁਰਮੁਖੋ, ਤੁਸੀਂ ਇਤਿਹਾਸ ਸੁਣੋ ਯੋਧਿਆਂ ਦਾ, ਤੁਹਾਡੀ ਸੁਰਤ ਵਿੱਚ ਆਈਡੀਅਲ ਹੁਣ ਭਾਈ ਬਚਿੱਤਰ ਸਿੰਘ ਜੀ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਖੋਪਰੀਆਂ ਲਹਾਉਣ ਵਾਲੇ, ਭਾਈ ਸ਼ਾਹਬਾਜ਼ ਸਿੰਘ, ਸ਼ਬੇਗ ਸਿੰਘ ਜੀ, ਤੇ ਕੁਦਰਤੀ ਹੈ ਤੁਹਾਡੀ ਮਾਨਸਿਕਤਾ ਨੂੰ ਰੰਗ ਚੜ੍ਹੇਗਾ ਨਾ ਜੀ। ਤੁਹਾਡੀ ਸੋਚ ਵਿੱਚ ਹੁਣ ਭਾਈ ਸੁੱਖਾ ਜਿੰਦਾ, ਤੁਹਾਡੀ ਸੋਚ ਵਿੱਚ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਖੰਡਰ ਹੋਇਆ ਵੇਖ ਕੇ ਅੰਦਰੋਂ ਸਿੱਖੀ ਜਜ਼ਬੇ ਨਾਲ ਲਬਾਲਬ ਭਰੀਆਂ ਹੋਈਆਂ ਪਵਿੱਤਰ ਰੂਹਾਂ, ਤੁਹਾਡੇ ਘਰਾਂ 'ਚ ਫੋਟੋਆਂ ਲੱਗੀਆਂ ਹੁਣ ਉਹਨਾਂ ਦੀਆਂ, ਰੰਗ ਉਹਨਾਂ ਵਰਗਾ ਚੜ੍ਹੇਗਾ ਨਾ। ਤੇ ਜੇ ਸਾਡੀ ਮਾਨਸਿਕਤਾ ਗੁਲਾਮੀ ਵਾਲੀ ਹੋਈ, ਪੱਥਰਾਂ ਨੂੰ ਪੂਜਣ ਵਾਲੀ, ਸਾਡੀ ਮਾਨਸਿਕਤਾ ਦੇ ਵਿੱਚ ਆਜ਼ਾਦੀ ਦਾ ਸੁਪਨਾ ਆ ਹੀ ਨਹੀਂ ਸਕਦਾ। ਫਿਰ ਰਾਣਛੋੜ ਮੰਦਿਰ, ਦ੍ਰਿੜਤਾ ਨਹੀਂ ਆ ਸਕਦੀ। ਮੋਹਕਮ ਦਾ ਅਰਥ ਹੈ ਦ੍ਰਿੜਤਾ, ਤੇ ਮਹਾਰਾਜ ਕਲਗੀਧਰ ਆਵਾਜ਼ ਦਿੰਦੇ ਆ, ਚੌਥੀ ਆਵਾਜ਼ ਤੇ ਉਹ ਦ੍ਰਿੜਤਾ ਦਾ ਪ੍ਰਤੀਕ ਭਾਈ ਮੋਹਕਮ ਸਿੰਘ ਜੀ ਦੁਆਰਕਾ ਤੋਂ ਆਉਂਦੇ। ਤੇ ਬਿਦਰ ਦੀ ਗੱਲ ਜਦੋਂ ਕਰਦੇ ਆ, ਉਹ ਤੇ ਭਾਰਤੀ ਸੰਸਕ੍ਰਿਤੀ 'ਚ ਪਤਾ ਹੀ ਹੈ ਵੀ ਬਿਦਰ ਦਾਸੀ ਪੁੱਤਰ ਹੈ, ਜਿਹਨੂੰ ਪੈਰਾਂ ਦੀ ਚਾਕਰੀ ਵਾਸਤੇ ਹੀ ਨਿਯਤ ਕੀਤਾ ਗਿਆ। ਉਹਨੂੰ ਤੇ ਮਾਣ ਹੀ ਨਹੀਂ ਮਿਲਿਆ ਦਾਸੀ ਪੁੱਤਰ ਨੂੰ, ਬਿਦਰ ਨੂੰ। ਉਸ ਧਰਤੀ ਤੋਂ ਮਹਾਰਾਜ ਜੀ ਸਾਹਿਬੀ ਦਾ ਤਾਜ ਖਾਲਸਾ ਪੰਥ ਦੇ ਸਿਰ ਤੇ ਸਜਾਉਂਦੇ ਆ, ਜਿਹੜਾ ਪੰਜਵੀਂ ਆਵਾਜ਼ ਤੇ ਭਾਈ ਸਾਹਿਬ ਸਿੰਘ ਜੀ ਆ ਕੇ ਆਪਣਾ ਸੀਸ ਭੇਟ ਕਰਦੇ। ਫਿਰ ਮੇਰੇ ਦਸ਼ਮੇਸ਼ ਜੀ ਦੇ, ਤੁਸੀਂ ਇਸ ਕਲਾ ਨੂੰ ਵੇਖਣ ਦਾ, ਸਮਝਣ ਦਾ ਯਤਨ ਕਰੋ ਸਾਧ ਸੰਗਤ। ਸਤਲੁਜ ਦਾ ਜਲ ਪਾਇਆ ਸਰਬਲੋਹ ਦੇ ਬਾਟੇ 'ਚ, ਦੋ ਧਾਰਾ ਖੰਡਾ, ਜਿਹਦੀਆਂ ਦੋਨੋਂ ਧਾਰਾਂ ਮੀਰੀ ਤੇ ਪੀਰੀ ਦਾ ਪ੍ਰਤੀਕ ਨੇ, ਗੁਣ ਦਾ ਪ੍ਰਤੀਕ ਨੇ, ਗੁਣ ਦਾ। ਜਿਹਨੇ ਸੰਤ ਤੇ ਸਿਪਾਹੀ ਬਣਾਉਣਾ, ਜਿਹਨੇ ਕਰੁਣਾ ਨਾਲ ਵੀ ਭਰਨਾ ਤੇ ਗੈਰਤ ਨਾਲ ਵੀ ਭਰਨਾ,
ਜਿਹਨੇ ਸਿੱਖੀ ਦਾ ਜਜ਼ਬਾ ਅੰਦਰ ਪੈਦਾ ਕਰਨਾ, ਰੂਹਾਨੀਅਤਾਂ ਨੂੰ ਵੀ ਸਿਖਰਾਂ ਤੇ ਪਹੁੰਚਾਉਣਾ ਤੇ ਸਮਾਜ ਵਿੱਚ ਫਰਜ਼ ਨਿਭਾਉਣ ਵਾਸਤੇ ਵੀ ਤਤਪਰ ਕਰਨਾ। ਅਧੂਰੀ ਜ਼ਿੰਦਗੀ ਨਹੀਂ ਹੈ ਗੁਰਮੁਖੋ ਇੱਥੇ ਵੀ ਚੱਲੀਏ ਗੁਫਾਵਾਂ 'ਚ, ਪਹਾੜਾਂ 'ਚ, ਕੁੰਦਰਾਂ 'ਚ ਜਾ ਕੇ ਬੈਠੀਏ ਤੇ ਤਪ ਕਰੀਏ। ਨਹੀਂ ਭਾਈ, ਸਿੱਖੀ ਦਾ ਤਪ ਇਸ ਸੰਸਾਰ ਦੇ ਅੰਦਰ ਰਹਿੰਦਿਆਂ, ਮੁਸੀਬਤਾਂ ਨੂੰ ਚੀਰਦਿਆਂ ਹੋਇਆਂ, ਆਪਣੇ ਫਰਜ਼ਾਂ ਦੀ ਪੂਰਤੀ ਕਰਦਿਆਂ ਧਰਮ ਨੂੰ ਕਮਾਉਣ ਦਾ ਨਾਂ ਹੈ ਸਿੱਖੀ। ਮਹਾਰਾਜ ਸਤਲੁਜ ਦਾ ਜਲ ਮੰਗਾਉਂਦੇ ਆ, ਇਹ ਵੀ ਮਹਾਰਾਜ ਨੇ ਤਰਸ ਕੀਤਾ, ਸਾਨੂੰ ਭਰਮ ਚੋਂ ਕੱਢਤਾ ਸਾਧ ਸੰਗਤ। ਮੰਨ ਲਓ ਕਿਸੇ ਬੌਲੀ ਜਾਂ ਖੂਹ ਦਾ ਜਲ ਮੰਗਾਇਆ ਹੁੰਦਾ ਸਰੋਵਰ ਦਾ, ਤੇ ਸ਼ਾਇਦ ਸਾਡੀ ਮਾਨਸਿਕਤਾ 'ਚ ਇਹੀ ਗੱਲ ਬਹਿ ਜਾਂਦੀ ਕਿ ਅੰਮ੍ਰਿਤ ਸੰਚਾਰ ਅਮਰੀਕਾ 'ਚ ਹੋਣਾ ਤੇ ਜਲ ਉੱਥੋਂ ਲੈ ਕੇ ਆਈਏ। ਮਹਾਰਾਜ ਨੇ ਚੱਲਦੇ ਪ੍ਰਵਾਹ ਦਾ ਜਲ ਮੰਗਾਇਆ। ਕਿਸੇ ਕਿਸਮ ਦਾ ਭਰਮ ਰਹਿਣ ਹੀ ਨਹੀਂ ਦਿੱਤਾ ਸਿੱਖੀ ਦੇ ਅੰਦਰ। ਸਿੱਖ ਬਣਨਾ ਹੀ ਉਦਣ ਜਿੱਦਾਂ ਹੁਣ ਕਈ ਸਵਾਲ ਗੁਰਮੁਖ ਪੁੱਛ, ਭਾਈ ਸਾਹਿਬ ਜੀ ਪਾਠ ਮੰਜੇ ਤੇ ਬੈਠ ਕੇ ਕਰੀਏ ਕਿ ਹੇਠਾਂ ਬੈਠ ਕੇ ਕਰੀਏ, ਮੂੰਹ ਇੱਧਰ ਨੂੰ ਕਰੀਏ ਸਿਮਰਨ ਕਰਨ ਲੱਗਿਆ ਕਿ ਇੱਧਰ ਨੂੰ ਕਰੀਏ, ਮਾਲਾ ਉੱਨ ਦੀ ਹੋਵੇ ਕਿ ਲੱਕੜ ਦੀ ਹੋਵੇ। ਕਿੱਥੇ ਅਸੀਂ ਤੁਰੇ ਫਿਰ ਰਹੇ ਹਾਂ ਸਾਧ ਸੰਗਤ? ਉਹਨੂੰ ਪੁੱਛੋ ਨਾ, ਮੈਨੂੰ ਕਾਹਨੂੰ ਪੁੱਛਦੇ ਹੋ? ਤੇ ਉਹ ਕਹਿ ਰਿਹਾ ਜਿਨ ਪ੍ਰੇਮ ਕੀਓ ਤੇ ਨਹੀਂ ਪ੍ਰਭ ਪਾਇਓ। ਖੇਡ ਤੇ ਤੇਰੇ ਅੰਦਰ ਦੇ ਪ੍ਰੇਮ ਦੀ ਆ ਬਈ। ਮਹਾਰਾਜ ਜਲ ਪਾਉਂਦੇ ਆ ਮਾਤਾ ਜੀਤੋ ਜੀ ਪਤਾਸੇ ਪਾਰੇ, ਕਿਉਂਕਿ ਮਾਤਾ ਸਾਹਿਬ ਕੌਰ ਜੀ ਦਾ ਆਨੰਦ ਕਾਰਜ 1700 ਵਿੱਚ ਹੋ ਰਿਹਾ। ਉੱਥੇ ਵੀ ਕਈ ਵਾਰੀ ਅਸੀਂ ਦੁਬਿਧਾ 'ਚ ਪਏ ਹੁੰਦੇ ਆ। ਫਿਰ ਜਪ ਜਾਪ ਸਵਈਏ ਚੌਪਈ ਆਨੰਦ ਜੋ ਪੰਥਕ ਰਵਾਇਤਾਂ ਅਨੁਸਾਰ ਹੁਕਮ ਹੈ ਸਾਨੂੰ ਸਾਧ ਸੰਗਤ, ਪੰਥ ਦੀ ਮਰਿਆਦਾ ਦੇ ਅਨੁਸਾਰ ਥੋੜ੍ਹਾ ਜਿਹਾ ਸੁਰਤ ਨੂੰ ਰੀਨਿਊ ਕਰ ਲਈਏ ਨਾ। ਜਪ ਮਹਾਰਾਜ ਨੇ ਲਿਖ ਕੇ ਨਾ ਬਾਣੀ ਦਾ ਸੁਰਲੇਖ ਲਿਖਿਆ, ਜਦੋਂ ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸਹਿ ਭੰਗ ਗੁਰ ਪ੍ਰਸਾਦ, ਤੇ ਬਾਣੀ ਦਾ ਸੁਰਲੇਖ ਸ਼ੁਰੂ ਕੀਤਾ ਜਪ। ਜਪ ਦਾ ਆਪਣੇ ਆਪ ਹੀ ਅਰਥ ਸਮਝ ਵਿੱਚ ਆਉਂਦਾ। ਜਪ ਮਤਲਬ ਕਿਸੇ ਚੀਜ਼ ਨੂੰ ਬਾਰ-ਬਾਰ ਜਪਣਾ, ਬੋਲਣਾ। ਤੇ ਮੈਨੂੰ ਇਹ ਲੱਗਦਾ ਜਿਵੇਂ ਨੀਂਹ ਰੱਖ ਰਹੇ ਹੋਏ ਸਾਡੇ ਰੂਹਾਨੀ ਮਹਿਲ ਦੀ ਮਹਾਰਾਜ ਕਹਿੰਦੇ ਆ ਬਾਰੰਬਾਰ ਬਾਰ ਪ੍ਰਭ ਜਪੀਐ, ਰਿਪੀਟ ਕਰਨਾ। ਜਪ ਮਨ ਸਤਨਾਮ ਸਦਾ ਸਤਨਾਮ। ਇਸੇ ਲਈ ਤੇ ਅਸੀਂ ਰੋਜ਼ ਅਰਦਾਸ ਵਿੱਚ ਕਹਿੰਦੇ ਹਾਂ ਵੀ ਖਾਲਸਾ ਜੀ ਕੋ ਵਾਹਿਗੁਰੂ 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 ਚੇਤਾਵੈ। ਆਦਿ ਮੱਧ ਅੰਤ ਤ੍ਰੈ ਕਾਲ ਸਦੀਵ ਕਾਲ। ਜ਼ਿੰਦਗੀ ਦੇ ਜਦੋਂ ਕੁਝ ਨਹੀਂ ਸੀ, ਜ਼ਿੰਦਗੀ ਦਾ ਅੱਜ ਜਦੋਂ ਕੁਝ ਨਹੀਂ ਹੋਵੇ, ਤਾਂ ਵੀ ਸੱਚੇ ਪਾਤਸ਼ਾਹ ਤੁਸੀਂ ਸੁਰਤ ਵਿੱਚੋਂ ਨਾ ਵਿਸਰੋ। ਇਹ ਹੈ ਸਾਡੀ ਸ਼ੁਰੂਆਤ। ਜਪ ਨਿਤ ਜਪੀਐ ਸਾਸ ਗਰਾਸ ਨਾਉ ਪਰਵਤਗਾਰ ਦਾ। ਜਪ ਮਨ ਸਤਨਾਮ ਸਦਾ ਸਤਨਾਮ, ਬਾਰੰਬਾਰ ਬਾਰ ਪ੍ਰਭ ਜਪੀਐ। ਜਪ ਸਾਨੂੰ ਇਹ ਪ੍ਰੇਰਨਾ ਦੇ ਰਿਹਾ। ਜਪ ਪੜ੍ਹਦਿਆਂ ਅਸੀਂ ਬਚਨ ਮੰਨ ਕੇ ਉਸ ਜਪ ਨਾਲ ਜੁੜ ਜਾਈਏ ਸਾਧ ਸੰਗਤ। ਅਗਲੀ ਬਾਣੀ ਕੀ ਪੜ੍ਹੀ, ਕੀ ਪੜ੍ਹਦੇ ਜੀ ਨਿਤਨੇਮੀ ਸਿੱਖ? ਜਾਪ। ਹੁਣ ਅੱਖਰ ਨਾਂ ਤੋਂ ਹੀ ਗੱਲ ਪ੍ਰਗਟ ਹੋ ਰਹੀ ਹੈ। ਜਾਪ ਮਤਲਬ ਨਿਰੰਤਰ, ਲਿਵ ਜਿਹਨੂੰ ਕਹਿੰਦੇ ਆ, ਰੈਗੂਲਰ। ਹੁਣ ਇੱਥੇ ਇੱਕ ਬਾਣੀ 'ਚ ਮਹਾਰਾਜ ਅਵਸਥਾ ਦੱਸਦੇ ਜਾ ਕੇ, ਸਾਹਿਬ ਕਹਿੰਦੇ ਹੁਣ ਰਸਨਾ ਨਹੀਂ ਬੋਲ ਰਹੀ, ਜਪ ਨਹੀਂ ਹੋ ਰਿਹਾ, ਜਾਪ ਹੋ ਰਿਹਾ। ਜਪ ਕੀਤਾ ਸੀ, ਜਾਪ ਹੋ ਰਿਹਾ। ਜਿਹਨੂੰ ਸਤਿਗੁਰਾਂ ਸ਼ਬਦ 'ਚ ਕਿਹਾ ਬਿਨ ਜਿਹਬਾ ਜੋ ਜਪੈ ਹੀ ਆਏ, ਕੋਈ ਜਾਣੈ ਕੈਸਾ ਨਾਉ। ਸਾਡੀ ਸੁਰਤ ਨੂੰ ਜਪ ਤੋਂ ਮਹਾਰਾਜ ਨੇ ਚੁੱਕਿਆ ਤੇ ਲਿਵ ਤੱਕ ਲੈ ਗਏ। ਨਿਰੰਤਰ ਜਿੱਥੇ ਮਰਜ਼ੀ ਤੁਹਾਡੇ ਹੱਥ ਕਾਰ 'ਚ ਲੱਗੇ ਆ, ਅੰਦਰ ਹੋ ਰਿਹਾ ਜਾਪ। ਜਪ ਕੀਤਾ, ਜਾਪ ਪੜ੍ਹਿਆ, ਤੇ ਫਿਰ ਪ੍ਰੇਮ ਦਾ ਹੜ੍ਹ, ਜਿਨ ਪ੍ਰੇਮ ਕੀਤ ਨਹੀਂ ਪ੍ਰਭ ਪਾਇਓ ਸਵਈਏ। ਪ੍ਰੇਮ ਵਿੱਚੋਂ ਇੱਕ ਚੀਜ਼ ਜਨਮ ਲੈਂਦੀ ਹੈ, ਵੈਰਾਗ। ਵੈਰਾਗ ਵਿੱਚੋਂ ਜਨਮ ਲੈਂਦੀ ਹੈ ਤਰਲਾ, ਬੇਨਤੀ ਜਿਹਨੂੰ ਅਸੀਂ ਕਹਿੰਦੇ ਹਾਂ, ਮਿੰਨਤ। ਹਮਰੀ ਕਰੋ ਹਾਥ ਦਾ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹਿ ਹਮਾਰਾ। ਇਹ ਨਿਰੰਤਰ ਤਰਲਾ ਹੈ ਜੋ ਪੰਥ ਦੀ ਰੂਹ ਬਣ ਗਈ ਸਾਧ ਸੰਗਤ ਨਾ। ਜਪ ਸ਼ੁਰੂ ਕਰ, ਜਾਪ ਚੱਲੇਗਾ, ਪ੍ਰੇਮ ਅੰਦਰ ਪੈਦਾ ਹੋਏਗਾ, ਤੇਰੇ ਰੂਹ ਵਿੱਚੋਂ ਅਰਦਾਸ ਉੱਠੇਗੀ, ਬੇਨਤੀ, ਜਿਹਨੂੰ ਬੇਨਤੀ ਚੌਪਈ ਕਹਿੰਦਾ। ਤੇ ਜਿੱਦਣ ਇਹ ਬੇਨਤੀ ਵਾਕਈ ਉਹਦੇ ਦਰ ਸੁਣੀ ਗਈ, ਤੇ ਫਿਰ ਕੀ ਕਰੇਗਾ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਆਨੰਦ। ਫਿਰ ਉਸ ਅਵਸਥਾ 'ਚ, ਉਸ ਵਿਗਾਸ ਵਿੱਚ ਮਹਾਰਾਜ ਨੇ ਪਹੁੰਚਾ ਦਿੱਤਾ ਜੀ। ਇਹ ਹੈ ਸਾਡੇ ਅੰਦਰ ਦੀ ਅਵਸਥਾ।
ਤੇ ਬਾਹਰੋਂ ਸੱਚੇ ਪਾਤਸ਼ਾਹ ਜੀ ਨੇ ਇੰਨਾ ਜਜ਼ਬਾ, ਇੰਨਾ ਜੋਸ਼, ਇੰਨਾ ਜਲਾਲ ਦੇ ਕੇ ਸ਼ਸਤ। ਕਲਗੀਆਂ ਵਾਲੇ ਪਾਤਸ਼ਾਹ ਨਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੋੜਨ ਲੱਗੇ, ਖਿਆਲ ਕਰਿਓ ਸਾਧ ਸੰਗਤ। ਨੰਦੇੜ ਦੀ ਧਰਤੀ ਤੋਂ ਹਜ਼ੂਰ ਮਾਧੋ ਦਾਸ ਭਟਕਦੀ ਹੋਈ ਰੂਹ ਵਰਗਾ, ਕਦੀ ਕਿਸੇ ਗੁਰੂ ਕੋਲ, ਕਦੀ ਕਿਸੇ ਵੇਸ ਵਿੱਚ, ਭੇਸ ਵਿੱਚ, ਕਦੀ ਜੋਗੀ, ਕਦੀ ਸੰਨਿਆਸੀ, ਕਦੀ ਔਗੜਨਾਥ, ਕਦੀ ਜਾਨਕੀ ਦਾਸ, ਕਦੀ ਸਿੱਧੀਆਂ, ਕਦੀ ਇੱਧਰ ਉੱਧਰ। ਤੇ ਜਿੱਦਣ ਹਜ਼ੂਰ ਦੇ ਚਰਨਾਂ 'ਚ ਮਸਤਕ ਰੱਖਿਆ, ਇੱਕੋ ਹੀ ਗੱਲ ਸਮਝ ਆਈ, ਤੂੰ ਕੌਣ ਹੈ? ਮੈਂ ਗੁਰੂ ਦਾ ਬੰਦਾ, ਤੇਰਾ ਵਿਕਿਆ ਹੋਇਆ। ਸੱਚੇ ਪਾਤਸ਼ਾਹ ਮਹਾਰਾਜ ਨੇ ਖੰਡੇ ਦੀ ਪੋਹਲ ਬਖਸ਼ੀ, 5 ਤੀਰ ਬਖਸ਼ੇ, ਨਿਸ਼ਾਨ ਸਾਹਿਬ ਤੇ ਨਗਾਰਾ ਬਖਸ਼ਿਆ ਕਿ ਲੈ ਵੀ ਸੱਜਣਾ ਮੁੱਢ ਬੰਨ੍ਹ ਦਿੱਤਾ ਹੀ। ਨਿਸ਼ਾਨ ਬਾਦਸ਼ਾਹਤ ਦਾ ਪ੍ਰਤੀਕ ਹੈ ਤੇ ਨਗਾਰਾ ਆਜ਼ਾਦ ਹੋਣ ਦਾ ਪ੍ਰਤੀਕ ਹੈ। ਨਗਾਰੇ ਦੀ ਗੂੰਜ ਤੇ ਨਿਸ਼ਾਨ ਦਾ ਝੁੱਲਣਾ ਖਾਲਸਾ ਰਾਜ ਨੂੰ ਪ੍ਰਗਟ ਕਰੇਗਾ। ਔਰ ਕਿੱਦਾਂ ਦਾ ਨਿਸ਼ਚੈ ਹੈ ਸਾਧ ਸੰਗਤ, ਤੁਸੀਂ ਵੇਖੋ, ਕਮਾਲ ਹੈ ਨਾ ਜੀ। ਇੱਕ ਪਾਸੇ ਵਕਤ ਦੀ ਹਕੂਮਤ ਕਹਿ ਰਹੀ ਹੈ ਵੀ ਸਿੱਖੀ ਨੂੰ ਦੁਨੀਆ ਦੇ ਨਕਸ਼ੇ ਤੋਂ ਖਤਮ ਕਰ ਦੇਣਾ, ਦੁਨੀਆ ਉੱਤੇ ਕੋਈ ਸਿੱਖ ਜਿੰਦਾ ਨਹੀਂ ਰਹਿਣ ਦੇਣਾ। 10 ਲੱਖ ਫੌਜ ਚਾੜ ਕੇ ਕਿਹਾ ਸੀ ਵਜੀਦੇ ਨੇ ਜਿੱਦਣ ਸਰਹੰਦ ਦੀ ਧਰਤੀ ਤੋਂ ਤੁਰਿਆ ਸੀ, ਜਿੱਦਣ ਔਰੰਗਜ਼ੇਬ ਦੀਆਂ ਫੌਜਾਂ ਦੀ ਅਗਵਾਈ, ਉੱਥੋਂ ਦਿੱਲੀ ਤੋਂ ਫੌਜਾਂ ਆਈਆਂ, 22 ਧਾਰ ਦੇ ਪਹਾੜੀ ਰਾਜਿਆਂ ਦੀਆਂ ਫੌਜਾਂ ਸੀ, ਚਿੱਠੀਆਂ ਭੇਜ ਜਿਹਨਾਂ ਦਿੱਲੀ ਦੀ ਫੌਜ ਸੱਦੀ। ਸ਼ੇਰ ਅਫਗਾਨ ਸੀ ਜੰਮੂ ਕਸ਼ਮੀਰ ਵਾਲਾ, ਮਲੇਰਕੋਟਲੇ ਦਾ ਨਵਾਬ ਸੀ ਸ਼ੇਰ ਮੁਹੰਮਦ ਖਾਨ, ਜ਼ਬਰਦਸਤ ਖਾਨ ਸੀ ਲਾਹੌਰ ਵਾਲਾ, ਜਲੰਧਰ ਦਾ ਸੂਬਾ ਸੀ। ਤੇ ਸਾਰਿਆਂ ਦੀ ਅਗਵਾਈ ਵਜੀਦਾ ਕਰ ਰਿਹਾ ਸੀ। ਤੇ ਵਜੀਦਾ ਇਹ ਕਹਿ ਕੇ ਤੁਰਿਆ ਸੀ ਕਿ ਏਡਾ ਦਲ ਹੈ, ਪਿੱਛੇ ਇਹਨੇ ਝਾਤੀ ਮਾਰੀ, ਕਹਿੰਦਾ ਮੇਰੇ ਸਿਪਾਹੀ ਇੱਕ ਮੁੱਠ ਮਿੱਟੀ ਦੀ ਆਨੰਦਪੁਰ ਸਾਹਿਬ ਤੇ ਸੁੱਟਣਗੇ ਨਾ, ਤੇ ਆਨੰਦਪੁਰ ਸਾਹਿਬ ਮਿੱਟੀ ਹੇਠਾਂ ਦਫਨ ਹੋ ਜਾਏਗਾ। ਔਰ ਏਡੀ ਘੇਰਾਬੰਦੀ ਦੇ ਬਾਅਦ ਇਹ ਕਹਿੰਦਾ ਵੀ ਹੁਣ ਕੋਈ ਦੁਨੀਆ ਤੇ ਸਿੱਖ ਜਿੰਦਾ ਨਹੀਂ ਰਹਿਣ ਦੇਣਾ। ਦਸ਼ਮੇਸ਼ ਪਾਤਸ਼ਾਹ ਜੀ ਪੱਤਰ ਲਿਖਦੇ ਆ ਫਿਰ ਦੀਨਾ ਕਾਂਗੜ ਬੈਠ ਕੇ। ਇਹ ਸੁਪਨੇ ਵੇਖਣ ਵਾਲੇ ਨੂੰ ਨਾ, ਜਿਹੜਾ ਕਹਿੰਦਾ ਦੁਨੀਆ ਤੋਂ ਸਿੱਖੀ ਦਾ ਨਾਮੋ ਨਿਸ਼ਾਨ ਮਿਟਾ ਦੇਣਾ। ਖਾਲਸਾ ਪੰਥ ਜੀ, ਅਹਿਸਾਸ ਕਰੋ ਵੀ ਸਾਡੇ ਅੰਦਰ ਉਹ ਰੂਹ, ਉਹ ਦਿਲ ਧੜਕ ਰਿਹਾ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਥੇ ਪੈਦਾ, ਜਿਹਨੂੰ ਜ਼ਿੰਦਗੀ ਕਿਹਾ ਸੀ ਸਤਿਗੁਰੂ ਜੀ ਨੇ, ਜਿਹੜੀ ਖੰਡੇ ਦੀ ਧਾਰ ਵਿੱਚੋਂ ਸਾਨੂੰ ਮੌਤ ਵਿੱਚੋਂ ਜ਼ਿੰਦਗੀ ਦਿੱਤੀ ਸੀ, ਉਹ ਜ਼ਿੰਦਗੀ ਸਾਡੇ ਸੀਨੇ 'ਚ ਦਿਲ ਬਣ ਕੇ ਧੜਕ ਰਹੀ ਹੈ। ਅਹਿਸਾਸ ਕਰਵਾਇਆ ਸੀ, ਜਿੱਥੇ ਦੁਸ਼ਮਣ ਨੂੰ ਵੰਗਾਰ ਪਾਈ ਸੀ ਉੱਥੇ ਸਾਨੂੰ ਅਹਿਸਾਸ ਕਰਾਇਆ ਸੀ ਕਿ ਔਰੰਗਜ਼ੇਬ ਤੂੰ ਤੇ ਇਹ ਫੁਰਨਾ ਲਿਆ ਨਾ ਵੀ ਮੈਂ 4 ਚੰਗਿਆੜੀਆਂ ਬੁਝਾ ਦਿੱਤੀਆਂ ਤੇ ਤੂੰ ਕਿਹਾ ਵੀ ਹੁਣ ਦੁਨੀਆ ਦੇ ਉੱਤੇ ਕਦੀ ਚਾਨਣ ਨਹੀਂ ਹੋਏਗਾ, ਕਦੀ ਸ਼ੋਲੇ ਨਹੀਂ ਭੜਕਣਗੇ। ਮੈਂ ਖਾਲਸਾ ਪੰਥ ਸਾਜ ਦਿੱਤਾ, ਮਤ ਸੋਚ ਕੇ ਮੈਂ 4 ਚੰਗਿਆੜੀਆਂ ਬੁਝਾ ਕੇ ਸਿੱਖੀ ਨੂੰ ਮਿਟਾ ਕੇ ਰੱਖ ਦਿੱਤਾ। ਇਹ ਖਾਲਸਾ ਪੰਥ ਭਾਂਬੜ ਬਣ ਕੇ ਸਦਾ ਜਦੋਂ ਸ਼ੋਲੇ ਬਣ ਕੇ ਉਮੜੇਗਾ ਨਾ, ਭੜਕੇਗਾ, ਤੇ ਫਿਰ ਜ਼ੁਲਮ ਦੇ ਤੇਰੇ ਇਹ ਬਣੇ ਹੋਏ ਮਹੱਲਾਂ ਨੂੰ ਰਾਖ ਦੇ ਢੇਰ ਵਿੱਚ ਬਦਲਦਿਆਂ ਦੇਰ ਨਹੀਂ ਲਾਏਗਾ। ਮੈਂ ਤੇਰੇ ਪੈਰਾਂ ਹੇਠਾਂ ਇਹ ਭਾਂਬੜ ਬਾਲ ਕੇ ਰੱਖ ਦਿੱਤੇ ਆ। ਸਮਰਦੀ ਕੇ ਅਖਗਰ ਖਮੋਸ਼ਾ ਕੁਨੀ ਕੇ ਆਤਿਸ਼, ਆਤਿਸ਼ ਕਹਿੰਦੇ ਆ ਭਾਂਬੜ, ਆਤਿਸ਼ਬਾਜ਼ੀ ਕਹਿੰਦੇ ਆ ਨਾ ਜੀ। ਮਹਾਰਾਜ ਕਹਿੰਦੇ ਕਿ ਆਤਿਸ਼ ਦਮਾਰਾ ਫਿਰੋਜ਼ਾ ਕੁਨੀ, ਮਤ ਸੋਚ ਕਿ ਮੈਂ 4 ਚੰਗਿਆੜੀਆਂ ਬੁਝਾ ਦਿੱਤੀਆਂ। ਤੂੰ ਨਫ਼ਰਤ ਦੇ ਨਾਲ ਕਹਿ ਰਿਹਾ ਕਿ ਇਹ ਸੱਪ ਦੇ ਬੱਚੇ ਸੀ, ਮੈਂ ਸਦਾ ਲਈ ਮਸਲ ਦਿੱਤੇ ਨੇ। ਅਜੇ ਤੇ ਫਨ ਖਿਲਾੜੀ ਖੜਾ ਖਾਲਸਾ ਪੰਥ, ਉਹ ਸਦਾ ਦੁਨੀਆ ਉੱਤੇ ਜਿਉਂਦਾ ਜਿਹਨੇ ਤੇਰੇ ਜ਼ੁਲਮ ਨੂੰ ਡੰਗਣਾ, ਜਿਹੜਾ ਤਿਆਰ ਬਰ ਤਿਆਰ ਹੈ। ਜੀ ਹਾਂ, ਸੁਧ ਕੇ ਚੂ ਬਚਗਾ ਕੁਸ਼ਤਾਚਾਰ ਕਿ ਬਾਕੀ ਬੇਮਾ ਦਸਤ ਪੇਚੀ ਦਾ ਮਾਰ। ਪੇਚੀ ਦਾ ਮਤਲਬ ਪੇਚਾਂ ਵਾਲਾ ਕੁੰਡਲੀਆ, ਇਹ ਅਜੇ ਬਾਕੀ ਹੈ। ਕੁਝ ਅਹਿਸਾਸ ਕਰਵਾਏ ਸਾਨੂੰ ਸਾਧ ਸੰਗਤ। ਜਿਸ ਧਰਤੀ ਤੋਂ ਮੈਂ ਆਇਆ, ਉਸ ਧਰਤੀ ਦਾ ਉੱਥੇ ਕਦੀ ਕੰਨ ਲਾ ਕੇ ਸੁਣੋ, ਤੁਹਾਡੀਆਂ ਸੁਰਤਾਂ ਸੁਣਨ। ਉੱਥੋਂ ਦਾ ਸੁਨੇਹਾ ਹੈ ਇੱਕ, ਨੀਹਾਂ 'ਚ ਖੜੇ ਹੋ ਕੇ ਕਲਗੀਧਰ ਪਿਤਾ ਦੇ ਲਾਲਾ ਨੇ ਕਿਹਾ ਸੀ ਕਿ ਵਜ਼ੀਦਿਆ, ਇਹ ਸਰੀਰਾਂ ਨੂੰ ਮਿਟਾ ਕੇ ਮਤ ਸੋਚੀ ਕਿ ਸਿੱਖੀ ਦਾ ਸਿਧਾਂਤ ਮਿਟ ਗਿਆ। ਅਸਲ 'ਚ ਅਸੀਂ ਬੀਜ ਬਣ ਕੇ ਧਰਤੀ 'ਚ ਦਫਨ ਹੋਵਾਂਗੇ। ਜਦੋਂ ਬੂਟਾ ਬਣਨਾ ਨਾ, ਤੇ ਪਤਾ ਨਹੀਂ ਇਸ ਬੂਟੇ ਤੋਂ ਕਿੰਨੇ ਕੁ ਫਲ ਅੱਗੇ ਤਿਆਰ ਹੋਣੇ ਆ। ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ, ਆਹ ਹੈ ਸਿੱਖੀ ਦੇ ਦਿਲ ਦਾ ਧੜਕਣਾ। ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ, ਸਿੱਖੀ ਕੀ ਨੀਂਵ ਸरों पे उठा ਚੱਲੇ।
सिंगों की सल्तनत का पौधा लगा चले, सिंगों की सल्तनत का। असल चो कुर्बानियां की सी, गुलामी तो सल्तनत तक का सफ़र है। वो पैर की जुत्ती तो शहनशाही का सफ़र है, जिन्होंने हजूर ने कहा, इन गरीब सिखन को द्यूं पातशाही, याद करें हमरी गुरियाई, जिनकी जात बरन कुल नाही, सरदारी ना भई कदाही, तिन्ही को सरदार बनाऊं, तबै गोबिंद सिंह नाम कहाऊं। ये करिश्मा जुग पलटन वाला करिश्मा है गुरसिखो। ते वो रूह तुहाडे अंदर सदा जिंदा रहे। सदा किद्दां जिंदा रहेगी? जदों तुहाडी सुरत विच गुरु गोबिंद सिंह होणगे, गुरु गोबिंद सिंह जी का सिद्धांत होएगा, अपना इतिहास होवेगा। कहते असीं मिटन नहीं लगे, मत सोची भी सिੱਖੀ मिटन लगी है। असीं ते ਸਿੰਘਾਂ ਦੀ ਬਾਦਸ਼ਾਹਤ ਦਾ ਪੌਦਾ ਲਾਉਣ ਲੱਗੇ ਹਾਂ। ਇਹ ਜਿਸਮ ਨਹੀਂ ਨੀਹਾਂ 'ਚ ਦਫਨ ਹੋ ਰਹੇ, ਇਹ ਮਿੱਟੀ ਦੇ ਵਿੱਚ ਬੀਜ ਪਏਗਾ। ਜਿਹਨੂੰ ਤੂੰ ਦਫਨ ਹੋਣਾ ਸਮਝ ਰਿਹਾ ਨਾ, ਇਹਦੇ ਅੰਕੁਰ ਫੁੱਟਣੇ ਆ ਤੇ ਜਿਹਨੂੰ ਬਾਦਸ਼ਾਹਤ ਦਾ ਫਲ ਲੱਗਣਾ। ਇਹੀ ਕ੍ਰਿਸ਼ਮਾ ਹੋਇਆ ਸੀ ਉਸ ਸਰਹੰਦ ਦੀ ਧਰਤੀ ਤੇ। ਕੇਵਲ 5 ਵਰਿਆਂ ਦੇ ਬਾਅਦ ਜਿੱਥੇ ਖੜ ਕੇ ਵਕਤ ਦਾ ਹਾਕਮ ਕਹਿੰਦਾ ਸੀ ਸਿੱਖੀ ਮਿਟਾ ਦਿੱਤੀ, ਤੇ ਫਿਰ 1710 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਹੜ੍ਹ ਬਣ ਕੇ, ਤਾਕਤ ਦਾ ਹੜ੍ਹ ਬਣ ਕੇ ਜਦੋਂ ਸਰਹੰਦ ਦੀ ਧਰਤੀ ਦੇ ਆ ਕੇ ਟੁੱਟ ਕੇ ਪੈਂਦਾ, ਵਜੀਦੇ ਨੂੰ ਸੋਧਦਾ, ਖਾਲਸਾ ਰਾਜ ਦਾ ਝੰਡਾ ਝੁਲਦਾ, ਤੇ ਬਾਬਾ ਬਾਜ ਸਿੰਘ ਨੂੰ ਪਹਿਲਾ ਗਵਰਨਰ ਸਰਹੰਦ ਦਾ ਥਾਪਿਆ ਜਾਂਦਾ। ਸਾਧ ਸੰਗਤ ਐਵੇਂ ਨਹੀਂ ਮੱਥੇ ਟਿਕੇ। ਇਹ ਜਜ਼ਬਾ ਤੇ ਜਨੂਨ ਸਿੱਖ ਦੇ ਸੀਨੇ 'ਚ ਸਦਾ ਧੜਕਦਾ ਰਹੇ। ਅਸੀਂ ਤੇ ਕਹਿੰਦੇ सल्तनत का बीज बीजे, सिंगों की सल्तनत का पौधा लगा चले, गद्दी से तख्त बस अब कौम पाएगी, इस जहां से जालमों का निशान तक मिटाएगी। ये कहते मकसद दे के चले। असी कुछ सानू मनोरथ दिता महाराज ने। साध संगत खालसा साजन का मनोरथ की है? धर्म चलावन, संत उभारन, दुष्ट सबन को मूल उपारण। तो जिन्नी देर ਅਸੀਂ ਉਸ ਮਨੋਰਥ ਨੂੰ ਚਿਤਾਰਦੇ ਨਹੀਂ, ਚਿਤਵਦੇ ਨਹੀਂ, ਵਿਸਾਰ ਕੇ ਬਹਿ ਗਏ ਨਾ, ਅਸੀਂ ਸਾਡੀ ਹਸਤੀ ਮਿਟ ਜਾਣੀ ਆ ਭਾਗਾ ਵਾਲਿਆ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਦੇ ਕੇ ਥਾਪੜਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੇਜਿਆ, ਸ਼ਸਤਰ ਤੇ 5 ਤੀਰ ਸੀ, ਪਰ ਮਕਸਦ ਬਹੁਤ ਵੱਡਾ ਸੀ। ਉਹ ਤਬ ਲਗ ਤੇਜ ਦਿਓ ਮੈਂ ਸਾਰਾ, ਉਹ ਤੇਜ ਪ੍ਰਤਾਪ ਬਹੁਤ ਵੱਡਾ ਸੀ। ਔਰ ਉਸ ਮਕਸਦ ਨੂੰ ਲੈ ਕੇ ਗੁਰੂ ਦਾ ਬੰਦਾ ਆਉਂਦਾ, ਉਸ ਸਰਹੰਦ ਦੀ ਧਰਤੀ ਦੀ ਕਾਇਆ ਕਲਪ ਹੁੰਦੀ ਹੈ। ਉਹਦਾ ਸੁਨੇਹਾ ਹੈ ਤੁਹਾਡੇ ਵਾਸਤੇ ਨੌਜਵਾਨ ਵੀਰੋ, ਕਿ ਸਾਹਿਬਜ਼ਾਦੇ ਤੁਹਾਨੂੰ ਇਹ ਸੁਨੇਹਾ ਦੇ ਰਹੇ ਨੇ ਕਿ ਉਹ ਸਲਤਨਤ ਦਾ ਬੀਜ ਜਿਹੜਾ ਹੈ ਨਾ, ਜਿੱਦਣ ਤੁਹਾਡੀ ਸੁਰਤ ਨੇ ਅਹਿਸਾਸ ਕਰ ਲਿਆ, ਉਹਦੇ ਅੰਕੁਰ ਫੁੱਟ ਪੈਣੇ ਆ, ਤੁਹਾਡੀ ਸੋਚ ਵਿੱਚ ਅੰਕੁਰ ਫੁੱਟਣੇ ਆ। ਮਾਵਾਂ ਨੂੰ ਬੇਨਤੀ ਕਰਦਾ ਮੈਂ, ਦੁਨੀਆ ਭਰ ਵਿੱਚ ਚੌਂਕੀਦਾਰਾ ਕਰਦਿਆਂ ਇਹ ਸੁਨੇਹਾ ਦੇਣਾ ਮੈਂ ਆਪਣਾ ਫਰਜ਼ ਸਮਝਦਾ। ਖਾਲਸਾ ਪੰਥ ਨੂੰ ਇਸ ਵਾਰੀ ਠੰਡੇ ਬੁਰਜ ਤੋਂ ਇੱਕ ਬੇਨਤੀ ਕੀਤੀ ਸੀ ਕਿ ਘਰ ਘਰ ਠੰਡਾ ਬੁਰਜ ਬਣੇ, ਘਰ ਘਰ ਫਤਿਹਗੜ੍ਹ ਸਾਹਿਬ ਬਣੇ। ਕਿਉਂ ਭਲਾ? ਕਿਉਂਕਿ ਉਹ ਸਿਤਮਾਂ ਦੀ ਧਰਤੀ ਸੀ, ਸਿੱਖੀ ਮਕਾਉਣ ਵਾਲੀ ਧਰਤੀ ਸੀ, ਜਿੱਥੇ ਸਿੱਖ ਰਾਜ ਦੀ ਨੀਂਹ ਰੱਖੀ ਗਈ। ਤੇ ਜਿੱਦਣ ਅਸੀਂ ਘਰ ਘਰ ਫਤਿਹਗੜ੍ਹ ਸਾਹਿਬ ਬਣਾ ਲਿਆ ਨਾ, ਫਿਰ ਸਿੱਖੀ ਮਕਾਉਣ ਵਾਲੀਆਂ ਜਗ੍ਹਾ ਉੱਤੇ ਵੀ ਖਾਲਸਾ ਰਾਜ ਦੇ ਝੰਡੇ ਝੁੱਲਣ ਲੱਗ ਪੈਣਗੇ ਗੁਰਮੁਖੋ। ਉਸ ਧਰਤੀ ਉੱਤੇ, ਕਿਉਂਕਿ ਉੱਥੇ ਬਹਿ ਕੇ ਮਾਂ ਗੁਜਰੀ ਜੀ ਕੀ ਕਰਦੇ ਨੇ? ਬਾਣੀ ਪੜ੍ਹਦੇ ਨੇ, ਨਾਮ ਬਾਣੀ ਦਾ ਅਭਿਆਸ ਕਰਦੇ ਨੇ, ਇਤਿਹਾਸ ਸੁਣਾਉਂਦੇ ਨੇ ਆਪਣੇ ਪੋਤਿਆਂ ਨੂੰ। ਤੇ ਮਾਂ ਗੁਜਰੀ ਜੀ ਤੁਹਾਨੂੰ ਵੀ ਸੁਨੇਹਾ ਦੇ ਰਹੇ ਨੇ ਵੀ ਤੁਸੀਂ ਵਾਰਸਾਂ ਆਪਣੇ ਘਰਾਂ ਨੂੰ ਜਿੱਦਣ ਠੰਡਾ ਬੁਰਜ ਬਣਾਓਗੇ ਨਾ, ਉਦੋਂ ਤੁਹਾਡੇ ਘਰਾਂ ਵਿੱਚੋਂ ਵੀ ਨਾਮ ਦੀ ਧੁਨ ਗੂੰਜੇਗੀ, ਉਦੋਂ ਤੁਹਾਡੇ ਘਰਾਂ ਵਿੱਚੋਂ ਵੀ ਨਿਤਨੇਮ ਦੀ ਆਵਾਜ਼ ਆਏਗੀ, ਉਦੋਂ ਤੁਹਾਡੇ ਘਰਾਂ ਦੇ ਵਿੱਚੋਂ ਵੀ ਇਤਿਹਾਸ ਦੀਆਂ ਸਾਖੀਆਂ ਸਾਂਝੀਆਂ ਹੋਣਗੀਆਂ। ਤੇ ਫਿਰ ਕਤਲ ਗਾਹਾਂ ਸਿੱਖੀ ਨੂੰ ਮਕਾਉਣ ਵਾਲੀਆਂ ਜੂਹਾਂ ਉੱਤੇ ਖਾਲਸਾ ਰਾਜ ਦੇ ਝੰਡੇ ਝੁੱਲਣਗੇ ਗੁਰੂ। ਪਰ ਫਰਜ਼ ਤੇ ਸਾਨੂੰ ਅਦਾ ਕਰਨੇ ਪੈਣੇ ਆ। ਇਹ ਸਭ ਤੋਂ ਵੱਡਾ ਗੁਨਾਹ ਹੋਏਗਾ ਜੇ ਅਸੀਂ ਉਹ ਕੁਰਬਾਨੀਆਂ ਨੂੰ, ਉਹ ਕ੍ਰਿਸ਼ਮਿਆਂ ਨੂੰ ਅੱਖੋਂ ਪਰੋਖੇ ਕਰ ਦਿੱਤਾ। ਉਹਨੂੰ ਤਾਜ਼ਾ ਰੱਖਣ ਵਾਸਤੇ ਸਾਨੂੰ ਉਹ ਸਾਰਾ ਕੁਝ ਜਿਉਣਾ ਪਵੇਗਾ। ਇਤਿਹਾਸ ਨੂੰ ਸਰੋਤੇ ਬਣ ਕੇ ਨਾ ਸੁਣੋ, ਇਤਿਹਾਸ ਨੂੰ ਪਾਤਰ ਬਣ ਕੇ ਜਿਉਣ ਦਾ ਯਤਨ ਕਰੋ। ਅੱਜ ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀ ਤੇਗ ਸਾਨੂੰ ਆਵਾਜ਼ਾਂ ਮਾਰ ਕੇ ਕਹਿ ਰਹੀ ਹੈ ਵੀ ਸਿੱਖੀ ਦੇ ਵਾਰਸੋ ਆਓ। ਖੰਡੇ ਧਾਰ ਦੀ ਜਿਹੜੀ ਗਲੀ ਹੈ ਨਾ,
ਉਹਦੇ ਤੇ ਪੈਰ ਰੱਖਣਾ। ਹੁਣ ਕਰੀਏ ਕੀ? ਸਮੱਸਿਆ ਕੀ ਹੈ? ਇੱਕ ਪਾਸੇ ਸੰਸਾਰ ਹੈ, ਇੱਕ ਪਾਸੇ ਗੁਰੂ ਦਾ ਮਾਰਗ ਹੈ। ਤੇ ਸਾਨੂੰ ਐਂ ਲੱਗਦਾ ਵੀ ਸੰਸਾਰ ਦਾ ਰਾਹ ਜਿਹੜਾ ਉਹ ਬੜਾ ਸੁਖਦਾਈ ਆ, ਰੰਗ ਤਮਾਸ਼ਿਆਂ ਵਾਲਾ। ਅੰਮ੍ਰਿਤ ਦਾ ਮਾਰਗ ਜਿਹੜਾ ਔਖਾ ਹੈ। ਇਸੇ ਲਈ ਬਿਰਤੀ ਕਹਿੰਦੀ ਅੰਮ੍ਰਿਤ ਕੌੜਾ ਵਿਖਿਆ ਮਿੱਠੀ। ਠੀਕ ਹੈ, ਅੰਮ੍ਰਿਤ ਸੰਚਾਰ ਕੱਲ੍ਹ ਹੋ ਗਿਆ। ਆਓ ਨਾ ਨੌਜਵਾਨੋ ਅੱਜ ਪ੍ਰਣ ਕਰੀਏ ਕਿ ਕਲਗੀਆਂ ਵਾਲੇ ਪਾਤਸ਼ਾਹ, ਤੇਰੀਆਂ ਰਹਿਮਤਾਂ ਦੇ ਦਿਹਾੜੇ ਤੇ ਮੈਂ ਪ੍ਰਤਿੱਗਿਆ ਕਰਦਾ ਕਿ ਅੱਜ ਤੋਂ ਬਾਅਦ ਮੈਂ ਤੇਰੇ ਚਰਨਾਂ ਵਿੱਚ ਆਪਣਾ ਸੀਸ ਰੱਖ ਕੇ ਆਇਦ ਕਰਦਾ ਕਿ ਮੈਂ ਨਸ਼ੇ ਨੂੰ ਹੱਥ ਨਹੀਂ ਲਾਵਾਂਗਾ। ਅੱਜ ਤੋਂ ਬਾਅਦ ਇੱਕ ਇੱਕ ਕਦਮ ਅੱਗੇ ਪੁੱਟੀਏ। ਤੇ ਜਿੱਦਣ ਇੱਕ ਇੱਕ ਕਦਮ ਅੱਗੇ ਪੁੱਟਿਆ, ਗੁਰੂ ਗੋਬਿੰਦ ਸਿੰਘ ਜੀ ਕੀ ਕਰਨਗੇ? ਸਤਿਗੁਰ ਕੋਟ ਪੈਂਦਾ ਆਗੇ ਹੋਏ ਲੇਤ ਹੈ। ਅੱਜ ਤੋਂ ਬਾਅਦ ਮੈਂ ਘੱਟੋ ਘੱਟ ਜਪਜੀ ਸਾਹਿਬ ਜ਼ਰੂਰ ਕਰਾਂਗਾ। ਜਿਹੜਾ ਜਪਜੀ ਸਾਹਿਬ ਕਰਦਾ ਉਹ ਕਹਿੰਦੀ ਮੈਂ 5 ਬਾਣੀਆਂ ਸ਼ੁਰੂ ਕਰਦਾ। ਕੋਈ 5 ਮਿੰਟ ਲਾਉਂਦਾ, ਉਹ ਕਹਿੰਦੀ ਮੈਂ 10 ਮਿੰਟ ਬੈਠਣਾ ਸ਼ੁਰੂ ਕਰਾਂਗਾ। ਮੇਰੀ ਸੁਰਤ ਵਿੱਚ ਗੁਰੂ ਗੋਬਿੰਦ ਸਿੰਘ ਜੀ ਵਸਣ, ਮੇਰੀ ਸੁਰਤ ਵਿੱਚ ਆਨੰਦਪੁਰ ਸਾਹਿਬ ਵਸੇ। ਇੱਕ ਇੱਕ ਕਦਮ ਅੱਗੇ ਵਧੀਏ। ਅਗਲੀ ਵਾਰ ਨੂੰ ਤੁਸੀਂ ਵੇਖਿਓ ਨਤੀਜੇ ਕੀ ਨਿਕਲਦੇ ਆ। ਇਸੇ ਤਰ੍ਹਾਂ ਭੈਣਾਂ ਨੂੰ ਬੇਨਤੀ ਹੈ, ਜੇ ਇੱਕ ਪੈਰ ਤੁਸੀਂ ਪੁੱਟੋਗੇ ਨਾ ਮਾਤਾ ਸਾਹਿਬ ਕੌਰ ਦੀਆਂ ਧੀਆਂ, ਯਕੀਨ ਕਰਿਓ ਕਲਗੀਧਰ ਪਾਤਸ਼ਾਹ ਜੀ ਤੇ ਉਂਗਲੀ ਲਾ ਕੇ ਲੈ ਕੇ ਤੁਰਨਗੇ ਆਪਣੇ ਨਾਲ ਗੁਰਮੁਖੋ। ਉਹ ਅੱਜ ਵੀ ਉਡੀਕ ਰਹੇ ਨੇ, ਉਹ ਅੱਜ ਵੀ ਸਾਡੀਆਂ ਰਾਹਾਂ ਵੱਲ ਤੱਕ ਰਹੇ ਨੇ ਕਿ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁੱਤ ਚਾਰ। ਤਾਂ ਉਹਨਾਂ ਨੇ ਕਿਹਾ ਸੀ ਵੀ ਜਦੋਂ ਇਹ ਆਉਣਗੇ ਨਾ ਤੇ ਮੈਂ ਇਹਨਾਂ ਦੇ ਬਾਲਾਂ ਦੇ ਚਿਹਰਿਆਂ ਵਿੱਚੋਂ ਆਪਣੇ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਵੇਖਾਂਗਾ। ਇੱਕ ਇੱਕ ਛਿਨ ਕਿੱਦਾਂ ਸਾਨੂੰ ਭੁੱਲੇ ਸਾਧ ਸੰਗਤ ਦੇ। ਤਾਂ ਮੇਰੀ ਤੁਹਾਨੂੰ ਬੇਨਤੀ ਆ ਹੱਥ ਜੋੜ ਕੇ, ਵਾਹਿਗੁਰੂ ਤੁਹਾਨੂੰ ਸੁੱਖ ਦੇਵੇ, ਦੁਨੀਆ ਦੀ ਹਰ ਖੁਸ਼ੀ ਤੁਹਾਡੀ ਝੋਲੀ 'ਚ ਸੱਚੇ ਪਾਤਸ਼ਾਹ ਪਾਵੇ। ਪਰ ਜਦੋਂ ਰਾਤ ਨੂੰ ਸੌਣ ਲੱਗਦੇ ਹੋ ਨਾ ਸੋਹਣੇ ਜਿਹੇ ਬਿਸਤਰੇ ਤੇ, ਉਦੋਂ ਇੱਕ ਵਾਰੀ ਆਪਣੀ ਸੁਰਤ ਮਾਛੀਵਾੜੇ ਦੀ ਕੰਡਿਆਲੀ ਸੇਜ ਵੱਲ ਲੈ ਕੇ ਜਾਇਆ ਕਰੋ। ਉਦੋਂ ਇੱਕ ਵਾਰੀ ਆਪਣੀ ਸੋਚ ਨੂੰ ਚਮਕੌਰ ਦੀ ਗੜੀ ਤੇ ਲੈ ਕੇ ਜਾਇਆ ਕਰੋ, ਜਿੱਥੇ ਕੁਛ ਖਾਕ ਪੇ ਸੋ ਗਏ ਜੀ ਪੋਸ਼ ਵਿਛਾਕਰ। ਘੋੜੇ ਦੀਆਂ ਕਾਠੀਆਂ ਤੇ ਵਿਛਾਉਣ ਵਾਲਾ ਕੱਪੜਾ ਉਹ ਧਰਤੀ ਤੇ ਸੁੱਟਿਆ ਤੇ ਕਈ ਦਿਨਾਂ ਦੀ ਬਰਸਾਤ ਤੋਂ ਬਾਅਦ ਉਹ ਉੱਚੀ 100 ਫੁੱਟ ਉੱਚੀ ਉਸ ਵੇਲੇ ਦੀ ਗੜੀ, ਤੇ ਉੱਥੇ ਮਿੱਟੀ ਦੇ ਉੱਤੇ ਕੱਪੜਾ ਵਿਛਾ ਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਲਾਲ ਗੁਰੂ ਦੇ ਭਰੋਸੇ ਤੇ ਆਰਾਮ ਕਰਨ ਲੱਗੇ। ਤੇ ਜਦੋਂ ਤੁਸੀਂ ਬਿਸਤਰ ਤੇ ਪਵੋ, ਤੁਹਾਨੂੰ ਠੰਡਾ ਬੁਰਜ ਇੱਕ ਵਾਰੀ ਤੇ ਸੁਰਤ 'ਚ ਚੇਤੇ ਆਏ ਤੇ ਘੁੱਟ ਕੇ ਆਪਣੇ ਬਾਲ ਨੂੰ ਗਲ ਨਾਲ ਲਾ ਕੇ ਉਹਨੂੰ ਚੇਤੇ ਕਰਾਓ, ਮਾਂ ਜੀ ਕਿੱਦਾਂ ਸੁੱਤੇ ਸਨ, ਧੰਨ ਮਾਂ ਗੁਜਰ ਕੌਰ ਜੀ। ਗੁਰੂ ਗੋਬਿੰਦ ਸਿੰਘ ਜੀ ਕਿਵੇਂ ਕੰਡਿਆਲੀ ਸੇਜ ਤੇ ਪਏ ਸਨ। ਸਾਹਿਬਜ਼ਾਦੇ ਕਿਸ ਤਰ੍ਹਾਂ ਇਸ ਫਰਸ਼ ਦੇ ਉੱਤੇ ਰਾਤ ਕੱਟ ਰਹੇ ਸੀ। ਅੱਜ ਅਸੀਂ ਸਾਰੇ ਚਾਹੁੰਦੇ ਹਾਂ ਵੀ ਦੁਨੀਆ ਦੀ ਹਰ ਸ਼ੈ ਸਾਡੇ ਬੱਚੇ ਦੇ ਮੂੰਹ ਵਿੱਚ ਪਵੇ, ਸੁੱਖ ਭੋਗੇ ਸਾਡੀ ਔਲਾਦ। ਤੇ ਜਦੋਂ ਇਹ ਸੁੱਖ ਭੋਗਦੇ, ਵਾਹਿਗੁਰੂ ਤੁਹਾਨੂੰ ਹੋਰ ਰਿਜ਼ਕ ਦੇਵੇ। ਉਹਨਾਂ ਦੇ ਮੂੰਹਾਂ 'ਚ ਗਰਾਈਆਂ ਪਾਉਂਦਿਆਂ ਚੇਤੇ ਕਰਾਓ ਨਾ ਕਿ 3 ਰਾਤਾਂ ਮੇਰੇ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਖਾਣ ਲਈ ਭੋਜਨ ਨਹੀਂ ਸੀ ਮਿਲਿਆ। ਦੁੱਧ ਦੀਆਂ ਘੁੱਟਾਂ ਪਿਆਉਂਦਿਆਂ ਕਿਤੇ ਚੇਤੇ ਕਰਾ ਦਿਓ ਕਿ ਇਹ ਚੰਦ ਘੁੱਟਾਂ ਪਿਆਉਣ ਦੇ ਬਦਲੇ ਕਿੱਦਾਂ ਬਾਬਾ ਮੋਤੀ ਰਾਮ ਮਹਿਰਾ ਨੇ ਆਪਣੇ ਪਰਿਵਾਰ ਨੂੰ ਕੋਹਲੂ 'ਚ ਪੜਾ ਲਿਆ ਸੀ। ਕੀਮਤ ਕੀ ਹੈ ਇਹਦੀ, ਇਹ ਸੁੱਖਾਂ ਦੀ? ਆਹ ਚੇਤੇ ਕਰਾਉਣਾ ਤੁਹਾਡਾ ਫਰਜ਼ ਹੈ। ਜਿੱਦਣ ਇਹ ਚੇਤੇ 'ਚ ਪਾ ਦਿੱਤਾ ਤੇ ਚੇਤੇ ਦੀ ਧਰਤੀ 'ਚ ਬੀਜ ਬਣ ਕੇ ਇਹ ਪੁੰਗਰੇਗਾ, ਜਿਹਨੂੰ ਫਿਰ ਸਿੱਖੀ ਦੀ ਸਲਤਨਤ ਦਾ ਫਲ ਲੱਗੇਗਾ। ਗੁਰਮੁਖੋ, ਇਹ ਕ੍ਰਿਸ਼ਮਾ ਤੇ ਵਰਤਦਾ, ਇਹਦੇ 'ਚ ਤੇ ਕੋਈ ਸ਼ੱਕ ਨਹੀਂ ਹੈ। ਸਾਡੀ ਨੀਅਤ ਰਾਸ ਹੋਵੇ, ਸਾਡੇ ਅੰਦਰ ਇਮਾਨਦਾਰੀ ਹੋਵੇ, ਇਸ ਕ੍ਰਿਸ਼ਮੇ ਨੂੰ ਵਰਤਣ ਤੋਂ ਕੋਈ ਨਹੀਂ ਰੋਕ ਸਕਦਾ, ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ। ਮੈਂ ਸਾਰੇ ਗੁਰਸਿੱਖਾਂ ਨੂੰ, ਤੁਹਾਨੂੰ ਦਾਨਿਆਂ ਨੂੰ ਬੇਨਤੀ ਕਰਦਾ, ਜਿੱਦਣ ਪੰਥ ਬਣਦਾ ਸੀ ਨਾ ਜੀ, ਉਦਣ ਇਹ ਭੁੱਲ ਜਾਂਦੇ ਸੀ ਕਿ ਮੈਂ ਕੌਣ ਹਾਂ ਤੇ ਤੂੰ ਕੌਣ। ਉਦਣ ਇਹ ਹਸਤੀ ਕੀ ਬਣ ਜਾਂਦੀ ਸੀ? ਇਹ ਪੰਥ ਹੈ ਤੇ ਇਹਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਸ ਰਹੇ। ਫਿਰ ਨਿੱਜ ਨਹੀਂ ਸੀ ਚੇਤੇ ਆਉਂਦਾ, ਸ਼ਿਕਵੇ ਸਨ ਪੰਥ ਦੇ ਅੰਦਰ। ਤੇ ਜੱਸਾ ਸਿੰਘ ਰਾਮਗੜੀਆ ਨੂੰ ਪੰਥ ਨੇ ਇਹ ਫਤਵਾ ਦਿੱਤਾ ਕਿ ਅਸੀਂ ਤੈਨੂੰ ਪੰਥ ਤੋਂ ਛੇਕਦੇ ਹਾਂ। ਉਧਰ ਦੀਨਾ ਬੇਗ ਨੂੰ ਪਤਾ ਲੱਗਿਆ, ਜਲੰਧਰ ਦੇ ਸੂਬੇ ਨੂੰ, ਉਹਨੇ ਜੱਸਾ ਸਿੰਘ ਰਾਮਗੜੀਆ ਨੂੰ ਆਪਣੇ ਨਾਲ ਗੰਢ ਕੇ ਤੇ ਕਹਿਣ ਲੱਗਾ ਚੱਲ ਰਾਮ ਰੌਣੀ ਦੇ ਕਿਲੇ ਤੇ ਹੱਲਾ ਬੋਲਦੇ ਹਾਂ, ਤੂੰ ਮੇਰਾ ਸਾਥ ਦੇ, ਸਿੱਖਾਂ ਨੂੰ ਖਤਮ ਕਰ ਦਿਆਂਗੇ, ਤੈਨੂੰ ਸਰਦਾਰੀ ਦੇ ਦਿਆਂਗੇ। ਵਕਤ ਦਾ ਹਾਕਮ ਲਾਲਚ ਦੇ ਕੇ ਸਿੱਖਾਂ ਨੂੰ ਸਿੱਖਾਂ ਦੇ ਦੁਸ਼ਮਣ ਬਣਾਉਣ ਲੱਗਾ। ਤੇ ਜੱਸਾ ਸਿੰਘ ਰਾਮਗੜੀਆ ਦੀਨਾ ਬੇਗ ਦੇ ਨਾਲ ਤੁਰ ਤੇ ਪਿਆ, ਪਰ ਜਦੋਂ ਆਪਣੇ ਹਥਿਆਰਾਂ ਦੇ ਮੂੰਹ ਆਪਣਿਆਂ ਵੱਲ ਕੀਤੇ ਨਾ, ਸਾਹਮਣੇ ਸਿੱਖ ਨਹੀਂ ਨਜ਼ਰ ਆਏ, ਗੁਰੂ ਗੋਬਿੰਦ ਸਿੰਘ ਨਜ਼ਰ ਆਏ।
ਕਿ ਇਹ ਦਸਤਾਰਾਂ ਮੇਰੇ ਦੁਸ਼ਮਣਾਂ ਦੀਆਂ ਨਹੀਂ ਹਨ, ਮੇਰੇ ਸ਼ਰੀਕਾਂ ਦੀਆਂ ਨਹੀਂ ਹਨ, ਇਹ ਦਸਤਾਰਾਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਹਨ। ਇਹ ਖੜੇ ਹੋਏ ਜਿਸਮ ਜਿਹੜੇ ਆ ਇਹ ਕੋਈ ਮੇਰੇ ਵੈਰੀ ਨਹੀਂ ਹਨ, ਇਹ ਕੱਲੇ ਕੱਲੇ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਦੀ ਝਲਕ ਪੈ ਰਹੀ ਹੈ। ਹੱਥ ਸੁੰਨ ਹੋ ਗਏ, ਹਥਿਆਰ ਜੱਖ ਹੋ ਗਏ, ਤੇ ਜਿਨ੍ਹਾਂ ਹਥਿਆਰਾਂ 'ਚੋਂ ਵੈਰ ਤੇ ਨਫ਼ਰਤ ਉਗਲਣ ਵਾਸਤੇ ਆਇਆ ਸੀ ਨਾ ਦੁਸ਼ਮਣ ਬਣ ਕੇ, ਉਹਨਾਂ ਹਥਿਆਰਾਂ ਦੀ ਤੰਦੀ ਤੇ ਬੰਨ੍ਹ ਕੇ ਤੀਰ ਦੇ ਨਾਲ ਇੱਕ ਰੁੱਕਾ ਭੇਜਦਾ, ਪੰਥ ਜੀ ਮੈਂ ਸ਼ਰਨ ਵਿੱਚ ਆਇਆ, ਦੁਸ਼ਮਣ ਬਣ ਕੇ ਨਹੀਂ ਆਇਆ, ਸੇਵਕ ਬਣ ਕੇ ਆਇਆ, ਮੇਰੀ ਖਤਾ ਮਾਫ ਕਰ ਦਿਓ, ਮੇਰੇ 'ਚ ਹਿੰਮਤ ਨਹੀਂ ਮੈਂ ਆਪਣਿਆਂ ਤੇ ਵਾਰ ਕਰ ਸਕਾਂ। ਪੰਥ ਦੀ ਦਰਿਆ ਦਿਲੀ ਉਹ ਜੱਸਾ ਸਿੰਘ ਰਾਮਗੜੀਆ ਨੂੰ ਪਿਆਰ ਗਲਵੱਕੜੀ 'ਚ ਲੈਂਦੇ ਆ, ਤੇ ਜਿਹੜਾ ਦੀਨਾ ਵੇਗ ਸੋਚ ਕੇ ਆਇਆ ਸੀ ਨਾ ਵੀ ਮੈਂ ਪੰਥ ਨਾਲ ਪੰਥ ਨੂੰ ਲੜਾ ਕੇ ਖਤਮ ਕਰ ਦਿਆਂਗਾ, ਭਾਜਣਾ ਪੈਂਦਿਆਂ ਦੇਰ ਨਹੀਂ ਲੱਗੀ ਦੁਸ਼ਮਣ ਨੂੰ। ਸਾਧ ਸੰਗਤ, ਇਹ ਤਾਕਤ ਸੀ ਕਲਗੀਧਰ ਪਿਤਾ ਦੀ। ਇੱਕ ਬਾਟਾ, ਇੱਕ ਰਹਿਤ, ਤੇ ਵਾਸੀ ਆਨੰਦਪੁਰ ਸਾਹਿਬ ਦੇ ਮਾਤਾ ਸਾਹਿਬ ਕੌਰ, ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਐ ਟੱਬਰ ਬਣਾਇਆ ਸੀ, ਇੱਕ ਟੱਬਰ। ਤੁਹਾਡਾ ਇਹ ਲੱਖਾਂ ਰੁਪਈਆ ਖਰਚਿਆ ਹੋਇਆ ਸਫਲ ਹੋ ਜਾਏਗਾ ਜੇ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਬਣਾਇਆ ਪਰਿਵਾਰ ਬਣਨਾ ਆ ਗਿਆ। ਯਕੀਨ ਕਰਿਓ ਗੁਰਮੁਖੋ। ਫਿਰ ਪਰਿਵਾਰ ਵਿੱਚ ਕੌਣ ਹੋਏਗਾ? ਮੇਰਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਨਾਲ ਇਹ ਵੀ ਪਛਾਣ ਲਿਓ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੂੰ ਵੰਡਣ ਦਾ ਯਤਨ ਕਰਦਾ ਨਾ, ਉਹ ਪੰਥ ਦਾ ਹਿੱਤੂ ਨਹੀਂ ਹੋ ਸਕਦਾ, ਉਹ ਦੁਸ਼ਮਣ ਹੈ। ਇਹ ਵੀ ਨਾਲ ਜ਼ਰੂਰ ਪਹਿਚਾਨ ਕਰ ਲਿਓ। ਇਹ ਲੰਗਰ ਲਾਏ ਸਫਲ ਹੋਣਗੇ, ਇਹ ਸੇਵਾ ਕੀਤੀ ਸਫਲ ਹੋਏਗੀ ਜੇ ਸਾਡੀ ਸੋਚ ਵਿੱਚ ਗੁਰੂ ਤੇ ਪੰਥ ਦਾ ਪਿਆਰ ਆ ਜੇ। ਬਸ ਸਮਝ ਲਓ ਸਕਾਰਤ ਹੋ ਗਿਆ। ਉਤਮ ਮਹਾਰਾਜ ਤੁਹਾਨੂੰ ਜਜ਼ਬਾ ਬਖਸ਼ਣ, ਜੋਸ਼ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਔਰ ਇਹ ਤਾਂ ਹੋਣਾ ਜੇ ਬਾਣੀ ਦੇ ਲੜ ਲੱਗੋਗੇ। ਇਹ ਤਾਂ ਅੰਦਰ ਸਾਰਾ ਕੁਝ ਸਮੋਇਆ ਜਾਏਗਾ ਜਦੋਂ ਸਾਡੇ ਅੰਦਰ ਗੁਰੂ ਦੀ ਦਿੱਤੀ ਰਹਿਤ ਆਏਗੀ, ਕਿਉਂਕਿ ਗੁਰੂ ਨੂੰ ਰਹਿਤ ਪਿਆਰੀ ਹੈ, ਉਹਨੂੰ ਸ਼ਕਲਾਂ ਨਹੀਂ ਪਿਆਰੀਆਂ। ਉਹ ਕਹਿੰਦਾ ਨਹੀਂ, ਤੂੰ ਭੇਖ ਬਣਾ ਕੇ ਨਾ, ਤੂੰ ਭਰਮ ਪਾਲ ਕੇ ਨਾ, ਭਰਮ ਦੀ ਖੋਟ ਖਤਮ ਕਰ, ਭੇਖ ਦਾ ਦਿਖਾਵਾ ਖਤਮ ਕਰ, ਤੇ ਵਾਕਈ ਜਦੋਂ ਅੰਦਰੋਂ ਖਾਲਸ ਹੋ ਜਾਏਗਾ। ਇਹ ਖਾਲਸ ਹੋਣ ਦੀ ਨੀਂਹ ਕਿੱਥੇ ਰੱਖੀ ਜੀ? ਪਿਆਰ ਦੇ ਉੱਤੇ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਨ ਜਾਨੀ। ਜਿੰਨੀ ਦੇਰ ਉਹ ਪ੍ਰੇਮ ਵਾਲੀ ਜਾਗ ਨਹੀਂ ਲੱਗਦੀ। ਕੱਟੜਤਾ ਦਾ ਨਾਂ ਨਹੀਂ ਹੈ ਸਾਧ ਸੰਗਤ ਰਹਿਤ ਦੇ ਧਾਰਨੀ ਹੋਣਾ, ਕਰੂਰਤਾ ਦਾ ਨਾਂ ਨਹੀਂ ਹੈ। ਇਹ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ। ਹਰ ਸਿੱਖ ਪਹਿਰੇਦਾਰ ਹੋਵੇ, ਪਰ ਉਹਦਾ ਮਤਲਬ ਇਹ ਕਦੀ ਨਹੀਂ ਹੈ ਵੀ ਦੂਜੇ ਸਿੱਖ ਨੂੰ ਨੀਵਾਂ ਸਮਝਣਾ। ਵਾਹਿਗੁਰੂ ਸਾਡੇ ਹਿਰਦੇ ਤੇ ਲਿਖ ਦਿਓ ਕਿ ਹਮ ਨਹੀਂ ਚੰਗੇ बुरा नहीं कोई, सबको मीत हम आपन कीना, हम सबना के साजन। गुरबाणी ने साडे अंदर दी दवैक साड़नी है, खत्म करनी है, खोट खत्म करनी है, फिर असीं खालस होना। साध संगत वाहिगुरू नितनेम बख्शे। एक विसाखी नहीं, रोज़ विसाखी होए तुहाडे घरां च, घर घर अंदर धर्मसाल होवे कीर्तन, ते की होएगा जी? सदा मेला बन जाएगा, सदा मेला, चाह खुशी हुलास। घरां नूं बनाओ धर्मशाल, ते जदन घर धर्मशाल बन गए उदन ते जमदूत छड्ड जाए प्रताप तुम्हारा देख के। दुश्मन की गल छड्डो ते जम कंकर नेड़ ना आया, सुख नानक शरनी पाया। आओ सतगुर की शरण विच भाई। गुरु दियां अजमतां प्रतख ने, गुरु की कला प्रतख है। वाहिगुरू जी सारे पंथ विच एकता इतफाक बख्शो, आपसी प्यार स्नेह बख्शिश करो महाराज। पंथ चलै तब जगत में, जब तुम करो साजन वाले। सतगुर जी तुसी सहाई होवो, तुसी सिर ते हथ रखो, ते ये खोट मेरे तो शुरुआत करो। अंदरों पाप गुनाह खोट खत्म होवे, तेरे खालसा होने का गौरव साडे अंदर वसे महाराज। अंग संग सच्चे पातशाह महाराज दुकालंग परनासी, दयालंग स्वरूपे सदा अंग संगे अपंगं बेपूते। मेरा वाहिगुरु शरीर के अंगां तो भी नेड़े है, कह रविदास हाथ पै नेड़े। चढ़दी कला महाराज बख्शन। इन्ना प्यार, इन्ना जज्बा, उत्साह, वाकई इनू कहते जंगल च मंगल लग जाने। महाराज जी ये होर प्यार विच वाधा करन, होर तुहाडे अंदर उत्साह बख्शन। इस जज्बे नूं मेरी नमस्कार है। धरती छोटी पै गई, मैं कई बारी ना मन च आउंदा हुंदा भी
ਕਈ ਵਾਰੀ ਕਹਿਣ ਵਾਲੇ ਕਹੀ ਜਾਂਦੇ ਜੀ 2 ਕਰੋੜ ਤੋਂ ਪੌਣੇ 2 ਕਰੋੜ ਰਹਿ ਗਏ ਆ। ਦੁਨੀਆ ਦੇ ਕਿਸੇ ਦੇਸ਼ 'ਚ ਕਿਸੇ ਸ਼ਹਿਰ 'ਚ ਚਲੇ ਜਾਓ, ਜਗ੍ਹਾ ਛੋਟੀ ਪੈ ਜਾਂਦੀ ਹੈ, ਪੰਥ ਇੱਦਾਂ ਇਕੱਠਾ ਹੋ ਜਾਂਦਾ। ਜਜ਼ਬਾ ਹੈਗਾ, ਬਸ ਇਹਨੂੰ ਇਸ ਚੰਗਿਆੜੀ ਨੂੰ ਗੁਰੂ ਥੋੜ੍ਹੀ ਜਿਹੀ ਹਵਾ ਦੇ ਕੇ ਰੱਖੇ ਨਾ, ਤੇ ਫਿਰ ਇਹ ਚਮਰਦੀ ਕੇ ਅਗਰ ਇਹ ਕਿਤੇ ਆਤਸ਼ ਜਿਹੜੇ ਆ ਇਹ ਕਿਤੇ ਭਾਂਬੜ ਕਿਤੇ ਠੰਡੇ ਪੈਂਦੇ ਆ। ਇਹ ਸੀਨੇ ਦੇ ਅੰਦਰ ਮਹਾਰਾਜ ਨੇ ਪੈਦਾ ਕੀਤੇ ਆ। ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਜੋਦੜੀ ਕਰੀਏ, ਮਹਾਰਾਜ ਜੀ ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਚੂਲ ਤੇ ਨਿਸ਼ਾਨ ਰਹੇ, ਸੱਜ ਤੇ ਦੀਵਾਨ ਰਹੇ, ਇਹ ਸਦਾ ਦੀਵਾਨ ਸੱਜੇ ਰਹਿਣ, ਨਿਸ਼ਾਨ ਝੁਲਦੇ ਰਹਿਣ ਕਲਗੀਧਰ ਪਾਤਸ਼ਾਹ ਮਹਾਰਾਜ ਦੇ। ਮੇਰੀਆਂ ਭੁੱਲਾਂ ਬਖਸ਼ਿਓ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਬਹੁਤ ਪਿਆਰ ਦਿੱਤਾ। ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ, ਸਾਰੀ ਟੀਮ, ਗੁਰੂ ਕੇ ਸੇਵਾਦਾਰ ਸਾਹਿਬਾਨ, ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਨਿਮਰਤਾ ਪਿਆਰ ਨਾਲ ਆਪਣੇ ਚਰਨਾਂ ਦੀ ਚਾਕਰੀ ਕਰਵਾਓ। ਬਸ ਇਹ ਅਸੀਸ ਦੇਣੀ ਜੀ। ਜੀ ਕਰ ਰਿਹਾ ਇਹ ਸਾਂਝ ਬਚਨਾਂ ਦੀ ਸਦਾ ਬਣਾ ਕੇ ਰੱਖੀਏ। ਮਹਾਰਾਜ ਦਇਆ ਕਰਨ, ਫਿਰ ਤੁਹਾਡੇ ਦਰਸ਼ਨ ਹੋਣ, ਤੁਹਾਡੀ ਚਰਨ ਧੂੜ ਮਿਲੇ। ਅਸੀਸ ਦਿਓ, ਮੇਰੀ ਵੀ ਕਥਨੀ ਕਰਨੀ ਇੱਕ ਹੋ ਸਕੇ। ਸਾਰੇ ਪਿਆਰ 'ਚ ਜੁੜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਕਾਲ। ਧੰਨਵਾਦ ਅਸਤਕਾਰਯੋਗ ਸਿੰਘ ਸਾਹਿਬ, ਗਿਆਨੀ ਭਾਈ ਹਰਪਾਲ ਸਿੰਘ ਜੀ ਹੋਰਾਂ ਨੇ ਤਿੰਨੇ ਹੀ ਦਿਨ ਸਾਨੂੰ ਸਤਿਗੁਰੂ ਜੀ ਦੇ ਚਰਨਾਂ ਨਾਲ, ਗੁਰ ਸ਼ਬਦ ਨਾਲ, ਗੁਰ ਇਤਿਹਾਸ ਨਾਲ ਜੋੜ ਕੇ ਸਤਿਗੁਰੂ ਜੀ ਦੇ ਠੰਡੇ ਬੁਰਜ ਦੇ, ਫਤਿਹਗੜ੍ਹ ਸਾਹਿਬ ਜੀ ਦੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਇਤਿਹਾਸ ਦੁਆਰਾ, ਗੁਰਬਾਣੀ ਦੁਆਰਾ ਸਾਨੂੰ ਦਰਸ਼ਨ ਕਰਾਏ। ਜਿਤਨੇ ਕਦਮ ਆਏ ਸਾਰੀ ਹੀ ਸੰਗਤ ਵੱਲੋਂ, ਸਿੰਘ ਸਾਹਿਬ ਜੀ ਨੂੰ ਗੁਰੂ ਘਰ ਵੱਲੋਂ, ਗੁਰੂ ਘਰ ਦੇ ਪ੍ਰਬੰਧਕਾਂ ਵੱਲੋਂ, ਗੁਰੂ ਘਰ ਦੇ ਸਾਰੇ ਹੀ ਵਜ਼ੀਰ ਸਾਹਿਬਾਨਾਂ ਵੱਲੋਂ ਜੀ ਆਇਆਂ ਕਿਹਾ ਜਾਂਦਾ ਹੈ ਤੇ ਧੰਨਵਾਦ ਕੀਤਾ ਜਾਂਦਾ ਹੈ। ਤੇ ਇਸੇ ਤਰ੍ਹਾਂ ਹੀ ਉਹ ਸਿੱਖ ਪੰਥ ਦੀ ਗੁਰਸ਼ਬਦ ਦੁਆਰਾ, ਗੁਰਸ਼ਬਦ ਵਿਚਾਰ ਦੁਆਰਾ ਸੇਵਾ ਕਰਦੇ ਰਹਿਣ। ਸੋ ਆਓ ਹੁਣ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਭਾਈ ਪ੍ਰਿਥੀਪਾਲ ਸਿੰਘ ਜੀ ਕੁਝ ਸਮਾਂ ਸਾਨੂੰ ਗੁਰੂ ਚਰਨਾਂ ਨਾਲ ਜੋੜਨਗੇ। ਉਸ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਕਿ ਕਿਸੇ ਦੀ ਕਾਰ ਦੀ ਚਾਬੀ ਗੁੰਮ ਹੋ ਗਈ ਹੈ, ਸੋ ਜੇ ਕਿਸੇ ਮਾਈ ਭਾਈ ਗੁਰਮੁਖ ਪਿਆਰੇ ਨੂੰ ਮਿਲੀ ਹੋਏ, ਉਹ ਸਟੇਜ 'ਤੇ ਪ੍ਰਬੰਧਕਾਂ ਕੋਲ ਪਹੁੰਚਾਉਣ ਦੀ ਕਿਰਪਾਲਤਾ ਕਰਨ। ਸੋ ਸਾਰੀ ਸੰਗਤ ਜੋ ਦੂਰੋਂ ਨੇੜਿਓਂ ਚੱਲ ਕੇ ਆਈ, ਦੂਰੋਂ ਦੂਰੋਂ ਆਪ ਜੀ ਰੱਬ ਦੀਆਂ ਸੰਗਤਾਂ ਆਈਆਂ ਹੋ, ਆ ਕੇ ਬੜੇ ਪਿਆਰ ਨਾਲ ਆਪ ਜੀ ਨੇ ਮੱਥਾ ਟੇਕਿਆ, ਬਾਣੀ ਪੜ੍ਹੀ ਸੁਣੀ। ਆਪ ਸਾਰਿਆਂ ਦਾ ਗੁਰੂ ਘਰ ਦੇ ਸਮੁੱਚੇ ਪ੍ਰਬੰਧ ਵੱਲੋਂ, ਸਾਧ ਸੰਗਤ ਵੱਲੋਂ ਤਹਿ ਦਿਲ ਤੋਂ ਧੰਨਵਾਦ ਕੀਤਾ ਜਾਂਦਾ ਹੈ। ਸੋ ਇਸੇ ਤਰ੍ਹਾਂ ਹੀ 1, 2, 3 ਮਈ ਬਿਲਗਾ ਨਿਵਾਸੀ ਸਾਧ ਸੰਗਤ ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ ਹੈ। ਉਸ ਵਿੱਚ ਵੀ ਆਪ ਜੀ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਹਾਜ਼ਰੀਆਂ ਭਰਿਓ, ਸਤਿਗੁਰੂ ਜੀ ਦੀਆਂ ਅਸੀਸਾਂ ਦੇ ਪਾਤਰ ਬਣਿਓ। ਆਓ ਹੁਣ ਸਿੰਘ ਸਾਹਿਬ ਜੀ ਤੋਂ ਕੁਝ ਸਮਾਂ ਕੀਰਤਨ ਗੁਰਮਤਿ ਵਿਚਾਰਾਂ ਨਾਲ ਜੁੜ ਕੇ ਸਤਿਗੁਰੂ ਜੀ ਦੀ ਅਸੀਸ ਪ੍ਰਾਪਤ ਕਰੀਏ। ਗੱਜ ਕੇ ਫਤਿਹ ਬੁਲਾ ਦਿਓ ਸਾਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਡੋਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਸਤਿਗੁਰ ਨਦਰ ਕਰੇ। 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 ਕਰੇ ਕਰੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। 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 ਲੱਖ ਖੁਸ਼ੀਆਂ ਪਾਤਸ਼ਾਹੀਆਂ ਪਾਤਸ਼ਾਹੀਆਂ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋ। ਜਿਸ ਕੋ ਪੂਰਬ ਲਿਖਿਆ ਤਿਨ ਸਤਿਗੁਰ ਚਰਨ ਗਏ। ਜਿਸ ਕੋ ਪੂਰਬ ਲਿਖਿਆ ਤਿਨ ਸਤਿਗੁਰ ਚਰਨ ਗਏ। ਲੱਖ ਖੁਸ਼ੀਆਂ ਪਾਤਸ਼ਾਹੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
ਸਭੇ ਥੋਕ ਪ੍ਰਾਪਤੇ ਜੇ ਆਵੇ ਇੱਕ ਹੱਥ। ਸਭੇ ਥੋਕ ਪ੍ਰਾਪਤੇ ਜੇ ਆਵੇ ਇੱਕ ਹੱਥ। ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਗੁਰ ਤੇ ਮਹਿਲ ਪ੍ਰਾਪਤੇ ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੇ ਮਤ। ਜਿਸ ਲਿਖਿਆ ਹੋਵੇ ਮਤ। ਅੱਖ ਖੁਸ਼ੀਆਂ ਪਾਤਸ਼ਾਹੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਪਾਤਸ਼ਾਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। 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 ਜਗਰਾਗ ਜਾਵੇ ਨਿਹਾਲ ਹੋ ਜਾਵੇ ਦੁਸ਼ਟ ਦਮਨ ਪਾਤਸ਼ਾਹ ਤਾਂ ਸ੍ਰੀ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਜਗਰਾਗ ਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ। ਜਗਰਾਗ ਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ। ਸਤਿ ਸ੍ਰੀ ਅਕਾਲ। ਜਗਰਾਗ ਆਵੇ ਨਿਹਾਲ ਹੋ ਜਾਵੇ ਫਤਿਹ ਪਾਵੇ। ਸੋ ਨਿਹਾਲ ਆਵੇ। ਸਤਿ ਸ੍ਰੀ ਅਕਾਲ। ਓਏ ਖੁਸ਼ੀ ਦਾ ਜਕਾਰਾ ਲਾਵੇ ਗੁਰ ਕਲਗੀਧਰ ਦੇ ਮਨ ਨੂੰ ਭਾਵੇ ਨਤ ਜਾਵੇ। ਸਤਿ ਸ੍ਰੀ ਅਕਾਲ। ਜਕਾਰੇ ਬੁਲਾਵੇ ਨਿਹਾਲ ਹੋ ਜਾਵੇ ਸਹਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜਕਾਰੇ ਜਾਵੇ ਨਿਹਾਲ ਹੋ ਜਾਵੇ ਝੂਲ ਦੇ ਨਿਸ਼ਾਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਜਕਾਰਾ ਜਾਵੇ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦਾ ਜੈਕਾਰਾ ਜਾਵੇ ਨਿਹਾਲ ਹੋ ਜਾਵੇ ਦੁਸ਼ਟ ਦਮਨ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਜਕਾਰਾ ਬੁਲਾਵੇ ਨਿਹਾਲ ਹੋ ਜਾਵੇ ਆਦਿ ਸ਼ਕਤੀ ਮਾਤਾ ਸਾਹਿਬ ਦੇਵਾ ਜੀ ਦੇ ਚਰਨਾਂ ਨੂੰ ਭਾਵੇ। ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਪਾਤਸ਼ਾਹੀਆਂ
ਸਤਿਗੁਰ ਨਦਰ ਕਰੇ, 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 ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਮੇਰੇ ਮਨ ਏਕ ਸਿਉ ਚਿਤ ਲਾਇ, ਏਕ ਬਿਨ ਸਭ ਤੰਦ ਹੈ, ਸਭ ਮਿਥਿਆ ਮੋਹ ਮਾਇਆ, ਸਫਲ ਮੂਰਤ ਸਫਲਾ ਕੜੀ, ਜਿਤ ਸੱਚੇ ਨਾਲ ਪਿਆ। ਦੁਖ ਸੰਤਾਪ ਨ ਲੱਗਈ, ਜਿਸ ਹਰਿ ਕਾ ਨਾਮ ਅਦਾ, ਬਾਹ ਪਕੜ ਗੁਰ ਕਾਢਿਆ, ਬਾਹ ਪਕੜ ਗੁਰ ਕਾਢਿਆ, ਸੋਈ ਉਤਰੇ ਅਪਾਰ, ਸੋਈ ਉਤਰੇ ਅਪਾਰ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਥਾਨ ਸੁਹਾਵਾ ਪਵਿੱਤ ਹੈ, ਜਿੱਥੈ ਸੰਤ ਸਭਾ। ਥਾਨ ਸੁਹਾਵਾ ਪਵਿੱਤ ਹੈ, ਜਿੱਥੈ ਸੰਤ ਸਭਾ। ਜਿੱਥੈ ਬੈਸੁਨ ਸਾਧ ਜਨ, ਸੋ ਥਾਨ ਸੁਹੰਦਾ। ਓਏ ਸੇਵਨ ਸਮਰੱਥ ਆਪਣਾ, ਬਿਨ ਸੈ ਸਭ ਮੰਦਾ। ਥਾਨ ਸੁਹਾਵਾ ਪਵਿੱਤ ਹੈ, ਜਿੱਥੈ ਸੰਤ ਸਭਾ। ਤੋਈ ਤਿਸ ਹੀ ਨੂੰ ਮਿਲੈ, ਜਿਨ ਪੂਰਾ ਗੁਰੂ ਲੱਭਾ।
ਨਾਨਕ ਆਖੈ ਇਹੋ ਵਿਚਾਰ, ਤੋਈ ਤਿਸ ਹੀ ਨੋ ਮਿਲੈ, ਜਿਨ ਪੂਰਾ ਗੁਰੂ ਲੱਭਾ। ਨਾਨਕ ਬੱਧਾ ਕਰਤਾ, ਨਾਨਕ ਬੱਧਾ ਕਰਤਾ, ਜਿੱਥੈ ਮਿਰਤ ਨ ਜਨਮ ਜਰਾ, ਮਿਰਤ ਨ ਜਨਮ ਜਰਾ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਸਤਿਗੁਰ ਨਦਰ ਕਰੇ, ਸਤਿਗੁਰ ਨਦਰ ਕਰੇ, ਸਤਿਗੁਰ ਨਦਰ ਕਰੇ, ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਪਾਤਸ਼ਾਹੀਆਂ, ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਸਤਿਗੁਰ ਨਦਰ ਕਰੇ, ਸਤਿਗੁਰ ਨਦਰ ਕਰੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਸਤਿਗੁਰਾਂ ਨੇ ਨਦਰੇ ਰਹਿਮਤ ਸਾਡੇ ਉੱਪਰ ਕੀਤੀ ਹੈ ਤਾਂ ਹੀ ਅਸੀਂ ਇਤਨੇ ਜਾਹੋ ਜਲਾਲ ਦੇ ਨਾਲ ਆਪਣੇ ਸਤਿਗੁਰਾਂ ਦੇ ਉਪਕਾਰਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਬਖਸ਼ੇ ਹੋਏ ਦਿਨਾਂ ਨੂੰ ਮਨਾਉਂਦੇ ਹਾਂ। ਖਾਲਸਾ ਸਾਜਨਾ ਪ੍ਰਗਟ ਦਿਵਸ ਨੂੰ ਆਪਾਂ ਮਨਾ ਰਹੇ ਹਾਂ। ਪਰਸੋਂ ਰੋਜ਼ ਤੋਂ ਸਮਾਗਮ ਸ਼ੁਰੂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ ਦੇ ਜਾਪ, ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਅੱਜ ਕੀਰਤਨ ਕਥਾ ਦੀਵਾਨ ਸਜੇ ਹਨ। ਬਹੁਤ ਹੀ ਸਤਿਕਾਰਯੋਗ ਪਹਿਲਾਂ ਸਿੰਘ ਸਾਹਿਬ ਗਿਆਨੀ ਭਾਈ ਸਾਹਿਬ ਭਾਈ ਕਸ਼ਮੀਰ ਸਿੰਘ ਜੀ ਹੋਰਾਂ ਨੇ ਆਪਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ। ਫਿਰ ਭਾਈ ਪ੍ਰਪਾਲ ਸਿੰਘ ਜੀ ਸਾਬਕਾ ਹਜ਼ੂਰੀ ਰਾਗੀ ਸ਼੍ਰੀ ਹਰਿਮੰਦਰ ਸਾਹਿਬ ਅਤੇ ਸਿੰਘ ਸਾਹਿਬ ਗਿਆਨੀ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਤੋਂ, ਜੋ ਸਾਡੇ ਤੋਂ ਪਹਿਲਾਂ ਹੋਣੇ ਆਪ ਜੀ ਨੂੰ ਗੁਰ ਇਤਿਹਾਸ ਰਾਹੀਂ ਗੁਰਮਤਿ ਵਿਚਾਰਾਂ ਰਾਹੀਂ ਗੁਰੂ ਚਰਨਾਂ ਨਾਲ ਜੋੜ ਰਹੇ ਸਨ। ਸੋ ਸਾਰਿਆਂ ਦਾ ਹਾਰਦਿਕ ਤੌਰ 'ਤੇ ਗੁਰੂ ਦਰਬਾਰ ਵੱਲੋਂ, ਇੱਥੋਂ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਧੰਨਵਾਦ ਹੈ। ਪੰਜਾਬ ਰੇਡੀਓ USA ਜੋ ਇਸ ਸਾਰੇ ਸਮਾਗਮ ਨੂੰ ਕਵਰੇਜ ਕਰਕੇ ਸੰਗਤਾਂ ਤੱਕ ਪਹੁੰਚਾ ਰਹੇ ਹਨ। ਭਾਈ ਰਮਨਦੀਪ ਸਿੰਘ ਜੀ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਸਭ ਨੂੰ ਖੁਸ਼ੀਆਂ ਖੇੜੇ ਨਾਲ ਪ੍ਰਸੰਨਤਾ ਬਖਸ਼ਿਸ਼ ਕਰਨ, ਕਾਰੋਬਾਰਾਂ ਵਿੱਚ ਸਤਿਗੁਰੂ ਸਭ ਦੇ ਵਾਧੇ ਬਖਸ਼ਿਸ਼ ਕਰਨ। ਅਤੇ ਆਪ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੱਧ ਚੜ੍ਹ ਕੇ ਇਸ ਸਮਾਗਮ ਦੇ ਵਿੱਚ ਬਹੁ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਹੈ। ਅਤੇ ਸਤਿਗੁਰੂ ਇਸੇ ਹੀ ਤਰ੍ਹਾਂ ਆਪਣੇ ਬਖਸ਼ੇ ਹੋਏ ਦਿਹਾੜੇ, ਤਿਉਹਾਰ, ਗੁਰਪੁਰਬ ਸਾਨੂੰ ਮਨਾਉਣ ਦਾ ਉਦਮ ਉਪਰਾਲਾ ਬਲ ਸਦਾ ਬਖਸ਼ਿਸ਼ ਕਰਦੇ ਰਹਿਣ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਪਾਵਨ ਵਾਕ ਹੈ, ਕਹਿੰਦੇ ਗੁਰਬਾਣੀ ਤਿਨਾ ਗੁਰਸਿੱਖਾਂ ਭਾਉ ਭਗਤ ਗੁਰਪੁਰਬ ਕਰਨ ਦੇ। ਅਤੇ ਇਸ ਦਾ ਫਲ ਕੀ ਹੈ? ਭਾਈ ਸਾਹਿਬ ਕਹਿੰਦੇ ਗੁਰ ਸੇਵਾ ਫਲ ਸੁਫਲ ਫਲਨ ਦੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਦੀ ਸੇਵਾ ਜਿਹੜੀ ਕੀਤੀ ਹੋਈ ਹੈ, ਇੱਕ ਤਿਲ ਜਿੰਨੀ ਸੇਵਾ ਕੀਤੀ ਵੀ ਜਿਹੜੀ ਆ ਉਹ ਬਿਰਥੀ ਨਹੀਂ ਜਾਂਦੀ। ਅਤੇ ਉਸ ਦੇ ਫਲ ਜਿਹੜੇ ਹਨ ਅੱਗੇ
ਅਨੇਕਾਂ ਜਿਹੜੇ ਹਨ ਖੁਸ਼ੀਆਂ ਦੇ ਰੂਪ ਵਿੱਚ, ਵਾਅਦਿਆਂ ਦੇ ਰੂਪ ਦੇ ਵਿੱਚ, ਬਰਕਤਾਂ ਦੇ ਰੂਪ ਵਿੱਚ ਸਾਡੀ ਜ਼ਿੰਦਗੀ ਵਿੱਚ ਸਤਿਗੁਰਾਂ ਦੇ ਚਰਨਾਂ 'ਚ ਸਾਨੂੰ ਪ੍ਰਾਪਤ ਹੁੰਦੇ ਹਨ। ਸੋ ਸਤਿਗੁਰੂ ਕਿਰਪਾ ਕਰਨ, ਸਭ ਨੂੰ ਆਪਣੇ ਦਰ ਘਰ ਤੋਂ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਮੂਹ ਪ੍ਰਬੰਧਕਾਂ ਦਾ, ਸਾਡੇ ਸਾਥੀਆਂ ਦਾ, ਸਿੰਘ ਸਾਹਿਬ ਗਿਆਨੀ ਭਾਈ ਸਾਹਿਬ ਭਾਈ ਕਸ਼ਮੀਰ ਸਿੰਘ ਜੀ, ਭਾਈ ਸਾਹਿਬ ਭਾਈ ਮਨੋਹਰ ਸਿੰਘ ਜੀ, ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ, ਭਾਈ ਸਾਹਿਬ ਭਾਈ ਪ੍ਰਭਦੀਪ ਸਿੰਘ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਉਂਕਿ ਇਹਨਾਂ ਸਮਾਗਮਾਂ ਦੇ ਵਿੱਚ ਬਹੁਤ ਹੀ ਖੇਚਲ ਹੁੰਦੀ ਹੈ, ਪਰ ਗੁਰੂ ਕੀ ਸੇਵਾ ਜਾਣ ਕੇ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਖੇਚਲ ਨੂੰ ਖੇਚਲ ਨਾ ਜਾਣਦਿਆਂ ਹੋਇਆਂ, ਗੁਰੂ ਕੀ ਸੇਵਾ ਜਾਣਦਿਆਂ ਨਿਭਾ ਕੇ ਸਾਨੂੰ ਵੀ ਖੁਸ਼ੀ ਮਿਲਦੀ ਹੈ। ਸੋ ਸਤਿਗੁਰੂ ਸਭ ਨੂੰ ਆਪਣੇ ਦਰ ਘਰ ਤੋਂ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਓ ਆਨੰਦ ਸਾਹਿਬ ਜੀ ਦਾ ਜਾਪ ਕਰਕੇ ਗੁਰੂ ਚਰਨਾਂ 'ਚ ਅਰਦਾਸ ਕਰੀਏ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸਿੱਧੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣ ਆਈਆਂ, ਸਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਸਾਰਣਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ, ਕਰਤਾ ਤੇਰਾ ਸਭ ਕਿਛ ਹੈ, ਜਿਸ ਦੇ ਸੋ ਪਾਵੇ। ਸਦਾ ਸਿਫਤ ਸਾਲਾ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਬਾਜੇ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਸੱਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸਭ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਆਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਘਰ ਧਾਰਿਆ, ਪੰਚ ਦੂਤ ਤੁਧ ਵਸ ਕੀਤੇ। ਕਾਲ ਕੰਟਕ ਮਾਰਿਆ, ਦੁਰ ਕਰਮ ਪਾਇਆ ਤੁਧ, ਜਿਨ ਕੋ ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤੈ ਸੁਖੋ ਆਦਿਤ ਕਰ ਅਨਹਦ ਵਾਜੇ। ਅਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ, ਸੋਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ, ਪਵਿੱਤ ਸਤਿਗੁਰ ਰਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੁਰੇ। ਸਲੋਕ ਪਵਨ ਗੁਰੂ ਪਾਣੀ, ਪਿਤਾ ਮਾਤਾ ਧਰਤ ਮਾਤ। ਦਿਵਸ ਰਾਤ ਦੁਇਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਬਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ, ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਕਨੇਰੇ ਕੋਇ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਬੋਲੋ ਜੀ ਵਾਹਿਗੁਰੂ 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 ਵਾਹਿਗੁਰੂ। ਅਰਦਾਸ ਇੱਕ ਓੰਕਾਰ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ। ਰਾਮਦਾਸੇ ਹੋਈ ਸਹਾਇ, ਅਰਜਨ ਹਰ ਗੋਬਿੰਦ ਨੂੰ ਸਿਮਰੋ। ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈਏ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ, ਘਰ ਨੂਣ ਦੇ ਆਵੇ ਧਾਏ। ਸਭ ਥਾਈ ਹੋਏ ਸਹਾਏ, ਦਸਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਭ ਥਾਈ ਹੋਏ ਸਹਾਏ, ਦਸਾਂ ਪਾਤਸ਼ਾਹੀ ਜਾਗਦੀ ਜੋ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ। ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਨਡਿਠ ਕੀਤਾ। ਤਿਨ੍ਹਾਂ ਪਿਆਰਿਆਂ ਚਾਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੈ ਸੀਸ ਦਿੱਤੇ, ਬੰਦ ਬੰਦ ਕਟਾਏ। ਖੋਪਰੀਆਂ ਲੋਹਾਈਆਂ ਚਰਖੜੀਆਂ ਚੜੇ, ਤਨ ਆਰਿਆਂ ਨਾਲ ਚਿਰਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨ੍ਹਾਂ ਪਿਆਰਿਆਂ ਚਾਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਣ ਕਾ ਸਦਕਾ, ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਾਹਾਂ ਤਾਹਾਂ ਰੱਛਿਆ। ਰਿਆਇਤ ਦੇਗ ਤੇਗ ਫਤਿਹ, ਬਿਰਧ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ, ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ਼ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮਦਾਨ। ਸ੍ਰੀ ਅੰਮ੍ਰਿਤਸਰ ਜੀ ਕੇ ਪਵਿੱਤਰ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ, ਜੁਗ ਹੋ ਜੁਗ ਅਟਲ। ਧਰਮ ਕਾ ਜੈਕਾਰ, ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਾਦਾ ਰਾਖਾ ਆ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪਲ ਦੇ ਸਦਾ ਸਹਾਇ ਦਤਾਰ ਪਿਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰੂ ਧਾਮਾਂ, ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵੀ ਛੋੜਿਆ ਗਿਆ। ਖੁੱਲੇ ਦਰਸ਼ਨ ਸੇਵਾ ਸੰਭਾਲ ਦਾ ਦਾਨ, ਖਾਲਸਾ ਜੀ ਨੂੰ ਬਖਸ਼ੋ ਜੀ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਿਤਾ ਵਾਹਿਗੁਰੂ ਜੀ। ਧੰਨ ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਦਸਮੇਸ਼ ਪਿਤਾ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਓ। ਆਪ ਜੀਆਂ ਕੇ ਹਜੂਰ ਅਰਦਾਸ ਬੇਨਤੀ ਜੋਦੜੀਏ, ਆਪ ਜੀਆਂ ਨੇ ਮਹਾਨ ਕਿਰਪਾ ਕੀਤੀ। ਗੁਰ ਸੰਗਤ ਕੀਨੀ ਖਾਲਸਾ, ਮਨ ਮੁਖੀ ਦੁਹੇਲਾ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ ਦੇ ਮਹਾਵਾਕਾਂ ਅਨੁਸਾਰ। ਸਤਿਗੁਰੂ ਜੀ ਕਲਗੀਧਰ ਦਸਮੇਸ਼ ਪਿਤਾ ਜੀਓ।
ਪਰਸੋਂ ਰੋਜ਼ ਤੋਂ ਗੁਰੂ ਗਰੀਬ ਨਵਾਜ ਆਪ ਜੀ ਨੇ ਹਰ ਸਾਲ ਦੀ ਤਰ੍ਹਾਂ ਕਿਰਪਾ ਕੀਤੀ। ਖਾਲਸਾ ਪ੍ਰਗਟ ਦਿਵਸ ਮਨਾਉਂਦਿਆਂ ਹੋਇਆਂ ਸਰਬੱਤ ਸੰਗਤਾਂ ਵੱਲੋਂ ਗੁਰਮਤਿ ਸਮਾਗਮ ਰੱਖੇ ਗਏ ਸੀ। ਸੱਚੇ ਪਾਤਸ਼ਾਹ ਜਿਸ ਵਿੱਚ ਤਿੰਨੇ ਹੀ ਦਿਨ ਆਪ ਜੀ ਦੀ ਆਸੀਸ ਦਾ ਸਦਕਾ ਆਪ ਜੀ ਕੇ ਹਜੂਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਵਿੱਚ ਸ਼ਬਦ ਕੀਰਤਨ, ਗੁਰਮਤਿ ਵਿਚਾਰਾਂ, ਗੁਰ ਇਤਿਹਾਸ, ਨਾਮ ਸਿਮਰਨ ਦਤਾਰ ਪਿਤਾ ਜੀ ਉਹ ਅੱਜ ਵੀ ਸਵੇਰ ਤੋਂ ਸਜਾਏ ਗਏ ਦੀਵਾਨਾਂ ਵਿੱਚ ਸਰਬੱਤ ਸੰਗਤਾਂ ਵੱਲੋਂ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਉਹ ਕੀਰਤਨ, ਕਥਾ, ਸਿਮਰਨ, ਗੁਰ ਇਤਿਹਾਸ, ਗੁਰ ਸ਼ਬਦ ਵਿਚਾਰ ਤਾਰ ਪਿਤਾ ਜੀ ਉਹ ਇਤਿਹਾਸ ਨਾਲ ਬਾਹਰੋਂ ਆ ਕੇ ਗੁਰਮਤਿ ਪਿਆਰਿਆਂ ਨੇ, ਗੁਰੂ ਘਰ ਦੇ ਵਜ਼ੀਰ ਸਾਹਿਬਾਨਾਂ ਨੇ ਆਪ ਜੀ ਦੀ ਸੰਗਤ ਨੂੰ ਆਪ ਜੀ ਦੇ ਚਰਨਾਂ ਨਾਲ ਜੋੜਿਆ। ਤਾਰ ਪਿਤਾ ਜੀ ਉਹ 6 ਪੌੜੀਆਂ ਆਨੰਦ ਸਾਹਿਬ ਜੀ ਕੇ ਪਾਠ ਜੀ ਕੀ ਅਰਦਾਸ ਜੀ। ਅੱਖਰ ਕੰਨਾ ਲਗ ਤੁਕ ਪੁਲਚਕ ਮਾਫ ਕਰਨੀ ਜੀ। ਹਾਜ਼ਰੀ ਦਰ ਪ੍ਰਵਾਨ ਕਰਨੀ। ਪੜ੍ਹੀ ਗਈ ਬਾਣੀ ਦਾ ਫਲ ਭਾਵ। ਆਈਆਂ ਸਰਬੱਤ ਸੰਗਤਾਂ ਬਾਣੀ ਪੜ੍ਹਨ ਸੁਣਨ ਗਾਉਣ ਵਾਲੇ ਸਮੂਹ ਸੇਵਾਦਾਰਾਂ ਦੇ ਹਿਰਦਿਆਂ 'ਚ ਵਸਾਉਣਾ। ਆਪਣੇ ਦਰੋਂ ਕਰੋ ਸਿੱਖੀ, ਸਿਦਕ, ਭਰੋਸਾ, ਨਾਮ, ਸੇਵਾ, ਸਿਮਰਨ, ਨਿਤਨੇਮ ਵਿੱਚ ਵਾਧੇ ਕਰਨੇ। ਆਪਣੇ ਚਰਨਾਂ ਨਾਲ ਜੋੜ ਕੇ ਰੱਖਣਾ। ਦਤਾਰ ਪਿਤਾ ਜੀਓ ਇਸੇ ਤਰ੍ਹਾਂ ਹੀ ਕਲਗੀਧਰ ਦਸਮੇਸ਼ ਪਿਤਾ ਆਪਣੇ ਪੰਥ ਨੂੰ ਤਾਰ ਪਿਤਾ ਜੀਓ ਗੁਰਪੁਰਬ ਮਨਾਉਣ ਦੇ, ਖਾਲਸਾ ਦੇ ਜਨਮ ਦਿਹਾੜੇ ਮਨਾਉਣ ਦੇ, ਪ੍ਰਗਟ ਦਿਵਸ ਮਨਾਉਣ ਦੇ ਉਦਮ, ਬਲ, ਪ੍ਰੇਰਣਾ ਬਖਸ਼ਦੇ ਰਹਿਣਾ। ਪੰਥ ਵਿੱਚ ਏਕਤਾ ਦੀ ਦਾਤ ਬਖਸ਼ਣੀ। ਸਭ ਤਰ੍ਹਾਂ ਕਰਕੇ ਆਪਣੇ ਪੰਥ ਦੀਆਂ ਚੜ੍ਹਦੀਆਂ ਕਲਾ, ਚੜ੍ਹਦੀਆਂ ਕਲਾ, ਚੜ੍ਹਦੀਆਂ ਕਲਾ ਕਰਨੀਆਂ। ਜੋ ਵੀ ਮਾਈ ਭਾਈ ਪਰਸੋਂ ਰੋਜ਼ ਤੋਂ ਲੈ ਕੇ ਹੁਣ ਤੱਕ ਤਨੋਂ ਮਨੋਂ ਤੁਹਾਨੂੰ ਸੇਵਾਵਾਂ ਕਰ ਰਹੇ ਨੇ। ਸਭਨਾਂ ਦੀਆਂ ਕੀਤੀਆਂ ਸੇਵਾਵਾਂ ਘਾਲ ਥਾਂ ਪਾਣੀਆਂ। ਗੁਰਮਤਿ ਅਨੁਸਾਰ ਸ਼ੁਭ ਮਨੋਕਾਮਨਾਵਾਂ ਸੰਪੂਰਨ ਕਰਨੀਆਂ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੇ। ਸਰਬੱਤ ਦੇ ਕਾਰਜ ਕਾਸ ਕਰਨੇ ਆਪ ਜੀ ਦੇ ਹਜੂਰ। ਬੇਅੰਤ ਸਤ ਸੰਗੀਆਂ ਵੱਲੋਂ ਗੁਰੂ ਗਰੀਬ ਨਵਾਜ ਸਰਦਾਰ ਰਣਜੀਤ ਸਿੰਘ ਸੱਚੇ ਪਾਤਸ਼ਾਹ ਜੀ, ਬੀਬੀ ਜਸਪ੍ਰੀਤ ਕੌਰ ਪਰਿਵਾਰ ਵੱਲੋਂ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ। ਆਪ ਜੀ ਨੂੰ ਸੁੰਦਰ ਪੁਸ਼ਾਕੇ ਭੇਟ ਕੀਤੇ ਅੰਗੀਕਾਰ ਕਰਨੇ। ਸੇਵਕਾਂ ਦੇ ਲੋਕ ਪਰਲੋਕ ਵਿੱਚ ਪੜਦੇ ਟਕਣੇ। ਬੇਅੰਤ ਮਾਇਆ ਸੱਚੇ ਪਾਤਸ਼ਾਹ ਜੀ ਗੁਰੂ ਘਰ ਦੀ ਸੇਵਾ ਵਾਸਤੇ। ਸਰਦਾਰ ਕੁਲਵੀਰ ਸਿੰਘ ਸੱਚੇ ਪਾਤਸ਼ਾਹ ਜੀ ਕਾਰੋਬਾਰ ਵਾਸਤੇ ਚੜ੍ਹਦੀ ਕਲਾ ਕਰ ਰਹੇ ਨੇ। ਤਾਰ ਪਿਤਾ ਦੇਗ ਦੀ ਰਸਤ ਲੈ ਕੇ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ ਨੇ। ਕਿਰਪਾ ਕਰਨੀ, ਭੇਟਾ ਪ੍ਰਵਾਨ ਕਰਨੀ। ਸੇਵਕਾਂ ਦੇ ਕਾਰੋਬਾਰਾਂ ਵਿੱਚ ਸਭ ਤਰ੍ਹਾਂ ਕਰਕੇ ਚੜ੍ਹਦੀਆਂ ਕਲਾ ਕਰਨੀਆਂ। ਸੱਚੇ ਪਾਤਸ਼ਾਹ ਜੀਓ ਬੀਬੀ ਕੁਲਵਿੰਦਰ ਕੌਰ ਵੱਲੋਂ ਬੇਅੰਤ ਮਾਇਆ ਸੇਵਾ। ਸੱਚੇ ਪਾਤਸ਼ਾਹ ਜੀ ਭਾਈ ਜੋਨ ਸਿੰਘ ਢਿੱਲੋਂ ਤਾਰ ਪਿਤਾ ਜੀ ਵੱਲੋਂ ਬੱਚੀ ਲਿਵ ਢਿੱਲੋਂ ਦੀ ਦਾਤ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਮਾਇਆ ਦੀ ਸੇਵਾ। ਤਾਰ ਪਿਤਾ ਜੀ ਉਹ ਕੀਤੀ ਸੇਵਾ ਕਾਲ ਥਾਂ ਪਾਣੀ। ਬੱਚੀ ਨੂੰ ਆਪਣੇ ਦਰੋਂ ਕਰੋ ਸਿੱਖੀ, ਸਿਦਕ, ਭਰੋਸਾ, ਨਾਮ, ਸੇਵਾ, ਸਿਮਰਨ, ਨਿਤਨੇਮ ਦੀਆਂ ਦਾਤਾਂ ਬਖਸ਼ਣੀਆਂ। ਸਰਬੱਤ ਦੇ ਕਾਰਜ ਰਾਸ ਕਰਨੇ। ਗੁਰੂ ਗਰੀਬ ਨਵਾਜ ਕਿਰਪਾ ਕਰੋ। ਸਰਬੱਤ ਸੰਗਤਾਂ ਵੱਲੋਂ ਆਪ ਜੀਆਂ ਕੇ ਹਜੂਰ ਕੜਾ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ ਜੀ। ਆਪ ਜੀਆਂ ਨੂੰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਸਿੱਧ ਪ੍ਰਸਾਦ ਸੰਗਤ ਛਕੇ। ਜੋ ਜੀ ਛਕੇ ਆਪ ਜੀ ਕਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ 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 ਜਪੇ। ਕਿਰਪਾ ਕਰੋ ਆਈਆਂ ਸਰਬੱਤ ਸੰਗਤਾਂ ਨੂੰ ਹੁਕਮਨਾਮਾ ਆਸੀਸ ਬਖਸ਼ ਕੇ ਨਿਹਾਲ ਕਰੋ। ਹੁਕਮਨਾਮੇ ਤੇ ਚੱਲਣ ਦੀ ਸੋ ਮਤ ਬਖਸ਼ੋ ਜੀ। ਇਸ ਵੇਲੇ ਕੀ ਅਰਦਾਸ ਆਪ ਜੀ ਕੇ ਪਵਿੱਤਰ ਚਰਨ ਕਮਲਾਂ ਪਾਸ ਸਿੱਖ ਸੰਗਤਾਂ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ। ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਗਿਆ ਭਈ ਅਕਾਲ ਕੀ ਤਬਹਿ ਚਲਾਇਓ। ਸਭ ਸਿੱਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲਵੋ ਚਾਹੈ ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਾ ਮਿਲਹਿੰਗੇ ਵਾਹਿਗੁਰੂ ਨਾਮ ਜਹਾਜ ਹੈ। ਜੋ ਸ਼ਰਧਾ ਕਰ ਸੇਮ ਦੇ ਖੰਡਾ ਜਾ ਕੇ ਹਾਥ ਮੈਂ। ਸੋ ਹਮਰੀ ਰਛਿਆ ਕਰੇ ਗੁਰ, ਸੋ ਹਮਰੀ ਰਛਿਆ ਕਰੇ ਗੁਰ ਕਲਗੀਧਰ। ਬੋਲੇ ਸੋ ਨਿਹਾਲ।
ਅਕਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਜੀ। ਡੰਡਾਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਹਰ ਸੱਚੇ ਤਖਤ ਰਚਾਇਆ, ਸਤ ਸੰਗਤ ਮੇਲਾ। ਨਾਨਕ ਨਿਰਭਉ ਨਿਰੰਕਾਰ, ਵਿੱਚ ਸਿੱਧਾਂ ਖੇਲਾ। ਗੁਰ ਸਿਮਰ ਮਨਾਈ ਕਾਲ ਕਾ, ਖੰਡੇ ਕੀ ਵੇਲਾ। ਪੀਵੋ ਪਾਹੁਲ ਖੰਡੇ ਧਾਰੂ, ਹੋਏ ਜਨਮ ਸੁਹੇਲਾ। ਗੁਰ ਸੰਗਤ ਕੀਨੀ ਖਾਲਸਾ, ਮਨ ਮੁਖੀ ਦੁਹੇਲਾ। ਵਾਹੁ ਵਾਹੁ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਸੁਕਉ ਟਲ ਗੁਰ ਸੇਵੀਐ, ਐਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਗੁਰਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ। ਜਨਮ ਜਨਮ ਕੀ ਮੈਲ ਗਈ, ਗੁਰਪੂਰੈ ਮੇਰੀ ਰਾਖ ਲਈ। ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ। ਜਨਮ ਜਨਮ ਕੀ ਮੈਲ ਗਈ। ਰਾਵ ਨਿਵਰੇ ਦੂਤ ਦੁਸ਼ਟ ਬੈਰਾਈ, ਗੁਰਪੂਰੇ ਕਾ ਜਪਿਆ ਜਾਪ। ਕਾਂ ਕਰੈ ਕੋਈ ਵਿਚਾਰਾ, ਪ੍ਰਭ ਮੇਰੇ ਕਾ ਬੜ ਪ੍ਰਤਾਪ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਈ।
ਤਾਕੀ ਸਰਨ ਪਰਿਓ ਨਾਨਕ ਦਾਸ। ਜਾਤੇ ਉਪਰ ਕੋ ਨਾਹੀ, ਸਿਮਰ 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 ਸੁਖ ਪਾਇਆ। ਚਰਨ ਕਮਲ ਰਖ ਮਨ ਮਾਈ, ਤਾਕੀ ਸਰਨ ਪਰਿਓ ਨਾਨਕ ਦਾਸ। ਜਾਤੇ ਉਪਰ ਕੋ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਮੇਰਾਮਤ ਹੋ ਰਹੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਛਤਰ ਛਾਇਆ ਹੇਠ ਖਾਲਸਾ ਸਾਜਨਾ ਪ੍ਰਗਟ ਦਿਵਸ ਨੂੰ ਮਨਾਉਂਦਿਆਂ ਪਰਸੋਂ ਰੋਜ਼ ਤੋਂ ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਪ ਸਰਬੱਤ ਸੰਗਤਾਂ ਵੱਲੋਂ ਪ੍ਰਾਰੰਭ ਹੋਏ ਸਨ। ਸਤਿਗੁਰਾਂ ਦੀ ਮਿਹਰਾਮਤ ਬਖਸ਼ਿਸ਼ ਹੋਈ ਹੈ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਗੁਰੂ ਚਰਨਾਂ ਵਿੱਚ ਦੀਵਾਨ ਸਜੇ, ਕਥਾ ਕੀਰਤਨ, ਗੁਰ ਇਤਿਹਾਸ ਵਿਚਾਰਾਂ, 6 ਪੌੜੀਆਂ ਆਨੰਦ ਸਾਹਿਬ ਜੀ ਕਾ ਹਰ ਜਸ। ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਹੋਈ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਤ, ਸ਼ਾਂਤੀ ਦੇ ਪੁੰਜ, ਕਲਯੁਗ ਦੇ ਜਹਾਜ਼, ਵਿਘਨ ਵਿਨਾਸ਼ਕ ਸਤਿਗੁਰੂ ਜੀ ਨੇ ਪਾਵਨ ਸ਼ੋਭਾ ਸੀ ਸ੍ਰੀ ਮੁਖਵਾਕ ਰੂਪ ਵਿੱਚ ਬਖਸ਼ਿਸ਼ ਕੀਤੀ ਹੈ। ਬਿਲਾਵਲ ਮਹੱਲਾ ਪੰਜਵਾਂ। ਗੁਰਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਆਪਣਾ ਪਵਿੱਤਰ ਅੰਮ੍ਰਿਤ ਬਖਸ਼ਿਸ਼ ਕਰਕੇ ਸਾਡੇ ਜਨਮਾਂ ਜਨਮਾਂਤਰਾਂ ਦੀ ਜਿਹੜੀ ਮੈਲ ਹੈ ਉਸ ਨੂੰ ਦੂਰ ਕਰਕੇ ਆਪਣੇ ਚਰਨਾਂ ਨਾਲ ਜੋੜ ਕਰਕੇ ਇਹ ਕਿਤਨੇ ਸੁਹਾਵਣੀ ਕਥਾ ਕੀਰਤਨ ਸਮਾਗਮ ਅਕਾਲ ਪੁਰਖ ਵਾਹਿਗੁਰੂ ਦੀ ਸਿਫਤੋ ਸਲਾਹ ਵਿੱਚ ਜੋੜਿਆ। ਸੋ ਸਤਿਗੁਰਾਂ ਦਾ ਕੋਟਾਨ ਕੋਟ ਸ਼ੁਕਰਾਨਾ ਹੈ, ਧੰਨਵਾਦ ਹੈ। ਉੱਥੇ ਆਪ ਸਰਬੱਤ ਸੰਗਤਾਂ ਦਾ, ਗੁਰੂ ਦਰਬਾਰ ਦੇ ਸਮੂਹ ਸੇਵਾਦਾਰਾਂ, ਪ੍ਰਬੰਧਕ ਸੱਜਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਵੀ ਸੇਵਾਵਾਂ ਪਰਸੋਂ ਰੋਜ਼ ਤੋਂ ਤਨ ਮਨ ਧਨ ਕਰਕੇ ਗੁਰੂ ਘਰ ਵਿਖੇ ਕੀਤੀਆਂ ਹਨ। ਸਤਿਗੁਰੂ ਸਭ ਨੂੰ ਆਪਣੇ ਦਰ ਘਰ ਤੋਂ ਚੜ੍ਹਦੀ ਕਲਾ, ਖੁਸ਼ੀਆਂ, ਖੇੜੇ, ਆਨੰਦ ਪ੍ਰਸੰਨਤਾ ਨਾਲ ਨਿਵਾਜਣ। ਕਿਰਤ ਕਮਾਈਆਂ 'ਚ ਸਤਿਗੁਰੂ ਸਭ ਦੇ ਬਰਕਤਾਂ ਪਾਉਣ, ਘਰ ਪਰਿਵਾਰਾਂ 'ਚ ਸੁੱਖ ਵਰਤਾਉਣ, ਬੱਚਿਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ। ਸੋ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਵਾਕ ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ, ਤਾਂ ਕੀ ਸਰਨ ਪਰਿਓ ਨਾਨਕ ਦਾਸ, ਜਾਂਤੇ ਉੱਪਰ ਕੋ ਨਾਹੀ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਭਾਵ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਛੱਡ ਕੇ ਹੋਰ ਕਦੀ ਵੀ ਕਿਸੇ ਥਾਂ 'ਤੇ ਜਾ ਕੇ ਨਾ ਸਿਰ ਝੁਕਾਉਣਾ, ਨਾ ਕੋਈ ਭੇਟਾ ਰੱਖਣੀ ਹੈ, ਨਾ ਕੋਈ ਕਿਸੇ ਦੀ ਗੱਲ ਮੰਨਣੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਾਰੇ ਗੁਰੂਆਂ ਦੇ ਗੁਰੂ, ਪੀਰਾਂ ਦੇ ਪੀਰ, ਸਾਰਿਆਂ ਦੇ ਸਿਰਮੌਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਸਾਹਿਬ, ਸਾਡੇ ਮਾਲਕ ਹਨ ਜੀ। ਇਹਨਾਂ ਨੂੰ ਛੱਡ ਕੇ ਅਸੀਂ ਹੋਰ ਕਿਤੇ ਜਾ ਕੇ ਮੱਥੇ ਟੇਕੀਏ, ਭੇਟਾਵਾਂ ਚੜਾਈਏ, ਹੋਰ ਕਿਸੇ ਦੀ ਸਿੱਖਿਆ ਲਈਏ, ਤਾਂ ਇਸ ਦੇ ਵਿੱਚ ਸਤਿਗੁਰੂ ਕਹਿੰਦੇ ਕਿ ਸਾਨੂੰ ਜਿਹੜੀ ਹੈ ਲਾਜ ਆਉਣੀ ਚਾਹੀਦੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਿ ਐਸੇ ਮਾਲਕ ਨੂੰ ਛੱਡ ਕੇ
ਕੋਈ ਪ੍ਰਧਾਨ ਮੰਤਰੀ ਨੂੰ ਛੱਡ ਕੇ ਤੇ ਸਿਪਾਹੀ ਦੇ ਨਾਲ ਜਾ ਕੇ ਆਪਣੀ ਮਿੱਤਰਤਾ ਵਧਾਵੇ ਤੇ ਉਸ ਨੂੰ ਸਿਆਣਾ ਕੌਣ ਆਖੇਗਾ? ਗੱਜ ਕੇ ਆਖੋ ਸਤਨਾਮ ਸ੍ਰੀ। ਸੋ ਇਹ ਕਰੋੜਾਂ ਬ੍ਰਹਿਮੰਡਾਂ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਾੜਾ ਆਪਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਲਾਇਆ। ਆਗਿਆ ਭਈ ਅਕਾਲ ਕੀ ਤਭੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਆਪਾਂ ਨੇ ਸਤਿਗੁਰਾਂ ਨੂੰ ਹੀ ਆਪਣੇ ਇਸ਼ਟ ਦੇਵ ਮੰਨਣਾ ਹੈ ਤੇ ਇਹਨਾਂ ਤੋਂ ਹੀ ਹਰੇਕ ਚੀਜ਼ ਪ੍ਰਾਪਤ ਕਰਨੀ ਹੈ। ਕੋਈ ਸਾਡੇ ਮਨ ਦੀ ਬਿਰਥਾ ਹੈ, ਕੋਈ ਮਨ ਦੀ ਸਾਡੀ ਭਾਵਨਾ ਹੈ, ਕੋਈ ਅਰਦਾਸ ਹੈ, ਉਹ ਵੀ ਇਹਨਾਂ ਦੇ ਕੋਲ ਆ ਕੇ ਕਹਿਣੀ ਹੈ। ਕੋਈ ਚੀਜ਼ ਲੈਣੀ ਹੈ ਤਾਂ ਵੀ ਇਹਨਾਂ ਤੋਂ ਲੈਣੀ ਹੈ। ਜੇ ਕੋਈ ਸਤਿਗੁਰਾਂ ਨੇ ਦਾਤਾਂ ਬਖਸ਼ੀਆਂ ਹਨ, ਗੁਰੂ ਕਾ ਬਖਸ਼ਿਆ ਹੋਇਆ ਪਦਾਰਥ ਹੈ, ਉਸ ਦੇ ਵਿੱਚੋਂ ਸ਼ੁਕਰਾਨਾ ਕਰਨਾ ਹੈ ਤੇ ਉਸ ਦੇ ਵਿੱਚੋਂ ਭੇਟਾ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹੀ ਚੜਾਉਣੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਸਭ ਨੂੰ ਖੁਸ਼ੀਆਂ ਬਖਸ਼ਿਸ਼ ਕਰਨ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭ ਨੂੰ ਜੀਓ ਆਇਆ। ਆਪ ਗੁਰੂ ਕੀ ਸੰਗਤ ਜਿਤਨੇ ਕਦਮ ਗੁਰੂ ਦਰਬਾਰ ਵਿੱਚ ਗੁਰੂ ਚਰਨਾਂ ਵਿੱਚ ਚੱਲ ਕੇ ਆਉਂਦੇ ਹੋ, ਆਪ ਜੀ ਦਾ ਕਦਮ ਕਦਮ ਸਿਰ ਮੱਥੇ ਹੈ। ਆਪ ਸੰਗਤ ਲਈ ਗੁਰੂ ਕਾ ਲੰਗਰ ਤਿਆਰ ਹੈ। ਜਿਨ੍ਹਾਂ ਨੇ ਛਕਿਆ ਭਾਗਾਂ ਵਾਲੇ ਹਨ, ਜਿਨ੍ਹਾਂ ਨੇ ਨਹੀਂ ਛਕਿਆ ਉਹ ਜ਼ਰੂਰ ਗੁਰੂ ਕਾ ਲੰਗਰ ਛਕ ਕੇ ਤੇ ਫਿਰ ਜਿਹੜਾ ਹੈ ਆਪੋ ਆਪਣੇ ਘਰਾਂ ਨੂੰ ਆਪਣੇ ਅਸਥਾਨਾਂ ਨੂੰ ਜਾਣ ਦੀ ਆਪ ਜੀ ਨੇ ਕਿਰਪਾਲਤਾ ਕਰਨੀ ਹੈ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਇੱਥੇ ਹੀ ਅੱਜ ਦੇ ਜੋ ਵਿਸਾਖੀ ਦੇ ਸਮਾਗਮ, ਖਾਲਸਾ ਸਾਜਨਾ ਦੇ ਸਮਾਗਮ ਹਨ, ਉਹਨਾਂ ਦੀ ਸਮਾਪਤੀ ਹੈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।